हाँ जी दोस्तों, स्वागत है थोड़ा थोड़े अपने इस YouTube चैनल ते जिसका नाम है लुक फॉर नॉलेज। ते मैं है रमनदीप कौर। मैं इस तो पहला एक वीडियो अपलोड की हुई है जेड़ा कि थोड़े बहुविकल्पी प्रश्नों नाल रिलेटेड है। जेड़े बच्चे ने यह जेड़ी वीडियो है वो नहीं देखी तो ऊपर जेड़ा है एक थोनों लिंक मिल जाएगा, तुसी उस लिंक ते क्लिक करके यह वीडियो मेरी जरूर देखियो। ये विच मैं मोस्ट एक्सपेक्टेड 100 क्वेश्चन थोड़े नाल डिस्कस किए हैं। ठीक है जी, हुण आपां शुरू कर रहे हैं अगला अपना टॉपिक, जेड़े अपने एग्जाम दे विच नेक्स्ट क्वेश्चन आने हैं। 8 क्वेश्चन जेड़े सही ते गलत वाले आने हैं। ठीक है जी, आपा ये हुण डिस्कस करांगे। लगभग 100 क्वेश्चन है ये, मैं इन्हां दे विच थोड़े नाल डिस्कस करांगी। तां बच्चों इस वीडियो नूं लाइक करो, शेयर करो आपके दोस्तों के नाल, ते चैनल नूं सबसक्राइब जरूर करो। बैल आइकन ते क्लिक करना ना भुल्यो। ये नाल तुहानूं हर आने वाली नवी वीडियो का नोटिफिकेशन इसे तरह मिलता रहेगा। तो चलो आपां अपनी अज की वीडियो शुरू करते हैं अपने पहले प्रश्न के नाल। अपना जिहड़ा अज का पहला प्रश्न है, ठीक है जी, वह देखते हैं। ये क्वेश्चन भी एक एक नंबर दे ही आएंगे, 8 क्वेश्चन आने हैं थानू। ठीक है जी, तो चलो पहला प्रश्न अपना दिता है, समीकरण y इज इक्वल टू -3 का आलेख एक रेखा है जो x धुरे के समांतर होंगी है। ये अपने तो पूछा गया है कि यह सही है या गलत है। y इज इक्वल टू -3, देखो जी एक बनेगा किदा, मैं थोनों थोड़ा जा इतने बना के दिखा देनी हैगी है। देखो इस तरह है, ठीक है, अपना जो वाई नैगेटिव जो होंगे वो इस पास होंगे वाई डैश, यानी कि इतने -1 -2 ते -3। वो कहते हैं कि वाई की जड़ी वैल्यू है वह -3 है, ठीक है, वह जड़ी है एक्स धुरे के समांतर है। देखो जी -3 लैन इस तरह जाएगी, ठीक है, वाई इज इक्वल टू -3 वाली जी लैन है वह इस तरह बनेगी अपनी। ये उत्ते देखो एक्स की वैल्यू तो थोड़ी चेंज हो जाएगी, लेकिन वाई की वैल्यू हमेशा -3 ही रहेगी। ठीक है, तो इस तो देख के ही अपने ग्राफ तो देख के पता लग रहा है जी बिल्कुल यही अपने एक्स धुरे के समांतर जा रही है, वो पैरलर जा रही है। ठीक है जी, तो ये अपना ऑप्शन की बन जूगा जी, बिल्कुल सही है। ओके जी, दूजा क्वेश्चन लेने हैं, जेकर समीकरण ax² + bx + c इज इक्वल टू 0 दे मूल समान हैं। ठीक है जी, इतने जो मेन पॉइंट है वह यह है जी, मुल समान हैं तो जो डिटरमीनेंट है वह हमेशा जोड़ा है ग्रेटर दैन और इक्वल टू 0 हों। इन्होंने यह कहा है अपन, देखो जो भी थोनों इस तरह का क्वेश्चन दिता जाता है जिथे मुल समान होंगे उत्थे जोड़ा अपना डिटरमीनेंट हों इक्वल टू 0 तो हों, पर 0 तो कदे भी वड्डा नहीं हुंदा, यानी कि डिटरमिनेंट की वैल्यू जी है वह 0 के इक्वल हुंदी है, ग्रेटर दैन नहीं हुंदी, ग्रेटर दैन नहीं हुंदी। ठीक है, अपना डिटरमिनेंट की हुंदा है -b² - 4ac। ठीक है जी, इहदी वैल्यू इक्वल टू 0 हुंदी है जदों तुहाडे मुल समान होण, ग्रेटर दैन नहीं हुंदी, तां करके इत्थे इह ऑप्शन इहदा की बन जो इह गलत है। ठीक है जी, आपां नूं जे सिर्फ इक्वल टू दित्ता गया हुंदा फिर इहदा आंसर सही आउणा सी। ठीक है जी, आपां अगले अपने प्रश्न ते चलते हैं। किसी अंक गणितक लड़ी का एनवा पद an = 3 + 4n होवे तो इसका दसवां पद 40 होगा। ठीक है, आपां ना इत्थे सही ते गलत वाले क्वेश्चन कर रहे हैं, तो देखो उन्होंने पूछा है कि उन्होंने यह क्या है कि जो दसवां पद है वह 40 होगा, कि ये होएगा तो आप इतों चैक करेंगे। देखो अपन टेंथवा, ठीक है, टेंथ पूछा है, यानी कि जिथे एन की वैल्यू जी है वह 10 है इतने। ठीक है, तो अपने को 10 इतों आप कढ लाँगे ऐसे इक्वेशन तो, आप आपदे वालों कुछ नहीं करना, सिर्फ इतने एन की वैल्यू 10 पुट करके देखनी है। देखो एन की वैल्यू जिथे आप 10 पुट की तो अपने को 43 वैल्यू आ रही है, 40 नहीं आ रही, 43 आ रही है ना जी, तो फिर इस हिसाब न तो यह गलत हो गया अपना, जिहड़ा इन्होंने स्टेटमेंट दी है वह गलत है। ठीक है जी, सही की होनी सी, जे इत्थे 43 हुंदा फिर यह सही हो जाना सीगा। चलो जी अगला चलते हैं, क्वेश्चन नंबर 4, बिंदु पी 3-4 दी मूल बिंदु तो दूरी 5 इकाई है। देखो जी मूल बिंदु की हुंदे है, मूल बिंदु हुंदे है अपने 0-0 ओरिजिनल, ठीक है, जिहड़ा ओरिजन हुंदा है, ओरिजन
ਇੱਥੋਂ ਵਾਲੀ ਵੈਲਿਊ, ਇਹ ਆਪਣਾ ਮੁੱਲ ਬਿੰਦੂ ਹੁੰਦਾ ਹੈ 0 0, ਠੀਕ ਹੈ ਜੀ। ਉਹਨਾਂ ਨੇ ਆਪਾਂ ਨੂੰ ਇੱਕ ਪੁਆਇੰਟ ਦੇ ਰੱਖਿਆ, ਮੰਨ ਲਓ ਆਪਾਂ ਇੱਥੇ ਕੋਈ ਪੀ ਪੁਆਇੰਟ ਹੈ, ਉਹ 3 4 ਹੈ ਆਪਣਾ, ਠੀਕ ਹੈ। ਉਹਨਾਂ ਨੇ ਮੁੱਲ ਬਿੰਦੂ ਤੋਂ ਦੂਰੀ ਪੁੱਛੀ ਹੈ, ਮੁੱਲ ਬਿੰਦੂ ਤੋਂ ਇਹਦੀ ਇਸ ਪੁਆਇੰਟ ਦੀ ਦੂਰੀ ਪੁੱਛੀ ਹੈ ਆਪਣੇ ਤੋਂ, ਆ ਪੁੱਛਿਆ। ਤਾਂ ਆਪਾਂ ਕਿਵੇਂ ਫਾਇੰਡ ਆਊਟ ਕਰਾਂਗੇ? ਇੱਥੇ ਡਿਸਟੈਂਸ ਫਾਰਮੂਲਾ ਲੱਗੂਗਾ ਜੀ। ਡਿਸਟੈਂਸ ਫਾਰਮੂਲਾ ਕੀ ਹੁੰਦਾ ਹੈ? ਡਿਸਟੈਂਸ ਫਾਰਮੂਲਾ ਹੁੰਦਾ ਹੈ ਅੰਡਰ ਰੂਟ ਆਫ ਐਕਸ ਟੂ ਮਾਈਨਸ ਐਕਸ ਵਨ ਦਾ ਹੋਲ ਸਕੇਅਰ ਪਲੱਸ y2 minus y1 ਦਾ ਹੋਲ ਸਕੇਅਰ। x2 x1 ਤੇ y2 y1 ਕੀ ਹੈ ਜੀ? ਦੇਖੋ ਇੱਥੇ ਆ x2 ਤੇ y2 ਬਣ ਜਾਣਗੇ ਤੁਹਾਡੇ ਕੋਆਰਡੀਨੇਟ, ਆਹ x1 ਤੇ y1 ਕੋਆਰਡੀਨੇਟ ਜਿਹੜੇ ਕਿ origin ਵਾਲੇ ਆ, ਠੀਕ ਹੈ। ਇੱਥੇ ਬਸ ਆਪਾਂ ਕੀ ਕਰਨੀ ਹੈ ਜੀ? ਵੈਲਿਊ ਪੁੱਟ ਕਰਨੀ ਹੈ। ਦੇਖੋ ਜੀ ਆਪਾਂ ਇੱਥੇ ਵੈਲਿਊ ਪੁੱਟ ਕੀਤੀ ਤਾਂ ਆਪਣੇ ਕੋਲੇ ਕਿੰਨੀ ਆਊਗੀ? x2 ਕਿੰਨਾ ਹੈ? 3 ਮਾਈਨਸ 0 ਦਾ ਹੋਲ ਸਕੇਅਰ ਆ ਜਾਊਗਾ ਪਲੱਸ ਇੱਥੇ 4 ਮਾਈਨਸ 0 ਦਾ ਹੋਲ ਸਕੇਅਰ ਆ ਜਾਊਗਾ। ਇੱਥੇ ਤੁਹਾਡੇ ਕੋਲੇ 3 ਦਾ ਹੋਲ ਸਕੇਅਰ ਪਲੱਸ 4 ਦਾ ਸਕੇਅਰ ਬਣ ਜਾਊਗਾ, ਉਹਦਾ ਅੰਡਰ ਰੂਟ ਆ ਜਾਊਗਾ। ਯਾਨੀ ਕਿ ਇਹ 9 ਪਲੱਸ 16 ਦਾ ਅੰਡਰ ਰੂਟ, ਯਾਨੀ ਕਿ ਇੱਥੇ 25 ਬਣੂਗਾ, ਤੇ 25 ਦਾ ਅੰਡਰ ਰੂਟ ਕੀ ਹੁੰਦਾ ਹੈ ਜੀ? 5 ਹੁੰਦਾ ਹੈ, ਠੀਕ ਹੈ। ਤਾਂ ਆਪਾਂ ਨੂੰ ਕੁਐਸਚਨ ਦੇ ਵਿੱਚ ਕੀ ਕਿਹਾ ਗਿਆ ਹੈ? ਬਿੰਦੂ 3 4 ਦੀ ਮੁੱਲ ਬਿੰਦੂ ਤੋਂ ਦੂਰੀ 5 ਹੈ। ਬਿਲਕੁਲ ਜੀ, ਸਾਡੀ ਵੀ 5 ਹੀ ਆਈ ਹੈ, ਠੀਕ ਹੈ ਜੀ। ਇਹਦਾ ਮਤਲਬ ਇਹ ਜਿਹੜੀ ਸਟੇਟਮੈਂਟ ਤੁਹਾਡੀ ਹੈ ਉਹ ਬਿਲਕੁਲ ਸਹੀ ਮੰਨੀ ਜਾਏਗੀ ਇੱਥੇ, ਠੀਕ ਹੈ ਜੀ। ਇਹ ਆਈ ਹੋਪ ਤੁਹਾਨੂੰ ਸਮਝ ਆ ਗਿਆ ਹੋਊਗਾ ਇਸ ਤਰ੍ਹਾਂ ਦਾ ਕੁਐਸਚਨ ਆਪਾਂ ਕਿਵੇਂ ਕੱਢਣਾ ਹੈ, ਠੀਕ ਹੈ। ਇਹ ਡਿਸਟੈਂਸ ਪੁੱਛੀ ਗਈ ਸੀ ਆਪਣੇ ਤੋਂ, ਦੂਰੀ ਪੁੱਛੀ ਗਈ ਸੀ ਮੁੱਲ ਬਿੰਦੂ ਤੋਂ, ਤਾਂ ਉਹਨੂੰ ਆਪਾਂ ਇਸ ਤਰ੍ਹਾਂ ਸੋਲਵ ਕਰਾਂਗੇ ਤੇ ਇਹਦਾ ਆਨਸਰ ਕੀ ਬਣ ਜਾਊਗਾ ਜੀ? ਸਹੀ। ਅਗਲਾ ਕੁਐਸਚਨ ਦੇਖਦੇ ਹਾਂ। ਕਿਸੇ ਵੀ ਕੋਣ ਏ ਦੇ ਲਈ ਸਾਈਨ ਏ 4/3 ਹੋਵੇਗਾ। ਦੇਖੋ ਜੀ, ਜਦੋਂ ਆਪਾਂ ਸਾਈਨ ਦੀ ਵੈਲਿਊ ਲਿਖਦੇ ਹਾਂ, ਕੋਈ ਵੀ ਹੋਵੇ, ਇੱਥੇ ਥੀਟਾ ਹੋਵੇ, ਏ ਹੋਵੇ, ਕੁਛ ਵੀ ਹੋਵੇ, ਤਾਂ ਆਪਣੇ ਕੋਲ ਸਾਈਨ ਥੀਟਾ ਜਿਹੜਾ ਹੁੰਦਾ ਹੈ ਉਹ ਕੀ ਹੁੰਦਾ ਹੈ? ਆਪਣਾ ਜਿਹੜਾ ਪਰਪੈਂਡੀਕੁਲਰ ਹੁੰਦਾ ਹੈ, ਪਰਪੈਂਡੀਕੁਲਰ ਓਵਰ ਹਾਈਪੋਟੇਨੀਅਸ ਹੁੰਦੀ ਹੈ। ਔਰ ਦੇਖੋ ਜੀ, ਹਾਈਪੋਟੇਨੀਅਸ ਜਿਹੜੀ ਹੁੰਦੀ ਹੈ ਉਹ ਹਮੇਸ਼ਾ ਪਰਪੈਂਡੀਕੁਲਰ ਤੇ ਬੇਸ ਦੋਵਾਂ ਤੋਂ ਵੱਡੀ ਹੁੰਦੀ ਹੈ ਹਾਈਪੋਟੇਨੀਅਸ ਆਪਣੀ, ਠੀਕ ਹੈ। ਹੁਣ ਆਪਾਂ ਅਗਰ ਇਹਦੇ ਅਕੋਰਡਿੰਗ ਚੱਲਦੇ ਹਾਂ, ਦੇਖੋ ਜੀ, ਇਹਨਾਂ ਨੇ ਆਪਾਂ ਨੂੰ ਪੀ ਯਾਨੀ ਕਿ ਪਰਪੈਂਡੀਕੁਲਰ 4 ਦਿੱਤਾ, ਹਾਈਪੋਟੇਨੀਅਸ 3 ਦਿੱਤੀ। ਆਪਾਂ ਹੁਣੇ ਗੱਲ ਕੀਤੀ ਹੈ ਕਿ ਜਿਹੜੀ ਪਰਪੈਂਡੀਕੁਲਰ ਤੇ ਬੇਸ ਦੀ ਵੈਲਿਊ ਜਿਹੜੀ ਹੈ ਉਹਨਾਂ ਦੋਵਾਂ ਤੋਂ ਜਿਹੜੀ ਆਪਣੀ ਜਿਹੜੀ ਹਾਈਪੋਟੇਨਿਅਸ ਹੈ ਉਹਦੀ ਵੈਲਿਊ ਵੱਡੀ ਹੁੰਦੀ ਹੈ ਪਰਪੈਂਡੀਕੁਲਰ ਤੇ ਬੇਸ, ਯਾਨੀ ਕਿ ਆਪਣੇ ਲੰਬ ਤੋਂ, ਲੰਬ ਤੇ ਕਰਨ ਤੋਂ, ਠੀਕ ਹੈ, ਲੰਬ ਤੇ ਕਰਨ ਤੋਂ ਦੋਵਾਂ ਤੋਂ ਇਹਦੀ ਜਿਹੜੀ ਵੈਲਿਊ ਹੈ ਉਹ ਵੱਡੀ ਹੁੰਦੀ ਹੈ ਹਾਈਪੋਟੇਨਿਅਸ ਦੀ। ਲੇਕਿਨ ਇੱਥੇ ਦੇਖੋ ਜੀ, ਹਾਈਪੋਟੇਨਿਅਸ ਦੀ ਵੈਲਿਊ ਇਹਦੀ ਦੇਖੋ ਪਰਪੈਂਡੀਕੁਲਰ ਤੋਂ ਛੋਟੀ ਦਿੱਤੀ ਗਈ ਹੈ, ਤੇ ਇੱਥੋਂ ਦੇਖ ਕੇ ਹੀ ਇਹ ਪਤਾ ਲੱਗ ਰਿਹਾ ਹੈ ਕਿ ਜਿਹੜਾ ਆਪਣਾ ਸਾਈਨ ਥੀਟਾ ਦੀ ਜਿਹੜੀ ਆਪਾਂ ਨੂੰ ਇੱਥੇ ਵੈਲਿਊ ਦਿੱਤੀ ਗਈ ਹੈ ਉਹ ਕੀ ਹੈ ਜੀ? ਗਲਤ ਹੈ। ਯਾਨੀ ਕਿ ਇਹ ਸਟੇਟਮੈਂਟ ਆਪਣੀ ਕੀ ਹੋ ਜਾਊਗੀ ਜੀ? ਗਲਤ ਹੋ ਜਾਊਗੀ। ਇੱਥੇ ਗਲਤ ਆਂਸਰ ਇਹਦਾ ਸਹੀ ਆਂਸਰ ਬਣੇਗਾ, ਠੀਕ ਹੈ ਜੀ। ਅਗਲਾ ਦੇਖਦੇ ਹਾਂ। ਜੇਕਰ ਸ਼ੰਕੂ ਦਾ ਆਧਾਰ ਤੇ ਉਚਾਈ ਸਿਲੰਡਰ ਦੇ ਆਧਾਰ ਤੇ ਉਚਾਈ ਦੇ ਬਰਾਬਰ ਹੋਵੇ ਤਾਂ ਉਹਨਾਂ ਦਾ ਗਣਨਫਲ ਵਿੱਚ ਅਨੁਪਾਤ 3:1 ਹੋਵੇਗਾ। ਦੇਖੋ ਜੀ, ਚੈੱਕ ਕਰ ਲੈਨੇ ਹੈ। ਤੁਹਾਨੂੰ ਪਤਾ ਹੈ ਜਿਹੜਾ ਸ਼ੰਕੂ ਹੁੰਦਾ ਹੈ, ਸ਼ੰਕੂ ਕੋਣ ਹੁੰਦਾ ਹੈ, ਤੇ ਕੋਣ ਦਾ ਜਦੋਂ ਆਪਾਂ ਵੋਲਿਊਮ ਕੱਢਦੇ ਹਾਂ, ਠੀਕ ਹੈ, ਗਣਫਲ ਕੱਢਦੇ ਹਾਂ, ਵੋਲਿਊਮ ਕੱਢਦੇ ਹਾਂ, ਉਹ ਕਿੰਨਾ ਹੁੰਦਾ ਹੈ ਜੀ? 1/3 πr² h ਹੁੰਦਾ ਹੈ। ਤੇ ਜਿਹੜਾ ਸਿਲੰਡਰ ਹੁੰਦਾ ਹੈ ਜੀ, ਉਹਦਾ ਕੀ ਹੁੰਦਾ ਹੈ? ਉਹਦਾ ਹੁੰਦਾ ਹੈ ਜੀ πr² h, ਠੀਕ ਹੈ ਜੀ। ਇਹ ਫਾਰਮੂਲੇ ਹੁੰਦੇ ਆ ਦੋਵਾਂ ਦੇ, ਤੇ ਇਹਨਾਂ ਦੋਵਾਂ ਦਾ ਆਪਾਂ ਰੇਸ਼ੋ ਹੀ ਕੱਢਣਾ ਹੈ। ਇਹਨਾਂ ਦੋਵਾਂ ਦਾ ਆਪਾਂ, ਇਹ ਤਾਂ ਕੋਣ ਦਾ ਵੋਲਿਊਮ ਹੈ, ਇੱਥੇ ਸਿਲੰਡਰ ਦਾ ਵੋਲਿਊਮ ਆ ਜਾਊਗਾ, ਠੀਕ ਹੈ। ਜਿਹੜਾ ਪਹਿਲਾਂ ਦਿੱਤਾ ਗਿਆ ਉਹਦਾ ਉੱਤੇ ਆ ਜਾਏਗਾ, ਜਿਹੜਾ ਬਾਅਦ ਚ ਦਿੱਤਾ ਗਿਆ ਉਹਨਾਂ ਨੇ ਕੁਐਸਚਨ ਦੇ ਵਿੱਚ ਉਹਦਾ ਥੱਲੇ ਲਿਖ ਕੇ, ਤਾਂ ਉਹਨਾਂ ਦਾ ਆਪਾਂ ਵੈਲਿਊ ਦੇਖਣੀ ਹੈ ਕਿ ਕੀ ਆਉਂਦੀ ਹੈ। ਉਹਨਾਂ ਨੇ ਕਿਹਾ ਵੀ ਆਧਾਰ ਤੇ ਉਚਾਈ ਤਾਂ ਬਰਾਬਰ ਹੈ, ਯਾਨੀ ਕਿ ਜੇ ਇੱਥੇ h ਹੈ ਤਾਂ ਇੱਥੇ ਵੀ h ਹੈ, ਜੇ ਇੱਥੇ r ਹੈ ਤਾਂ ਇੱਥੇ ਵੀ r ਹੈ, ਠੀਕ ਹੈ ਜੀ। ਦੇਖੋ ਜੀ, ਹੁਣ ਕੀ ਬਣਦਾ ਹੈ? ਆਹ ਤਾਂ ਸਾਰਾ ਕੁਛ ਉੱਪਰ ਵਾਲੇ ਦੇ ਨਾਲ ਕੱਟ ਹੋ ਗਿਆ। ਜਦੋਂ ਆਪਾਂ ਰੇਸ਼ੋ ਕਰਦੇ ਹਾਂ ਆਪਾਂ ਇਸੇ ਤਰ੍ਹਾਂ ਹੀ ਲਿਖਦੇ ਹਾਂ ਉੱਪਰ ਨੀਚੇ, ਠੀਕ ਹੈ ਜੀ। ਹੁਣ ਦੇਖੋ ਇੱਥੇ ਕੀ ਬਚ ਗਿਆ? ਇੱਥੇ ਸਿਰਫ 1/3 ਬਚ ਗਿਆ। ਜੇ ਇਹਨੂੰ ਆਪਾਂ ਲਿਖੀਏ ਤੇ ਇਹਨੂੰ ਆਪਾਂ 1:3 ਲਿਖਿਆ ਜਾਏਗਾ, ਠੀਕ ਹੈ ਜੀ। ਤਾਂ ਜਿਹੜਾ ਕੋਨ ਦਾ ਹੈ ਵੋਲਿਊਮ ਤੇ, ਮਤਲਬ ਜਿਹੜਾ ਸ਼ੰਕੂ ਹੈ ਤੁਹਾਡਾ, ਸ਼ੰਕੂ ਦਾ ਵੋਲਿਊਮ ਤੇ ਜਿਹੜਾ ਤੁਹਾਡਾ ਸਿਲੰਡਰ ਹੈ, ਸਿਲੰਡਰ ਦਾ ਵੋਲਿਊਮ, ਇਹਨਾਂ ਦੋਵਾਂ ਦਾ ਜਿਹੜਾ ਅਨੁਪਾਤ 1:3 ਬਣਦਾ ਹੈ, ਨਾ ਕਿ 3:1 ਬਣਦਾ ਹੈ। ਇਹਦਾ ਮਤਲਬ ਇਹ ਗਲਤ ਹੈ ਆਪਣਾ, ਠੀਕ ਹੈ ਜੀ। ਇਹ ਕੁਐਸਚਨ ਦਾ ਜਿਹੜਾ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਜੀ, ਇਹ ਗਲਤ ਹੈ ਜੀ। 1:3 ਹੁੰਦਾ ਹੈ ਅਗਰ ਉਹਨਾਂ ਦਾ ਇਹ ਉਚਾਈ ਤੇ ਆਪਣਾ ਜਿਹੜਾ ਬੇਸ ਹੈ ਉਹ ਸੇਮ ਹੈ, ਠੀਕ ਹੈ ਜੀ। ਚਲੋ ਅਗਲਾ ਕੁਐਸਚਨ ਦੇਖਦੇ ਹਾਂ। ਜੇਕਰ ਪ੍ਰੋਬੈਬਿਲਿਟੀ ਆਫ ਨੋਟ ਗੈਟਿੰਗ, ਠੀਕ ਹੈ, ਈ ਨਹੀਂ ਹੋਣ ਦੀ ਪ੍ਰੋਬੈਬਿਲਿਟੀ, ਦੇਖੋ ਜੀ, ਈ ਦੇ ਉੱਪਰ ਜਦੋਂ ਹਵਾਰ ਲੱਗ ਜਾਂਦਾ ਹੈ ਉਦੋਂ ਨਹੀਂ ਹੋਣਾ ਹੁੰਦਾ ਹੈ, ਕਿਸੇ ਕੰਮ ਦਾ ਨਹੀਂ ਹੋਣਾ, ਠੀਕ ਹੈ, ਉਹਦੀ ਸੰਭਾਵਨਾ ਨੂੰ ਦਰਸਾਉਂਦਾ ਹੈ, ਤਾਂ ਪੀ ਈ ਪਲੱਸ
PE not is equal to 0 ਹੋਵੇਗਾ। ਇਹਦੇ ਵਿੱਚ ਕੀ ਹੁੰਦਾ ਹੈ, ਦੇਖੋ ਆਪਾਂ ਨੂੰ ਪਤਾ ਹੈ ਵੀ ਕਿਸੇ ਵੀ ਕੰਮ ਦੀ ਪ੍ਰੋਬੈਬਿਲਿਟੀ, ਕਰਨ ਦੀ ਪ੍ਰੋਬੈਬਿਲਿਟੀ, ਪ੍ਰੋਬੈਬਿਲਿਟੀ ਮਤਲਬ ਸੰਭਾਵਨਾ, ਕਿਸੇ ਵੀ ਕੰਮ ਦੇ ਹੋਣ ਦੀ ਸੰਭਾਵਨਾ ਤੇ ਨਾ ਹੋਣ ਦੀ ਸੰਭਾਵਨਾ ਦਾ ਜਿਹੜਾ ਜੋੜ ਹੁੰਦਾ ਹੈ ਉਹ 1 ਦੇ ਬਰਾਬਰ ਹੁੰਦਾ ਹੈ। ਠੀਕ ਹੈ ਜੀ, 0 ਦੇ ਬਰਾਬਰ ਨਹੀਂ ਹੁੰਦਾ, ਉਹ 1 ਦੇ ਬਰਾਬਰ ਹੁੰਦਾ ਹੈ। ਤਾਂ ਇੱਥੇ ਆਪਸ਼ਨ ਵੀ ਇਹ ਗਲਤ ਹੋ ਜਾਊਗੀ, ਇਹ ਸਟੇਟਮੈਂਟ ਗਲਤ ਹੈ। ਦੇਖੋ ਇੱਥੇ ਪ੍ਰੋਬੈਬਿਲਿਟੀ ਦਾ ਇਹ ਰੂਲ ਹੁੰਦਾ ਹੈ, ਪ੍ਰੋਬੈਬਿਲਿਟੀ ਕਦੇ ਵੀ ਨੈਗੇਟਿਵ ਨਹੀਂ ਹੁੰਦੀ ਗੀ, ਇਹ ਪਹਿਲੀ ਗੱਲ। ਤੇ ਦੂਸਰੀ ਗੱਲ, ਪ੍ਰੋਬੈਬਿਲਿਟੀ ਦੇ ਜੇ 1 ਕੰਮ ਦੀ ਹੋਣ ਦੀ ਤੇ ਦੂਜੇ ਦੇ ਨਾ ਹੋਣ ਦੀ ਸੰਭਾਵਨਾ ਦਾ ਜੋੜ ਜਿਹੜਾ ਹੈ ਉਹ 1 ਦੇ ਬਰਾਬਰ ਹੁੰਦਾ ਹੈ। ਇਸ ਨੂੰ ਤੁਸੀਂ ਚੰਗੇ ਤਰੀਕੇ ਨਾਲ ਯਾਦ ਕਰ ਲੈਣਾ ਹੈ। ਠੀਕ ਹੈ ਜੀ, ਤਾਂ ਇਹਦਾ ਆਪਸ਼ਨ ਜਿਹੜਾ ਆਊਗਾ ਉਹ ਗਲਤ ਆਊਗਾ। ਅਗਲਾ ਦੇਖਦੇ ਹਾਂ, ਚੱਕਰ ਦੇ ਅੰਦਰੂਨੀ ਬਿੰਦੂ ਤੋਂ ਚੱਕਰ ਨੂੰ ਸਪਰਸ਼ ਰੇਖਾਵਾਂ ਖਿੱਚੀਆਂ ਜਾ ਸਕਦੀਆਂ ਹਨ। ਉਹ ਕਹਿ ਰਿਹਾ ਹੈ ਕੋਈ ਤੁਹਾਨੂੰ ਸਰਕਲ ਦਿੱਤਾ ਗਿਆ ਹੈ, ਸਰਕਲ ਦੇ ਅੰਦਰੂਨੀ ਬਿੰਦੂ ਯਾਨੀ ਕਿਸੇ, ਮੰਨ ਲਓ ਇੱਥੇ ਕੋਈ ਪੁਆਇੰਟ ਹੈ, ਠੀਕ ਹੈ, ਇਹਦੇ ਤੋਂ ਆਪਾਂ ਸਪਰਸ਼ ਰੇਖਾ ਖਿੱਚਣੀ ਹੈ ਜੀ। ਦੇਖੋ ਇਹਦੇ ਤੋਂ ਆਪਾਂ ਕੋਈ ਵੀ ਰੇਖਾ ਖਿੱਚਾਂਗੇ ਤਾਂ ਉਹ ਇਸ ਚੱਕਰ ਨੂੰ ਸਪਰਸ਼ ਨਹੀਂ ਕਰਦੀ। ਸਪਰਸ਼ ਕਰਨ ਦਾ ਮਤਲਬ ਕੀ ਹੁੰਦਾ ਹੈ, ਸਪਰਸ਼ ਕਰਨ ਦਾ ਮਤਲਬ ਹੁੰਦਾ ਹੈ ਇਸ ਤਰ੍ਹਾਂ ਬਾਹਰ ਕਿਸੇ ਬਿੰਦੂ ਤੇ ਚੱਕਰ ਨੂੰ ਸਪਰਸ਼ ਕਰਨਾ। ਇੱਥੇ ਕਰ ਸਕਦੀ ਹੈ ਜਿਵੇਂ ਇੱਥੇ ਕਰਤਾ, ਦੇਖੋ ਇਸ ਤਰ੍ਹਾਂ ਕੁਛ ਕਿਸੇ ਵੀ ਬਿੰਦੂ ਤੋਂ ਉਹ ਦੇਖੋ ਅੰਦਰ ਵਾਲੇ ਕਿਸੇ ਪੁਆਇੰਟ ਤੋਂ ਤਾਂ ਖਿੱਚੀ ਨਹੀਂ ਜਾਊਗੀ, ਉਹ ਕਿਸੇ ਨਾ ਕਿਸੇ ਬਾਹਰ ਵਾਲੇ ਪੁਆਇੰਟ ਤੋਂ ਹੀ ਖਿੱਚੀ ਜਾਊਗੀ। ਆ ਦੇਖੋ ਇਸ ਤਰ੍ਹਾਂ, ਠੀਕ ਹੈ। ਇੱਕ ਹੋਰ ਬਣਾ ਕੇ ਮੈਂ ਤੁਹਾਨੂੰ ਇੱਥੇ ਦਿਖਾ ਦਿੰਨੀ ਆ, ਦੇਖੋ ਆਹ ਸਰਕਲ ਹੈ, ਠੀਕ ਹੈ। ਜੇ ਕੋਈ ਬਾਹਰ ਪੁਆਇੰਟ ਹੈ ਤਾਂ ਆਪਾਂ ਸਪਰਸ਼ ਰੇਖਾ ਇਹਦੀ ਖਿੱਚ ਸਕਦੇ ਹਾਂ ਇਹਦੇ ਨਾਲ ਟੱਚ ਕਰਦੀ ਹੋਈ, ਠੀਕ ਹੈ। ਪਰ ਜੇ ਕੋਈ ਪੁਆਇੰਟ ਆਪਾਂ ਨੂੰ ਅੰਦਰ ਦੇ ਦਿੱਤਾ ਗਿਆ ਐਂ ਕਰਕੇ ਉਹਦੇ ਨਾਲ ਕੋਈ ਰੇਖਾ ਖਿੱਚਾਂਗੇ ਤਾਂ ਉਹ ਉਸ ਸਰਕਲ ਨੂੰ ਕੱਟ ਹੀ ਕਰੂਗੀ, ਸਪਰਸ਼ ਨਹੀਂ ਕਰੂਗੀ, ਠੀਕ ਹੈ ਜੀ। ਤਾਂ ਇੱਥੇ ਜਿਹੜਾ ਤੁਹਾਡਾ ਕੁਐਸਚਨ ਆਨਸਰ ਬਣਦਾ ਉਹ ਵੀ ਆਊਗਾ ਜੀ ਗਲਤ। ਇਹ ਸਟੇਟਮੈਂਟ ਜੀ ਗਲਤ ਹੈ, ਸਾਨੂੰ ਤਾਂ ਬਾਹਰ ਵਾਲੇ ਬਿੰਦੂ ਤੋਂ ਸਪਰਸ਼ ਰੇਖਾ ਮਿਲਦੀਆਂ ਹੈ, ਅੰਦਰ ਵਾਲੇ ਬਿੰਦੂ ਤੋਂ ਸਪਰਸ਼ ਰੇਖਾ ਨਹੀਂ ਖਿੱਚੀਆਂ ਜਾ ਸਕਦੀਆਂ, ਠੀਕ ਹੈ ਜੀ। ਤਾਂ ਚਲੋ ਹੁਣ ਆਪਣੇ ਅਗਲੇ ਕੁਐਸਚਨ ਨੰਬਰ 9 ਤੇ ਚੱਲਦੇ ਹਾਂ। ਦੇਖੋ ਜੀ ਇੱਥੇ ਇੱਕ ਸਮੀਕਰਨ ਦਿੱਤੀ ਹੈ, x is equal to 5 ਦਾ ਆਲੇਖ ਇੱਕ ਰੇਖਾ ਹੈ ਜੋ y ਧੁਰੇ ਦੇ ਸਮਾਂਤਰ ਹੈ। ਦੇਖੋ ਜੀ y ਧੁਰਾ ਕੀ ਹੁੰਦਾ ਹੈ, ਆਪਾਂ ਮੈਂ ਤੁਹਾਨੂੰ ਪਿਛਲੇ ਕੁਐਸਚਨ 'ਚ ਵੀ ਦਿਖਾਇਆ ਦੱਸਿਆ ਸੀ ਬਣਾ ਕੇ, ਦੇਖੋ ਆਹ ਤੁਹਾਡਾ y ਹੁੰਦਾ ਹੈ, ਆਹ y ਡੈਸ਼ ਹੁੰਦਾ, ਯਾਨੀ ਕਿ ਇੱਧਰ ਸਾਰੀਆਂ ਪੋਜ਼ਿਟਿਵ ਵੈਲਿਊ ਹੁੰਦੀਆਂ ਪਲੱਸ ਵਾਲੀਆਂ ਤੇ ਇੱਧਰ ਸਾਰੀਆਂ ਨੈਗੇਟਿਵ ਵੈਲਿਊ ਹੁੰਦੀਆਂ y ਦੇ ਉੱਤੇ, ਠੀਕ ਹੈ ਜੀ। ਤੇ ਇੱਥੇ x ਹੁੰਦਾ ਹੈ ਤੁਹਾਡਾ, ਇੱਧਰ x ਡੈਸ਼ ਹੁੰਦਾ, ਸੇਮ ਹੀ ਇੱਧਰ ਪਲੱਸ ਹੁੰਦੀਆਂ, x ਦੀ ਵੈਲਿਊ ਇੱਥੇ ਪਲੱਸ 'ਚ ਆਉਂਦੀ ਹੈ ਤੇ ਇਧਰਲੀ ਸਾਈਡ ਜਿਹੜੀਆਂ x ਦੀ ਵੈਲਿਊ ਆਉਣਗੀਆਂ ਉਹ ਮਾਈਨਸ 'ਚ ਹੋਣਗੀਆਂ। ਸਮੀਕਰਨ x is equal to 5, x ਦੀ ਵੈਲਿਊ ਜੀ ਦੇਖੋ 5 ਹੈ, ਠੀਕ ਹੈ, ਇੱਥੇ ਹੈ 5। ਤੇ ਉਹਨਾਂ ਨੇ ਪੁੱਛਿਆ ਹੈ ਕਿ ਇਹ ਇੱਥੋਂ ਜਿਹੜੀ ਰੇਖਾ ਬਣੂਗੀ ਉਹ y ਧੁਰੇ ਦੇ ਸਮਾਂਤਰ ਬਣੂਗੀ। ਦੇਖੋ ਇਸ ਤਰ੍ਹਾਂ ਇਹ x ਦੀ ਵੈਲਿਊ ਹਮੇਸ਼ਾ 5 ਰਹੇਗੀ, y ਦੀ ਵੈਲਿਊ ਤੁਸੀਂ 1 ਲੈ ਸਕਦੇ ਹੋ, 2, 3, 4, 5 ਕਿੰਨੀ ਵੀ ਲੈ ਸਕਦੇ ਹੋ। ਤਾਂ ਦੇਖੋ ਜਿਵੇਂ ਜਿਵੇਂ ਇਹ ਵੈਲਿਊ ਵੱਧਦੀ ਜਾਵੇਗੀ ਰੇਖਾ ਤਾਂ x ਤਾਂ 5 ਹੀ ਰਹੂਗਾ, ਤਾਂ ਇਹ ਪੈਰਲਰ ਕਿਹਦੇ ਆ ਗਈ ਜੀ, ਇਹ ਬਿਲਕੁਲ ਕਿਹਦੇ ਪੈਰਲਰ ਆ ਗਈ, y ਦੇ ਪੈਰਲਰ ਆ ਗਈ, ਤੇ ਇਹ ਤੁਹਾਡੀ ਸਟੇਟਮੈਂਟ ਬਿਲਕੁਲ ਸਹੀ ਹੈ, ਠੀਕ ਹੈ ਜੀ। ਅਗਲਾ ਚੱਲਦੇ ਹਾਂ, ਜੇਕਰ ਸਮੀਕਰਨ ਤੁਹਾਨੂੰ ਆਹ ਦਿੱਤੀ ਗਈ ਹੈ ਦੇ ਮੁੱਲ ਸਮਾਨ ਹੋਣ, ਫਿਰ ਜੀ ਉਸੇ ਤਰ੍ਹਾਂ ਦਾ ਕੁਐਸਚਨ ਹੈ ਲੇਕਿਨ ਸਟੇਟਮੈਂਟ ਥੋੜੀ ਜੀ ਚੇਂਜ ਹੈ ਕਿ ਜਿਹੜਾ ਤੁਹਾਡਾ ਡਿਟਰਮੀਨੈਂਟ ਹੈ ਉਹ ਲੈਸ ਦੈਨ 0 ਹੈ। ਮੈਂ ਤੁਹਾਨੂੰ ਪਿਛਲੇ ਹੀ ਕੁਐਸਚਨ 'ਚ ਦੱਸਿਆ ਸੀ ਜਿਹੜਾ ਡਿਟਰਮੀਨੈਂਟ ਹੁੰਦਾ ਹੈ ਉਹ ਇਕੁਅਲ ਟੂ 0 ਹੁੰਦਾ ਹੈ, ਠੀਕ ਹੈ ਜੀ, ਇਕੁਅਲ ਟੂ 0 ਹੁੰਦਾ ਹੈ, ਲੈਸ ਦੈਨ ਨਹੀਂ ਹੁੰਦਾ ਨਾ ਹੀ ਗ੍ਰੇਟਰ ਦੈਨ, ਤਾਂ ਆਹ ਸਟੇਟਮੈਂਟ ਵੀ ਇੱਥੇ ਤੁਹਾਡੀ ਗਲਤ ਹੋ ਜਾਏਗੀ। ਅਗਲਾ ਦੇਖਦੇ ਹਾਂ, ਕਿਸੇ ਅੰਕ ਗਣਿਤਕ ਲੜੀ ਦਾ ਐਨਵਾਂ ਪਦ an is equal to 9 minus 5n ਹੋਵੇ ਤਾਂ, 9 minus 5n ਹੋਵੇ ਤਾਂ ਇਸਦਾ ਦਸਵਾਂ ਪਦ ਕੀ ਹੋਵੇਗਾ, ਜਾਂ ਦਸਵਾਂ ਪਦ 50 ਹੋਵੇਗਾ। ਇਹਨਾਂ ਨੇ ਦੱਸਿਆ ਕਿ 50 ਹੋਵੇਗਾ, ਤਾਂ ਆਪਾਂ ਨੂੰ ਤਾਂ ਕੱਢ ਕੇ ਦੇਖਣਾ ਪਏਗਾ ਕਿ ਕੀ ਹੋਏਗਾ, ਠੀਕ ਹੈ ਜੀ। ਦੇਖੋ 50 ਆ ਗਿਆ ਤਾਂ ਸਹੀ ਹੋ ਜਾਊਗਾ, ਜੇ 50 ਨਹੀਂ ਆਇਆ ਤਾਂ ਗਲਤ ਹੋ ਜਾਊਗਾ, ਠੀਕ ਹੈ। ਤੁਸੀਂ ਕੀ ਕਰਨਾ ਜੀ, ਇੱਥੋਂ ਐਨ ਸਾਨੂੰ ਦੇ ਰੱਖਿਆ ਹੈਗਾ, ਦੇਖੋ ਐਨ ਸਾਨੂੰ ਦੇ ਰੱਖਿਆ, ਉਹਨਾਂ ਨੇ ਦਸਵਾਂ ਪਦ ਕਿਹਾ ਯਾਨੀ ਕਿ a10 ਕਿਹਾ ਸਾਨੂੰ, ਤਾਂ ਇੱਥੇ ਸਿਰਫ ਐਨ ਦੀ ਵੈਲਿਊ, ਇੱਥੇ ਸਿਰਫ ਤੁਸੀਂ ਐਨ ਦੀ ਵੈਲਿਊ 10 ਰੱਖਣੀ ਹੈ, ਠੀਕ ਹੈ ਜੀ। ਇੱਥੇ 10 ਪੁੱਟ ਕਰੋ ਤਾਂ ਇੱਥੇ ਤੁਹਾਡੇ ਕੋਲੇ ਕੀ ਆ ਗਿਆ, ਇਹ ਤਾਂ ਜੀ ਨੈਗੇਟਿਵ 'ਚ ਆ ਗਿਆ, ਠੀਕ ਹੈ ਜੀ। 9 ਮਾਈਨਸ 5 ਇੰਟੂ 10 ਤਾਂ 50 ਹੁੰਦਾ ਹੈ, ਤੇ ਇਹਦਾ ਨੈਗੇਟਿਵ 'ਚ ਆ ਗਿਆ, ਆ ਤਾਂ ਸਾਡਾ ਬਣਦਾ ਹੀ ਨਹੀਂ ਪਿਆ, ਤਾਂ ਇਹਦਾ ਮਤਲਬ ਇਹ ਕੁਐਸਚਨ ਦੇ ਵਿੱਚ ਵੀ ਆਨਸਰ ਕੀ ਬਣੂਗਾ, ਗਲਤ, ਠੀਕ ਹੈ। ਚਲੋ ਜੀ ਅਗਲਾ ਕੁਐਸਚਨ ਦੇਖਦੇ ਹਾਂ, ਅੱਗੇ ਕੀ ਕਹਿ ਰਿਹਾ ਹੈ, ਬਿੰਦੂ A0 x ਧੁਰੇ ਤੇ ਸਥਿਤ ਹੈ। ਦੇਖੋ ਜੀ ਜਦੋਂ ਵੀ ਆਪਾਂ ਕਿਸੇ ਵੀ ਕੋਆਰਡੀਨੇਟ ਲਿਖਦੇ ਹਾਂ x ਤੇ y ਦੇ, ਦੇਖੋ ਜੀ ਹਮੇਸ਼ਾ ਪਹਿਲਾਂ x ਦੀ ਵੈਲਿਊ ਲਿਖੀ ਜਾਂਦੀ ਹੈ ਤੇ ਫਿਰ y ਦੀ ਵੈਲਿਊ ਲਿਖੀ ਜਾਂਦੀ ਹੈ, ਯਾਨੀ ਕਿ ਇੱਥੇ ਇਹਨਾਂ ਨੇ ਕੀ ਦੱਸਿਆ,
ए मतलब इथे कोई ए है और वाई इथे है, ऐसे ते ता यही एक्स धुरे ते स्थित है। बिल्कुल जी, देखो एक्स की वैल्यू तो ए है, वह तो एक्स से ही आऊगी, लेकिन वाई की वैल्यू जीरो है, जीरो तो इतने ही बनूगी, तो यह कि एक्सिस से पाई जाती है, एक्स के उत्ते ही। ठीक है जी, इहदा आंसर की बनेगा सही। टेन ए का मुल हमेशा एक तो घट हुंदा है, ये आपां पूछा गया है कि हमेशा एक तो घट हुंदा है, सही है कि यह गलत है, ये दसना है आपां। टेन ए का जिहड़ा मुल हुंदा है उहदा, उहो देखो जी, टेन की वैल्यू देख लो जी, किहड़े किहड़े हुंदे, देखो वह कहिंदे वी एक तो घट नहीं जी, बिल्कुल नहीं, क्योंकि 10 45 की वैल्यू तो एक ही हुंदी है, मतलब एक तो घट एक थोड़ी होगी, है ना, एक दे बराबर आ गई। ठीक है, तां इहदा जिहड़ा आंसर की बनूगा गलत है, टेन की वैल्यू जिहड़ी हुंदी है, टेन थीटा का मुल जिहड़ा एक तो घट नहीं हुंदा, ज्यादा हो सकता है, इनफिनिटी भी तो हुंदा है। ठीक है जी, टेन दे विच आपां इनफिनिटी भी आउंदी है अपनी वैल्यू, तां करके इहदा आंसर की बनूगा गलत। शंकु की वक्र सतह का खेत्रफल पाई आर एच हुंदा, नहीं जी बिल्कुल नहीं, शंकु की वक्र खेत्र का जिहड़ा सतह का खेत्रफल हुंदा है वह तो पाई आर स्क्वेयर हुंदा है। ठीक है जी, वक्र जिहड़ी हुंदी है शंकु बना के, ठीक है, इस तरह आपां कढ़दे हां, बेस एरिया केड़ा हुंदा जी अपना, आह वाला हुंदा है। ठीक है, पूरे का जिहड़ा हुंदा है वह अपने कोले वन जिहड़ा खेत्रफल हुंदा है जिहड़ा, वह 2 पाई आर इंटू आर प्लस एल, सॉरी 2 नहीं, 2 नहीं, पाई आर ते एल प्लस आर हुंदी है। ठीक है, ते आपां नूं वक्र सतह दा पुछया गया, ठीक है, यह वक्र सतह दा खेत्रफल जिहड़ा है वह नहीं हुंदा, यह भी गलत है जी। किसी संभव घटना की संभावना 0 हुंदी है जी, नहीं, संभव घटना की संभावना 1 हो सकती है, किसी भी काम दे होण दी संभावना संभव, ठीक है, वह 1 हो सकती है, असंभव की गल नहीं हो रही इत्थे, संभव की हो रही है। ठीक है, तां करके इहदी 0 नहीं होगी आंसर, इहदा भी गलत ऑप्शन सही बनूंगा। चक्कर उत्ते स्थित किसी बिंदु तो दो स्पर्श रेखावां खिंचियां जा सकदियां, देखो जी अपना सर्कल है, ठीक है, वह कह रहे हैं भी इहदे उपर ही कोई पॉइंट है, इहदे तो दो रेखा किवें खिंचांगे जी आपां, स्पर्श रेखा देखो इहदे ते तां सिर्फ एक ही रेखा खिंची जा सकदी है, जे इस पॉइंट की गल करिए तां दूजा पॉइंट लैणा पऊगा आपां नूं, दूजी आपां नूं स्पर्श रेखा खिंचण दे लई, पर उहनां ने कहा है किसी बिंदु तो, ठीक है, दो स्पर्श रेखा यानी किसी एक बिंदु तो दो स्पर्श रेखा जिहड़ियां है वह नहीं खिंचियां जा सकदियां। ठीक है जी, इत्थे भी यह ऑप्शन की बन जूगी थोड़ी गलत है। तो चलो आपां क्वेश्चन नंबर अपने 17वें ते चलते हैं। क्वेश्चन नंबर 17वां की कह रहा है जी, कह रहा है समीकरण एक्स इज इक्वल टू वाई दा आलेख एक रेखा है जो एक्स धुरे दे समांतर हुंदी है। देखो जी ये किदा बनता है ग्राफ, ये देखो थोड़ा जा मैं थोनों साइड ते दिखाने करके थे, इस तरह पूछ रहा है, देखो कह रहा है एक्स इज इक्वल टू वाई, देखो जे मैं एक्स की वैल्यू एक रख दी है, ठीक है, तो वाई की भी एक बनती है, एक्स की 2 रखो तो वाई की भी 2 बनती है, तो इस तरह मिलनगे आपस दे विच, इस तरह, ठीक है, इस तरह मिलते जाएंगे, तो इतों देखो जी रेखा बनूगी ना वो आ वाली बनूगी, आ वाली एक्स इज इक्वल टू वाई का ग्राफ इस तरह बनता है, एक्स की वैल्यू तुसी पुट करो तो वाई की थोनू मिलेगी। ठीक है, जो मान लो एक्स की तुसी एक रखी तो वाई की भी एक आएगी, ठीक है, एक्स की 2 रखी तो वाई भी 2 आएगा, एक्स की 3 वाई की 3, इस तरह यह बराबर ही चलते रहेंगे, तो अपना जो जो पॉइंट मिल रहे आपस के वो इतने आके इस तरह मिलने, ठीक है जी, इस तरह मिलते जाएंगे इस तरह, तो ये अपनी जिहड़ी ग्राफ बनूगा एक्स इज इक्वल टू वाई वह एक इस तरह की स्ट्रेट लाइन बनूगा, सीधी रेखा बनूगी, वह जिहड़ी है एक्स धुरे दे समांतर है, नहीं जी एक्स धुरी तो साढ़े इत्थे है, इहदे समांतर नहीं बना रही, इहदे तक इहदे तो कुछ एंगल ते जा रही है। ठीक है, तो यह अपना जिहड़ा ऑप्शन है दा आंसर आ जाऊगा गलत है। जेकर समीकरण आपां नूं इस तरह दे रखिए तो उहदे मूल वास्तविक दिते जाण, ठीक है जी, हुण देखो पहलां वाले क्वेश्चनां दे विच आपां मूल समान दी गल कीती सीगी, ठीक है, जिथे मैं तुहानूं दस्सिया सीगा जिहड़ा उहदा डिटरमीनेंट है उह 0 दे इक्वल हुंदा है, पर जदों मूल वास्तविक दी गल हो रही है, मूल जदों इस इक्वेशन दे मूल वास्तविक होण, ठीक है, तां उहदा जिहड़ा डिटरमीनेंट है उह ग्रेटर दैन 0 तो होगा या 0 दे बराबर होगा, या तां 0 दे बराबर होगा या 0 दे इक्वल ग्रेटर होगा। ठीक है, देखो नेगेटिव नहीं लेना, वास्तविक है ना, रियल रूट्स है, रियल रूट्स की गल हो रही है, तो इहदा ऑप्शन यह सही है। इत्थे किसी अंक गणितक लड़ी का एनवा पद, देखो इतने फिर आप 10 एन की वैल्यू कितनी पुट करनी है, इतने 10 इस इक्वेशन एन की वैल्यू 10 पुट करके तुसी वैल्यू फाइंड आउट कर लो, वैल्यू कढ़ लो कितनी बनती है, देखो जी यह बन गया अपना माइनस का 41 आ जाऊगा, क्योंकि आ 50 बनूगा, ठीक है,
ਤੇ ਇੱਥੇ ਆ ਜਾਊਗਾ ਮਾਈਨਸ ਦਾ 41। ਦੇਖੋ ਜੀ ਇਹਨਾਂ ਨੇ ਵੀ ਮਾਈਨਸ ਦਾ 41 ਦਿੱਤਾ ਹੈ, ਯਾਨੀ ਕਿ ਆਪਣੇ ਆਂਸਰ ਦੇ ਨਾਲ ਇਹਨਾਂ ਦਾ ਆਂਸਰ ਵੀ ਮੈਚ ਕਰਦਾ ਹੈ, ਇਹਦਾ ਮਤਲਬ ਇਹ ਸਹੀ ਹੈ। ਠੀਕ ਹੈ, ਇਹ ਸਹੀ ਹੈ ਜਿਹੜਾ ਆਪਣੀ ਇਕੁਏਸ਼ਨ ਦੇ ਰੱਖੀ ਹੈ ਉਹਦਾ ਜਿਹੜਾ ਦਸਵਾਂ ਪਦ ਹੈ ਉਹ -41 ਹੀ ਆਊਗਾ ਇਸ ਇਕੁਏਸ਼ਨ ਦੇ ਹਿਸਾਬ ਨਾਲ। ਦੇਖੋ ਜੀ ਮੂਲ ਬਿੰਦੂ ਦੇ ਨਿਰਦੇਸ਼ਕ ਅੰਕ, ਕੁਐਸਚਨ ਨੰਬਰ 20 ਕਰ ਰਹੇ ਹਾਂ ਜੀ ਹੁਣ ਆਪਾਂ, ਮੂਲ ਬਿੰਦੂ ਦੇ ਨਿਰਦੇਸ਼ਕ ਅੰਕ 0-0 ਹੁੰਦੇ ਹੈ। ਹਾਂਜੀ ਬਿਲਕੁਲ, ਜਿਹੜਾ ਮੂਲ ਬਿੰਦੂ ਹੁੰਦਾ ਹੈ ਉਹਨੂੰ ਆਪਾਂ 0-0 ਦੇ ਨਾਲ ਹੀ ਡੋਨੇਟ ਲਿਖਦੇ ਹਾਂ, ਇਸੇ ਤਰੀਕੇ ਨਾਲ ਹੀ ਲਿਖਿਆ ਜਾਂਦਾ ਹੈ, ਤਾਂ ਇਹ ਬਿਲਕੁਲ ਸਹੀ ਹੈ। ਦੇਖੋ ਬੱਚਿਓ ਜੇ ਵੀਡੀਓ ਪਸੰਦ ਆ ਰਹੀ ਹੈ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਨੂੰ। ਠੀਕ ਹੈ ਜੀ, ਚਲੋ ਅੱਗੇ ਚੱਲਦੇ ਹਾਂ। ਕੋਸ ਏ, ਕੁਐਸਚਨ ਨੰਬਰ 21 ਹੈ ਜੀ, ਕੋਸ ਏ ਕੋਣ ਏ ਦੇ ਕੋ ਸੀਕੈਂਟ ਦਾ ਸੰਖੇਪ ਰੂਪ ਹੈ। ਨਹੀਂ ਜੀ, ਜਿਹੜਾ ਕੋਸ ਹੁੰਦਾ ਹੈ ਦੇਖੋ ਜੀ ਉਹ ਸੈਕ ਦਾ, ਠੀਕ ਹੈ, ਸੀਕੈਂਟ ਦਾ, ਕੋ ਸੀਕੈਂਟ ਦਾ ਨਹੀਂ, ਕੋ ਸੀਕੈਂਟ ਦਾ ਨਹੀਂ ਹੁੰਦਾ ਸੰਖੇਪ ਰੂਪ, ਸੈਕੋ ਜਿਹੜਾ ਹੈ ਸੀਕੈਂਟ ਦਾ ਹੁੰਦਾ ਹੈ, ਤਾਂ ਇਸ ਕਰਕੇ ਇਹਦਾ ਆਪਸ਼ਨ ਜਿਹੜਾ ਹੈ ਗਲਤ ਬਣੂਗਾ। ਅਰਧ ਵਿਆਸ ਵਾਲੇ ਆਰ ਅਤੇ ਉਚਾਈ ਐਚ ਵਾਲੇ ਬੇਲਣ ਦੇ ਆਇਤਨ ਦਾ ਸੂਤਰ ਕੀ ਹੁੰਦਾ ਹੈ। ਦੇਖੋ ਤੁਹਾਨੂੰ ਪਤਾ ਹੈ ਨਾ ਬੇਲਣ ਦੇ ਆਇਤਨ ਦਾ ਸੂਤਰ ਕੀ ਹੁੰਦਾ ਹੈ, ਪਾਈ ਆਰ ਸਕੁਅਰ ਐਚ, ਇਹੀ ਪੁੱਛਿਆ ਹੈ। ਆਰ ਰੇਡੀਅਸ ਹੈ ਤੁਹਾਡੀ, ਐਚ ਉਹਦੀ ਹਾਈਟ ਹੈ। ਅਰਧ ਵਿਆਸ ਵਾਲੇ ਆਰ, ਆਰ ਹੈ ਜਿਹਦਾ ਅਰਧ ਵਿਆਸ ਤੇ ਉਚਾਈ ਐਚ ਹੈ। ਬੇਲਣ, ਬੇਲਣ ਮਤਲਬ ਸਿਲੰਡਰ ਦੀ ਗੱਲ ਹੋ ਰਹੀ ਹੈ ਇੱਥੇ, ਦਾ ਆਇਤਨ ਮਤਲਬ ਵੋਲਿਊਮ, ਠੀਕ ਹੈ ਜੀ, ਵੋਲਿਊਮ ਕੀ ਹੁੰਦਾ ਹੈ, ਪਾਈ ਆਰ ਸਕੁਅਰ ਐਚ ਹੀ ਹੁੰਦਾ ਹੈ। ਇਹ ਬਿਲਕੁਲ ਸਹੀ ਆਨਸਰ ਹੈ ਤੁਹਾਡਾ 22ਵੇਂ ਦਾ। ਤੇ ਅਗਲਾ ਕੁਐਸਚਨ ਨੰਬਰ 23, ਨਿਸ਼ਚਿਤ ਘਟਨਾ ਦੀ ਸੰਭਾਵਨਾ 0 ਹੁੰਦੀ ਹੈ। ਦੱਸੋ ਜੀ ਇਹ ਹੁਣੇ ਹੁਣੇ ਆਪਾਂ ਪਿਛਲੇ ਕੁਐਸਚਨ ਦੇ ਵਿੱਚ ਵੀ ਕੀਤਾ ਸੀਗਾ, ਜਿਹੜੀ ਨਿਸ਼ਚਿਤ ਘਟਨਾ ਹੁੰਦੀ ਹੈ ਆਪਣੀ, ਜਿਹੜਾ ਪੋਸੀਬਲ ਹੈ, ਸੰਭਵ ਹੈ, ਠੀਕ ਹੈ, ਇੱਥੇ ਸੰਭਵ ਵਰਡ ਵੀ ਆ ਜਾਂਦਾ ਹੈ, ਸੰਭਵ ਘਟਨਾ ਦੀ ਸੰਭਾਵਨਾ ਜਿਹੜੀ ਹੁੰਦੀ 0 ਨਹੀਂ ਹੁੰਦੀ ਗੀ, ਇੱਥੇ 1 ਆਊਗਾ, 1 ਹੁੰਦੀ ਹੈ। ਠੀਕ ਹੈ ਜੀ, ਇਹ ਗਲਤ ਹੈ ਤੁਹਾਡਾ ਆਪਸ਼ਨ। ਠੀਕ ਹੈ, ਅਗਲਾ ਚੱਲਦੇ ਹਾਂ ਕੁਐਸਚਨ ਨੰਬਰ 24 ਦੇ ਉੱਤੇ। ਚੱਕਰ ਦੇ ਅੰਦਰੂਨੀ ਬਿੰਦੂ ਤੋਂ ਚੱਕਰ ਨੂੰ ਅਣਗਿਣਤ ਸਪਰਸ਼ ਰੇਖਾਵਾਂ ਖਿੱਚੀਆਂ ਜਾ ਸਕਦੀਆਂ ਹਨ। ਦੇਖੋ ਜੀ ਸਰਕਲ ਹੈ, ਉਹਦੇ ਅੰਦਰਲੇ ਕਿਸੇ ਪੁਆਇੰਟ ਤੋਂ ਉਹ ਸਪਰਸ਼ ਰੇਖਾ ਖਿੱਚਣੀਆਂ ਜਾ ਰਿਹਾ, ਅੰਦਰਲੇ ਪੁਆਇੰਟ ਤੋਂ ਤਾਂ ਇੱਕ ਵੀ ਸਪਰਸ਼ ਰੇਖਾ ਨਹੀਂ ਖਿੱਚੀ ਜਾਂਦੀ, ਤਾਂ ਅਣਗਿਣਤ ਦੀ ਤਾਂ ਗੱਲ ਹੀ ਨਹੀਂ ਹੈ ਇੱਥੇ। ਠੀਕ ਹੈ ਜੀ, ਇਹ ਬਿਲਕੁਲ ਸਟੇਟਮੈਂਟ ਇਹਨਾਂ ਦੀ ਗਲਤ ਹੈ। ਠੀਕ ਹੈ ਜੀ, ਚਲੋ ਆਪਾਂ ਅਗਲੇ ਚੱਲਦੇ ਹਾਂ ਆਪਣੇ ਕੁਐਸਚਨ ਨੰਬਰ 25 ਤੇ। ਠੀਕ ਹੈ, ਇਹ ਦੇਖਦੇ ਹਾਂ 25 ਨੰਬਰ ਕੁਐਸਚਨ ਕੀ ਕਹਿ ਰਿਹਾ ਹੈ। ਦੇਖੋ ਸਮੀਕਰਨਾਂ ਤੁਹਾਨੂੰ ਦੋ ਦਿੱਤੀਆਂ, a1x + b1y + c1 = 0 ਅਤੇ a2x + b2y + c2 = 0। ਇਹਨਾਂ ਦੇ ਵਿੱਚ ਦੱਸਿਆ ਕਿ ਜੇਕਰ ਤੁਹਾਡੇ ਕੋਲ ਆਹ ਵਾਲੀ ਕੰਡੀਸ਼ਨ ਬਣ ਰਹੀ ਹੈ, ਠੀਕ ਹੈ ਜੀ, ਆਹ ਵਾਲੀ ਕੰਡੀਸ਼ਨ ਬਣ ਰਹੀ ਹੈ, ਤਾਂ ਇਹਨਾਂ ਦਾ ਕੋਈ ਹੱਲ ਨਹੀਂ ਹੁੰਦਾ, ਇਹ ਆਪਾਂ ਨੂੰ ਕਿਹਾ ਗਿਆ ਹੈ। ਦੇਖੋ ਜੀ ਇਹਦੇ ਵਿੱਚ ਹੁੰਦਾ ਕੀ ਹੈ, ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦੀ ਹਾਂ। ਜਦੋਂ ਵੀ ਤੁਹਾਡੀਆਂ ਦੋ ਪਹਿਲੀਆਂ ਦੋਵਾਂ ਦਾ ਪ੍ਰਪੋਰਸ਼ਨ ਲੈ ਲਓ ਜੀ, ਅਗਰ ਉਹ ਦੂਸਰੀ ਦੇ ਪ੍ਰਪੋਰਸ਼ਨ ਦੇ ਬਰਾਬਰ ਆ ਜਾਂਦਾ ਹੈ, ਠੀਕ ਹੈ, ਜਾਂ ਔਰ ਤੀਸਰੀ ਦੇ ਵੀ ਬਰਾਬਰ ਆ ਜਾਂਦਾ ਹੈ, ਇਹ ਤਿੰਨੇ ਜਦੋਂ ਆਪਸ ਦੇ ਵਿੱਚ ਇਹਨਾਂ ਦਾ ਵੈਲਿਊਜ਼ ਜਿਹੜੀ ਪ੍ਰਪੋਰਸ਼ਨ ਦੇ ਵਿੱਚ ਇਕੁਅਲ ਆ ਜਾਂਦੀਆਂ ਹੈ, ਤਾਂ ਇਹਨਾਂ ਦਾ ਜਿਹੜਾ ਜਿਹੜਾ ਇਨਫਾਈਨਾਈਟ ਸੋਲੂਸ਼ਨ ਹੁੰਦਾ ਹੈ, ਯਾਨੀ ਕਿ ਇਹਨਾਂ ਦੇ ਬਹੁਤ ਸਾਰੇ ਸੋਲੂਸ਼ਨ ਹੁੰਦੇ ਹੈ, ਠੀਕ ਹੈ, ਬਹੁਤ ਸੋਲੂਸ਼ਨ ਹੁੰਦੇ ਹੈ ਇਹਨਾਂ ਦੇ, ਇਨਫਾਈਨਾਈਟ, ਮੈਨੀ ਸੋਲੂਸ਼ਨ, ਠੀਕ ਹੈ, ਇਹ ਵੀ ਤੁਸੀਂ ਲਿਖ ਸਕਦੇ ਹੋ। ਪਰ ਦੇਖੋ ਜਦੋਂ ਇਹ ਕੰਡੀਸ਼ਨ ਇਸ ਤਰ੍ਹਾਂ ਬਣ ਜਾਂਦੀ ਹੈ ਕਿ ਮੰਨ ਲਓ ਆਹ ਦੋਨੋਂ ਤਾਂ ਇਕੁਅਲ ਹੈ, ਪਰ ਤੀਜੀ ਜਿਹੜਾ ਪੋਰਸ਼ਨ ਹੈ ਉਹਦਾ ਉਹ ਇਕੁਅਲ ਨਹੀਂ ਆਉਂਦਾ ਇਹਨਾਂ ਦਾ ਵੈਲਿਊ, ਤਾਂ ਇੱਥੇ ਕੋਈ ਵੀ ਆਪਣੇ ਕੋਲੇ ਹੱਲ ਨਹੀਂ ਬਣਦਾ, ਠੀਕ ਹੈ, ਇੱਥੇ ਨੋ ਸੋਲੂਸ਼ਨ ਬਣਦਾ ਹੈ, ਕੋਈ ਵੀ ਹੱਲ ਨਹੀਂ ਬਣਦਾ। ਤਾਂ ਜਿਹੜਾ ਇਹਨਾਂ ਨੇ ਪੁੱਛਿਆ, ਇਹਨਾਂ ਨੇ ਵੀ ਇਹੀ ਲਿਖਿਆ ਕਿ ਕੋਈ ਹੱਲ ਨਹੀਂ ਹੁੰਦਾ। ਹਾਂਜੀ ਬਿਲਕੁਲ ਸਹੀ ਹੈ, ਇਹਨਾਂ ਦਾ ਕੋਈ ਹੱਲ ਨਹੀਂ ਹੁੰਦਾ ਗਾ। ਇੱਥੇ ਕਿਉਂ ਨਹੀਂ ਹੱਲ ਹੁੰਦਾ, ਕਿਉਂਕਿ ਨਾ ਇੱਥੇ ਜਿਹੜੀਆਂ ਲਾਈਨਾਂ ਬਣਦੀਆਂ ਨਾ ਉਹ ਥੋੜੀਆਂ ਪੈਰਲਰ ਲਾਈਨਸ ਬਣ ਜਾਂਦੀਆਂ, ਸਮਾਂਤਰ ਰੇਖਾ ਬਣ ਜਾਂਦੀਆਂ ਇੱਥੇ ਆ ਕੇ, ਠੀਕ ਹੈ ਜੀ, ਜਦੋਂ ਆਪਾਂ ਇਹਨਾਂ ਨੂੰ ਹੱਲ ਕਰਦੇ ਹਾਂ ਤਾਂ ਇੱਥੇ ਸਮਾਂਤਰ ਰੇਖਾਵਾਂ ਬਣਦੀਆਂ ਹਨ। ਇਸ ਕੰਡੀਸ਼ਨ ਦੇ ਵਿੱਚ ਜਦੋਂ ਸਮਾਂਤਰ ਰੇਖਾ ਆ ਜਾਂਦੀਆਂ ਤਾਂ ਆਪਾਂ ਨੂੰ ਉਹਨਾਂ ਦੇ ਵਿੱਚੋਂ ਕਿਸੇ ਵੀ ਪੁਆਇੰਟ ਦੀ ਵੈਲਿਊ ਨਹੀਂ ਮਿਲਣੀ, ਨਾ ਤਾਂ ਉੱਥੇ ਏ ਦੀ ਮਿਲੂ, ਐਕਸ ਦੀ ਵੈਲਿਊ ਮਿਲੂਗੀ, ਨਾ ਵਾਈ ਦੀ ਮਿਲੂਗੀ, ਠੀਕ ਹੈ, ਆਪਾਂ ਨੂੰ ਕੋਈ ਵੀ ਕੋਆਰਡੀਨੇਟ ਦੀ ਵੈਲਿਊ ਨਹੀਂ ਮਿਲਣੀ ਜਦੋਂ ਸਮਾਂਤਰ ਆ ਜਾਂਦੀਆਂ ਹੈ, ਠੀਕ ਹੈ, ਤਾਂ ਕਰਕੇ ਇਹਦਾ ਸੋਲੂਸ਼ਨ ਕੀ ਬਣਦਾ ਹੈ ਜੀ, ਨੋ ਸੋਲੂਸ਼ਨ ਬਣਦਾ ਹੈ। ਇਹ ਬਿਲਕੁਲ ਸਹੀ ਲਿਖਿਆ ਹੈ ਜੀ ਇਹਨਾਂ ਨੇ, ਠੀਕ ਹੈ ਜੀ। ਚਲੋ ਅਗਲਾ ਚੱਲਦੇ ਹਾਂ ਦੂਜਾ ਕੁਐਸਚਨ 26 ਨੰਬਰ ਕੁਐਸਚਨ। ਦੋ ਘਾਤੀ ਸਮੀਕਰਨ ਸਾਨੂੰ ਦਿੱਤੀ ਗਈ ਹੈ, ਉਹਨਾਂ ਨੇ ਪੁੱਛਿਆ ਹੈ ਜੇਕਰ b² - 4ac = 0 ਹੋ ਜਾਵੇ ਤਾਂ ਇਸ ਦੇ ਜਿਹੜੇ ਦੋ ਬਰਾਬਰ ਅਤੇ ਵਾਸਤਵਿਕ ਮੂਲ ਹੁੰਦੇ ਹਨ। ਦੇਖੋ ਜੀ ਆਪਾਂ ਪਿਛਲੇ ਕੁਐਸਚਨ 'ਚ ਵੀ ਕੀਤਾ ਸੀ, ਇਹਨੂੰ ਕੀ ਲਿਖਿਆ ਜਾਂਦਾ, ਡਿਟਰਮੀਨੈਂਟ, ਹੈ ਨਾ ਜੀ, ਇਹਨੂੰ ਡਿਟਰਮੀਨੈਂਟ ਹੀ ਲਿਖਿਆ ਜਾਂਦਾ। ਆਪਾਂ ਕਿਹਾ ਸੀ ਜੇ ਡਿਟਰਮੀਨੈਂਟ ਦੀ ਵੈਲਿਊ ਗ੍ਰੇਟਰ ਦੈਨ ਤੇ ਇਕੁਅਲ ਟੂ 0 ਹੋ ਜਾਏ ਤਾਂ ਉਹ ਉਹਨਾਂ ਦੇ ਜਿਹੜੇ ਮੂਲ ਹੁੰਦੇ ਹੈ, ਜਿਹੜੇ ਮੁੱਲ ਹੁੰਦੇ ਆ ਉਹ ਵਾਸਤਵਿਕ ਹੁੰਦੇ ਆ, ਠੀਕ ਹੈ ਜੀ, ਉਹ ਵਾਸਤਵਿਕ ਹੁੰਦੇ ਆ, ਠੀਕ ਹੈ।
ਉਹ ਵਾਸਤਵਿਕ ਹੁੰਦੇ ਹੈ ਜਦੋਂ ਉਹ ਗ੍ਰੇਟਰ ਦੈਨ 0 ਦੇ ਇਕੁਅਲ ਆ ਜਾਏ। ਠੀਕ ਹੈ, ਅਗਰ ਉਹ ਮੁੱਲ ਸਮਾਨ ਹੋਣ, ਠੀਕ ਹੈ, ਤਾਂ ਡਿਟਰਮੀਨੈਂਟ ਇਕੁਅਲ ਟੂ 0 ਹੁੰਦਾ, ਇਕੱਲਾ ਗ੍ਰੇਟਰ ਦੈਨ 0 ਨਹੀਂ ਹੁੰਦਾ। ਉਦੋਂ ਕੀ ਹੁੰਦੇ, ਤੁਹਾਡੇ ਜਿਹੜੇ ਮੁੱਲ ਹੁੰਦੇ ਹੈ ਉਹ ਜਿਹੜੇ ਸਮਾਨ ਹੁੰਦੇ ਹਨ। ਠੀਕ ਹੈ, ਸਮਾਨ ਹੁੰਦੇ ਹਨ। ਔਰ ਜਦੋਂ ਇਹ ਲੈਸ ਦੈਨ 0 ਆ ਜਾਏ ਤਾਂ ਇਮੇਜਿਨਰੀ ਆ ਜਾਂਦੇ ਹੈ, ਜਿਨ੍ਹਾਂ ਨੂੰ ਆਪਾਂ ਇਮੇਜਿਨੇਸ਼ਨ ਕਹਿ ਦਿੰਦੇ ਹਾਂ। ਠੀਕ ਹੈ ਜੀ, ਇੱਥੇ ਆਪਣੇ ਤੋਂ ਜਿਹੜਾ ਪੁੱਛਿਆ ਗਿਆ ਉਹ ਇਹ ਹੈ ਕਿ ਅਗਰ 0 ਹੈ, ਬਿਲਕੁਲ ਜੀ ਇਹ 0 ਦੇ ਬਰਾਬਰ ਹੈ, ਔਰ ਗ੍ਰੇਟਰ, ਚਲੋ ਗ੍ਰੇਟਰ ਦੈਨ ਦਾ ਇੱਥੇ ਨਿਸ਼ਾਨ ਨਹੀਂ ਲਾਇਆ, ਲੇਕਿਨ ਆਹ ਦੇਖੋ ਜੀ ਇਹ ਬਰਾਬਰ ਵੀ ਹੈ ਤੇ ਗ੍ਰੇਟਰ ਵੀ ਹੈ। ਠੀਕ ਹੈ, ਤਾਂ ਉਹਨਾਂ ਨੇ ਪੁੱਛਿਆ ਕਿ ਇਹ ਬਰਾਬਰ ਤੇ ਵਾਸਤਵਿਕ ਹੋਣਗੇ। ਹਾਂਜੀ ਬਿਲਕੁਲ ਵਾਸਤਵਿਕ ਹੋਣਗੇ। ਠੀਕ ਹੈ ਜੀ, ਇਹ ਆਪਣਾ ਆਨਸਰ ਇਹਦਾ ਬਿਲਕੁਲ ਸਹੀ ਹੈ, ਵਾਸਤਵਿਕ ਬਰਾਬਰ ਵੀ ਹੋਣਗੇ ਤੇ ਵਾਸਤਵਿਕ ਵੀ ਹੋਣਗੇ। ਚਲੋ ਅਗਲਾ ਚੱਲਦੇ ਹਾਂ ਆਪਣਾ 27 ਨੰਬਰ ਕੁਐਸਚਨ। ਇੱਥੇ ਸਾਨੂੰ ਇੱਕ ਏਪੀ ਦਿੱਤੀ ਗਈ ਹੈ ਤਾਂ ਪੁੱਛਿਆ ਗਿਆ ਹੈ ਉਹਦਾ, ਆਪਾਂ ਨੂੰ ਕਿਹਾ ਗਿਆ ਹੈ ਕਿ ਉਹਦਾ ਅਗਲਾ ਪਦ ਜਿਹੜਾ ਹੈ ਉਹ 10 ਹੈ। ਆਪਾਂ ਨੂੰ ਇੱਥੇ ਚੈੱਕ ਕਰਨਾ ਪਊਗਾ ਕਿ ਆਪਣਾ ਜਿਹੜਾ ਨੈਕਸਟ ਨੰਬਰ ਹੈ ਉਹ ਕੀ ਆਊਗਾ। ਦੇਖੋ ਇਹਨਾਂ ਦੋਵਾਂ ਦਾ ਡਿਫਰੈਂਸ ਕਿੰਨਾ ਹੈ ਜੀ, 5 ਹੈ। 8 5 13 ਹੁੰਦਾ ਹੈ ਨਾ ਜੀ, ਇਹਨਾਂ ਦੋਵਾਂ ਦਾ ਡਿਫਰੈਂਸ ਦੇਖ ਲਓ, ਇਹਨਾਂ ਦਾ ਅੰਤਰ ਦੇਖ ਲਓ ਕਿੰਨਾ, 13 ਚੋਂ 8 ਗਏ 5 ਬਚਦੇ ਆ। ਠੀਕ ਹੈ, 5 ਦਾ ਮਤਲਬ ਅਗਰ ਮੈਂ ਅੱਗੇ ਇੱਥੇ ਹੋਰ 5 ਜੋੜਾਂ 13 ਦੇ ਵਿੱਚ ਤਾਂ ਇੱਥੇ 18 ਆਉਣਾ ਚਾਹੀਦਾ ਹੈ, 10 ਨਹੀਂ ਆਉਣਾ ਚਾਹੀਦਾ। ਇਹਦਾ ਮਤਲਬ ਇਹ ਗਲਤ ਹੈ, ਜਿਹੜੀ ਇਹਨਾਂ ਨੇ ਸਟੇਟਮੈਂਟ ਦਿੱਤੀ ਹੈ ਜੀ ਉਹ ਗਲਤ ਹੈ। ਅਗਲਾ ਦੇਖੋ 28 ਨੰਬਰ ਕੁਐਸਚਨ। ਬਿੰਦੂ A0Y ਧੁਰੇ ਤੇ ਸਥਿਤ ਹੈ। ਦੇਖੋ ਜੀ A ਇੱਥੇ ਹੁੰਦਾ ਹੈ ਆਪਣਾ X ਤੇ, ਠੀਕ ਹੈ, ਤੇ 0 ਕੋਆਰਡੀਨੇਟ ਆਪਣਾ ਇੱਥੇ ਹੁੰਦਾ ਹੈ Y ਤੇ, ਇੱਧਰ B ਹੁੰਦਾ ਹੈ। ਠੀਕ ਹੈ, ਇਸ ਤਰ੍ਹਾਂ ਤੇ ਜੇ ਆਪਾਂ A0 ਲਿਖਦੇ ਹਾਂ, ਆਪਾਂ ਪਹਿਲਾਂ ਹਮੇਸ਼ਾ X ਕੋਆਰਡੀਨੇਟ ਹੀ ਲਿਖਦੇ ਹਾਂ, ਉਹ ਕਿਹਦੇ ਤੇ ਆਊਗਾ A0, ਤਾਂ ਦੇਖੋ ਆਹ ਪਹਿਲੀ ਲਾਈਨ ਆਪਣੀ, ਆਹ 0 ਪੁਆਇੰਟ ਆ, A ਪੁਆਇੰਟ ਹੈ, ਤਾਂ X ਦੇ ਉੱਤੇ ਆ, Y ਤੇ ਨਹੀਂ ਗਾ। ਬਿਲਕੁਲ ਜੀ ਇਹ ਗਲਤ ਹੈ, Y ਤੇ ਨਹੀਂ ਹੁੰਦਾ, ਇਹ X ਧੁਰੀ ਤੇ ਹੁੰਦਾ ਹੈ। ਦੇਖੋ ਅਗਲਾ 29 ਦੇਖੋ, ਕੋਟ A, ਠੀਕ ਹੈ, ਕੋਟ ਅਤੇ A ਦਾ ਗੁਣਨਫਲ ਹੁੰਦਾ, ਇਦਾਂ ਦਾ ਤਾਂ ਕੁਝ ਵੀ ਨਹੀਂ ਹੁੰਦਾ ਜੀ। ਦੇਖੋ ਕੋਟ A ਕੀ ਹੈ, ਆਪਣਾ ਐਂਗਲ ਹੈ ਇੱਕ। ਠੀਕ ਹੈ, ਕੋਟ ਥੀਟਾ ਲਿਖ ਸਕਦੇ ਹੋ, A ਲਿਖ ਸਕਦੇ ਹੋ, B ਲਿਖ ਸਕਦੇ ਹੋ, ਇੱਥੇ ਆ ਸਕਦਾ ਹੈ, ਇਹ ਤਾਂ ਇੱਕ ਐਂਗਲ ਹੈ। ਠੀਕ ਹੈ, ਇੱਥੇ ਥੀਟਾ ਦੀ ਵੈਲਿਊ ਰੱਖੀ ਜਾਂਦੀ ਹੈ। ਓਕੇ, ਇਹਨਾਂ ਦੋਵਾਂ ਦਾ ਕੋਈ ਗੁਣਨਫਲ ਨਹੀਂ ਕੀਤਾ ਜਾਂਦਾ, ਇਹਨਾਂ ਦੋਵਾਂ ਨੂੰ ਕੋਈ ਇਸ ਤਰ੍ਹਾਂ ਮਲਟੀਪਲਾਈ ਨਹੀਂ ਕੀਤਾ ਜਾਂਦਾ। ਗਲਤ ਹੈ ਇਹ, ਬਿਲਕੁਲ ਗਲਤ ਹੈ ਸਟੇਟਮੈਂਟ। ਠੀਕ ਹੈ ਜੀ, ਅਗਲੇ ਦੇਖੋ, ਗੋਲੇ ਦਾ ਆਇਤਨ ਪਤਾ ਕਰਨ ਦਾ ਸੂਤਰ ਕੀ ਹੈ। ਦੇਖੋ ਜੀ ਆਇਤਨ ਪਤਾ ਕਰਨਾ ਹੈ ਗੋਲੇ ਦਾ। ਠੀਕ ਹੈ, ਪਹਿਲੀ ਗੱਲ ਤਾਂ ਜੀ ਇੱਥੇ ਦੇਖੋ ਸਕੇਅਰ ਲੱਗਿਆ ਹੋਇਆ, ਜਦੋਂ ਵੀ ਆਪਾਂ ਆਇਤਨ ਲੱਭਣਾ ਹੁੰਦਾ ਹੈ ਵੋਲਿਊਮ ਹੁੰਦਾ ਹੈ, ਵੋਲਿਊਮ ਦੇ ਵਿੱਚ ਕਿਊਬ ਬਣਨਾ ਚਾਹੀਦਾ ਹੈ, ਇੱਥੇ ਤਾਂ π r² ਹੈ, ਇਹਦਾ ਮਤਲਬ ਇੱਥੇ ਪਤਾ ਚੱਲ ਰਿਹਾ ਹੈ ਕਿ ਇਹ ਆਇਤਨ ਦਾ ਸੂਤਰ ਨਹੀਂ ਹੈ, ਇਹ ਗਲਤ ਹੈ ਇੱਥੇ। ਠੀਕ ਹੈ ਜੀ, ਅਗਲਾ ਦੇਖੋ, ਇੱਕ ਸਿੱਕੇ ਨੂੰ ਇੱਕ ਵਾਰ ਉਛਾਲਿਆ ਜਾਂਦਾ ਹੈ ਤਾਂ ਪੱਟ ਆਉਣ ਦੀ ਸੰਭਾਵਨਾ 1/2 ਹੁੰਦੀ ਹੈ। ਦੇਖੋ ਜੀ ਆਪਣੇ ਕੋਲੇ ਇੱਕ ਕੋਇਨ ਦਿੱਤਾ ਹੈ, ਸਿੱਕਾ ਦਿੱਤਾ ਹੈ, ਸਿੱਕੇ ਦੇ ਵਿੱਚ ਜਾਂ ਤਾਂ ਹੈੱਡ ਆਊਗਾ ਜਾਂ ਟੇਲ ਆਊਗਾ। ਠੀਕ ਹੈ ਜੀ, ਆਪਣੇ ਕੋਲੇ ਟੋਟਲ ਪੋਸੀਬਿਲਟੀਆਂ ਕਿੰਨੀਆਂ, ਟੋਟਲ ਸੰਭਾਵਨਾ ਕਿੰਨੀਆਂ ਹੈਗੀਆਂ, ਟੋਟਲ ਜਿਹੜੀ ਪ੍ਰੋਬੈਬਿਲਿਟੀ ਉਹਦੀ ਆਉਣ ਦੀ, ਸਿੱਕੇ ਦੇ ਉੱਤੇ ਦੋਵੇਂ ਚੀਜ਼ਾਂ ਦੇ ਆਉਣ ਦੀ ਸੰਭਾਵਨਾ ਕਿੰਨੀ ਹੈ, 2 ਹੈ। ਆਪਣੇ ਤੋਂ ਪੁੱਛਿਆ ਕੀ ਗਿਆ, ਪੱਟ, ਪੱਟ ਆਪਣਾ ਟੇਲ ਹੁੰਦਾ ਹੈ। ਠੀਕ ਹੈ ਜੀ, ਤਾਂ ਇੱਕ ਟੇਲ ਤਾਂ ਇੱਕ ਹੀ ਹੈ ਨਾ, ਟੇਲ ਤਾਂ ਇੱਕ ਹੀ ਹੈ ਨਾ, ਇੱਕ ਕਿੰਨਿਆਂ ਚੋਂ ਆਊਗੀ, ਦੋਵਾਂ ਚੋਂ ਆਊਗੀ, ਇੱਕ, ਇਹਨਾਂ ਦੋਵਾਂ ਨੰਬਰਾਂ ਦੇ ਵਿੱਚੋਂ ਸਿਰਫ ਇੱਕ ਹੀ ਆਊਗੀ, ਟੇਲ ਇੱਕ ਵਾਰੀ ਆਊਗੀ। ਠੀਕ ਹੈ ਜੀ, ਤਾਂ ਜਿਹੜੀ ਸਿੱਕੇ ਨੂੰ ਉਛਾਲਣ ਦੇ ਪੱਟ ਆਉਣ ਦੀ ਸੰਭਾਵਨਾ ਕਿੰਨੀ ਬਣ ਜੂਗੀ ਜੀ, 1/2। ਬਿਲਕੁਲ ਸਹੀ ਹੈ ਜੀ, 1/2 ਹੀ ਬਣਦੀ ਹੈ। ਹੁਣ ਦੇਖੋ ਜੀ, ਬਾਹਰੀ ਬਿੰਦੂ ਤੋਂ ਚੱਕਰ ਤੇ ਵੱਧ ਤੋਂ ਵੱਧ ਸਪਰਸ਼ ਰੇਖਾਵਾਂ ਖਿੱਚੀਆਂ ਜਾ ਸਕਦੀਆਂ ਹਨ। ਦੇਖੋ ਆ ਇੱਧਰ 2 ਸਪਰਸ਼ ਰੇਖਾਵਾਂ ਉਹਨਾਂ ਨੇ ਕਿਹਾ ਖਿੱਚੀਆਂ ਜਾ ਸਕਦੀਆਂ ਹਨ। ਦੇਖੋ ਉਹਨਾਂ ਨੇ ਕਿਹਾ ਹੈ ਬਾਹਰੀ ਬਿੰਦੂ, ਮੰਨ ਲਓ ਜੀ ਮੈਂ ਇੱਥੇ ਕੋਈ ਪੁਆਇੰਟ ਲੈ ਲਿਆ, ਇਹਦੇ ਤੋਂ ਮੈਂ ਇਸ ਸਰਕਲ ਦੇ ਉੱਤੇ ਇੱਕ ਸਪਰਸ਼ ਰੇਖਾ ਖਿੱਚਦੀ, ਐਸੇ ਤੋਂ ਮੈਂ ਇੱਕ ਦੂਜੀ ਵੀ ਖਿੱਚ ਸਕਦੀ ਹਾਂ, ਮੰਨ ਲਓ ਇੱਥੇ ਜਾ ਕੇ ਟੱਚ ਕਰਕੇ ਇਸ ਤਰ੍ਹਾਂ ਖਿੱਚਦੀ। ਹੁਣ ਦੇਖੋ 2 ਤਾਂ ਮੈਂ ਖਿੱਚਦੀ ਹਾਂ, ਕੀ ਮੈਂ ਕੋਈ ਤੀਜੀ ਖਿੱਚ ਸਕਦੀ ਹਾਂ, ਜੇ ਦੇਖੋ ਮੈਂ ਤੀਜੀ ਐਂ ਖਿੱਚਣ ਲੱਗੀ ਤਾਂ ਬਾਹਰ ਚਲੀ ਜਾਊਗੀ, ਇਹ ਇਹਨੂੰ ਸਪਰਸ਼ ਨਹੀਂ ਕਰਦੀ। ਠੀਕ ਹੈ, ਤਾਂ 3 ਨਹੀਂ ਸਿਰਫ 2 ਰੇਖਾਵਾਂ ਹੀ ਖਿੱਚੀਆਂ ਜਾਂਦੀਆਂ ਹੈ ਕਿਸੇ ਬਾਹਰੀ ਬਿੰਦੂ ਤੋਂ। ਇਹ ਬਿਲਕੁਲ ਸਹੀ ਸਟੇਟਮੈਂਟ ਲਿਖੀ ਹੈ ਜੀ, ਬਾਹਰੀ ਬਿੰਦੂ ਤੋਂ ਚੱਕਰ ਦੇ ਉੱਤੇ ਵੱਧ ਤੋਂ ਵੱਧ 2 ਹੀ ਸਪਰਸ਼ ਰੇਖਾਵਾਂ ਖਿੱਚੀਆਂ ਜਾ ਸਕਦੀਆਂ ਹਨ। ਇਹ ਬਿਲਕੁਲ ਸਹੀ ਹੈ 32 ਨੰਬਰ ਦਾ। ਅਗਲਾ ਦੇਖਦੇ ਹਾਂ ਕੁਐਸਚਨ ਨੰਬਰ 33 ਲੈਣੇ ਹਾਂ। ਠੀਕ ਹੈ, ਹੁਣ ਦੇਖੋ ਇੱਥੇ ਦਿੱਤੀ ਹੈ ਸਮੀਕਰਨ 2x = y ਦਾ ਆਲੇਖ ਇੱਕ ਰੇਖਾ ਹੈ ਜੋ y ਧੁਰੇ ਦੇ ਸਮਾਂਤਰ ਹੈ। ਹੁਣ ਦੇਖੋ ਜੀ ਇਹ ਵੀ ਉਦਾਂ ਹੀ ਆਪਾਂ ਬਣਾ ਕੇ ਦੇਖਾਂਗੇ, ਇਸ ਤਰ੍ਹਾਂ ਬਣਾ ਕੇ ਦੇਖ ਲੈਣੇ ਹਾਂ। ਆਪਣੇ ਕੋਲੇ ਹੈ 2x = y, ਆਪਾਂ ਦੇਖ ਲੈਣੇ ਹਾਂ ਜੀ, ਆਪਾਂ y ਦੀ ਵੈਲਿਊ ਇੱਥੇ 1 ਰੱਖੀ। ਠੀਕ ਹੈ, x ਦੀ ਕਿੰਨੀ ਆ ਜੂਗੀ, 2, ਮੰਨ ਲਓ ਜੀ ਇੱਥੇ ਮੈਂ y ਦੀ ਵੈਲਿਊ 1 ਰੱਖੀ, ਇੱਥੇ ਮੇਰੇ ਕੋਲੇ x 2 ਪਿਆ ਹੈ, ਇੱਥੇ x 1 ਹੈ, ਆ y 1 ਹੈ। ਠੀਕ ਹੈ, y ਦੀ 1 ਰੱਖੀ ਤਾਂ x ਦੀ ਕਿੰਨੀ ਆਈ, 2 ਇੱਥੇ ਆ ਕੇ ਮਿਲੂਗਾ। ਠੀਕ ਹੈ, ਹੁਣ ਦੇਖੋ y ਦੀ ਤੁਸੀਂ 2 ਰੱਖ ਦੋ ਤਾਂ x ਦੀ ਕਿੰਨੀ ਆਊਗੀ, 4, ਇੱਥੇ ਆ ਜੂਗੀ
ਇੱਥੇ ਆਜੂਗਾ ਤੁਹਾਡਾ 3 ਤੇ ਇੱਥੇ ਜੇ ਆਜੂਗਾ 4 ਠੀਕ ਹੈ ਆ 2 ਰੱਖਤੀ ਤਾਂ ਇਹ ਐ ਕਰਕੇ ਠੀਕ ਹੈ ਇਹ ਇਸ ਤਰ੍ਹਾਂ ਬਣਦਾ ਜਾਊਗਾ ਜੀ ਇਸ ਤਰ੍ਹਾਂ ਕੋਈ ਨਾ ਕੋਈ ਪੁਆਇੰਟ ਇਸ ਤਰ੍ਹਾਂ ਬਣੂਗਾ ਠੀਕ ਹੈ ਮੰਨ ਲਓ ਇੱਥੇ ਹੁਣ ਤੁਸੀਂ 3 ਰੱਖੀ ਤਾਂ ਇੱਥੇ ਆਜੂਗੀ 6 ਤਾਂ ਤੁਸੀਂ ਦੇਖੋ ਕਿ ਇਹ y ਦੇ ਪੈਰਲਰ ਜਾ ਰਹੀ ਹੈ ਕੀ ਇਹ ਰੇਖਾ y ਦੇ ਪੈਰਲਰ ਜਾ ਰਹੀ ਹੈ ਇਸ ਤਰ੍ਹਾਂ ਨਹੀਂ ਜਾ ਰਹੀ ਨਾ ਬਿਲਕੁਲ ਵੀ ਇਹ y ਧੁਰੀ ਦੇ ਸਮਾਂਤਰ ਨਹੀਂ ਹੋਊਗੀ ਇਹ ਇੱਥੇ ਗਲਤ ਹੈ ਤੁਹਾਡਾ ਆਪਸ਼ਨ ਠੀਕ ਹੈ ਅਗਲਾ ਕੁਐਸਚਨ ਨੰਬਰ ਲੈਂਦੇ ਹਾਂ 34 ਇਹਦੇ ਵਿੱਚ ਦੇਖੋ ਜੇਕਰ ਦੋ ਘਾਤੀ ਸਮੀਕਰਨ देखो जी जो लैस दैन वाली कंडीशन आ जाती है इतों तो पता चल गया भी जीरो तो छोटी वैल्यू आऊगी तले पास छोटी आऊगी तो मतलब नैगेटिव आऊगी ठीक है जी जो नैगेटिव वैल्यू होंगी है तो मूल कदे भी वास्तविक नहीं होंगे मूल वास्तविक कदों होंगे जो थोड़े डिटरमीनेंट की जी वैल्यू है ग्रेटर दैन या इक्वल टू जीरो आ जाए ठीक है जी इत ग्रेटर दैन इक्वल टू जीरो होगा चलो अगला क्वेश्चन लेने हैं आप ऑप्शन की बन जूगा ऑप्शन बन जूगा गलत है अगला देखो 35 नंबर क्वेश्चन ਇਹਦੇ ਚ ਆਪਾਂ ਨੂੰ ਇੱਕ ਏਪੀ ਦਿੱਤੀ ਗਈ ਹੈ ਅਰਥਮੈਟਿਕ ਪ੍ਰੋਗਰੈਸ਼ਨ ਇਹਦੇ ਵਿੱਚ ਆਪਾਂ ਨੂੰ ਪੁੱਛਿਆ ਗਿਆ ਹੈ ਕਿ ਸਾਂਝਾ ਅੰਤਰ ਕੀ ਹੈ ਸਾਂਝਾ ਅੰਤਰ ਕੀ ਹੁੰਦਾ ਹੈ ਬੱਚਿਓ ਦੇਖੋ ਸਾਂਝਾ ਅੰਤਰ ਨੂੰ ਆਪਾਂ ਲਿਖਦੇ ਹੈਗੇ ਆ d ਦੇ ਨਾਲ ਡਿਫਰੈਂਸ ਠੀਕ ਹੈ ਡਿਫਰੈਂਸ ਇਜ਼ ਇਕੁਅਲ ਟੂ d ਇਜ਼ ਇਕੁਅਲ ਟੂ b ਮਾਈਨਸ a ਦੇਖੋ b ਕਿਹੜਾ ਹੁੰਦਾ ਆਹ ਪਹਿਲੀ ਵੈਲਿਊ ਨੂੰ a ਲਿਖਿਆ ਜਾਂਦਾ ਹੈ ਦੂਜੀ ਨੂੰ b ਲਿਖਿਆ ਜਾਂਦਾ ਹੈ ਠੀਕ ਹੈ ਐਸੇ ਤਰ੍ਹਾਂ ਹੀ ਅਗਲੀ ਵੈਲਿਊ ਮਤਲਬ ਪਿੱਛੇ ਜਿਹੜੀ ਸੈਕਿੰਡ ਨੰਬਰ ਵਾਲੀ ਵੈਲਿਊ ਹੁੰਦਾ ਉਹਦੇ ਚ ਪਹਿਲੇ ਨੰਬਰ ਵਾਲੀ ਵੈਲਿਊ ਨੂੰ ਮਾਈਨਸ ਕਰਨਾ ਹੁੰਦਾ ਹੁਣ ਦੇਖੋ ਇੱਥੇ b ਦੀ ਵੈਲਿਊ ਕਿੰਨੀ ਹੈ -1 ਔਰ a ਦੀ ਵੈਲਿਊ ਕਿੰਨੀ ਹੈ -5 ਇੱਥੇ ਤਾਂ ਦੇਖੋ ਇੱਕ ਪਹਿਲਾਂ ਹੀ ਮਾਈਨਸ ਪਿਆ ਇੱਕ a ਦੇ ਨਾਲ ਵੀ ਫਿਰ ਮਾਈਨਸ ਲੱਗ ਜੂਗਾ ਇਸ ਤਰ੍ਹਾਂ ਠੀਕ ਹੈ ਜੀ ਇੱਥੇ -1 ਤੇ +5 ਆ ਜਾਊਗਾ ਯਾਨੀ ਕਿ 4 आ जाएगा इतनी तो इन्होंने दसिया है कि सांझा अंतर 4 है जी बिल्कुल साडा भी सांझा अंतर 4 ही आ रहा है इस करके दा जड़ा आंसर बनूगा वह बिल्कुल सही है चलो अगला देखते हैं क्वेश्चन नंबर 36 इतने दिता गया है बिंदु ए 3 4 की मूल बिंदु तो दूरी 5 इकाई है ठीक है जी आप फाइंड आउट कर लें मूल बिंदु मैं थोड़ा दसिया 0 0 होंगे है तो जो भी इस तरह दूरी पुछ कही जाती है तो आप इतने डिस्टेंस फार्मूला लाने डिस्टेंस फार्मूला थोड़ा मैं पिछले दस के आई है कि होंगे है जी x2 - x1 का होल स्केयर प्लस y2 - y1 का होल स्केयर ठीक है जी इतने आजूगा थोड़ा जोड़ा है x2 कि है जी देखो इतने आह अपना x1 x2 है x1 y1 है सॉरी इतने आजूगा x2 - y2 आजूगा ठीक है x2 मतलब 3 - 0 का स्केयर प्लस इतने आजूगा 4 - 0 का होल स्केयर का फिर अंडर रूट भी लेना है ठीक है अंडर रूट लैके इतने बन जूगा 9 + 16 का अंडर रूट यानी कि 25 का अंडर रूट यानी कि 5 ठीक है बिल्कुल जी दूरी 5 है बिल्कुल दूरी 5 है तो यह ऑप्शन भी थोड़ा की बनूगा यह सही है ठीक है हुण देखो जी अगला पोर्शन देखते हैं क्वेश्चन नंबर 37 क्वेश्चन 37 दे विच कहा जाता है कि जो थीटा है ठीक है वह कह रहे हैं कि अगर तुम थीटा दे वधन दे नाल साइन थीटा का मुल भी वाधा है वह पूछ रहे हैं मान लो जी आप इतने थीटा 0 लिया ठीक है 0 डिग्री मैं थीटा ले लिया तो इतने मेरे को साइन 0 की वैल्यू कितनी होती है जी 0 होती है ठीक है हुण देखो मैं थीटा 30 डिग्री करता थोड़ा वधाता तो साइन 30 की डिग्री की वैल्यू कितनी होती है जी 1/2 इस तरह जो मैं होर वधा दूंगी तो साइन की वैल्यू होर वधदी जाऊगी ठीक है ऐसे तरह 60 आऊगा फिर 90 आऊगा तो साइन की वैल्यू 1 तक पहुंच जाती है ठीक है तो यदा मतलब देखो जो जिमें थीटा की वैल्यू तुम वधाई जा रहे हो साइन थीटा का मुल भी वाधा ही जा रहा है बिल्कुल जी वाधा जा रहा है इस करके थोड़ा यह जी स्टेटमेंट है बिल्कुल सही है यह सही आऊगा यद आंसर अगला देखो गोले का आयतन पता करने का सूत्र 4πr² है नहीं जी गोले के आयतन का सूत्र जोड़ा होंगे है 4/3πr³ होंगे है ठीक है जी आप सूत्र नहीं होंगे इस करके यह गलत है किसी घटना दे घटना ई की संभावना घटना ई नहीं की संभावना 0 होंगी है नहीं जी बिल्कुल नहीं देखो जी किसी घटना के होने की संभावना किसी भी घटना के ना होने की संभावना का जो आप जोड़ करते हैं दोवों का वो वैल्यू 1 होंगी है मतलब 1 तो आऊगी आऊगी देखो जी कोई भी घटना की वैल्यू 1
ਦੋਵਾਂ ਦੇ ਕੋਈ ਮੰਨ ਲਓ ਕੋਈ ਘਟਨਾ 5% ਹੋ ਰਹੀ ਹੈ ਤਾਂ ਦੂਜੀ 5% ਨਹੀਂ ਹੋ ਰਹੀ, ਉਹਨਾਂ ਦੋਵਾਂ ਨੂੰ ਜੋੜਾਂਗੇ ਤਾਂ ਇੱਕ ਹੀ ਬਣੂਗਾ। ਠੀਕ ਹੈ, ਇਸ ਤਰ੍ਹਾਂ ਦਾ ਹੈ ਇਹ ਕੁਐਸਚਨ। ਕੋਈ ਵੀ ਵੈਲਿਊ ਵੀ ਤੁਹਾਨੂੰ ਦਿੱਤੀਆਂ ਜਾ ਸਕਦੀਆਂ ਤਾਂ ਪੁੱਛਿਆ ਜਾ ਸਕਦਾ ਹੈ, ਇੱਕ ਤੁਹਾਨੂੰ ਦਿੱਤਾ ਜਾ ਸਕਦਾ, ਦੂਜਾ ਫਾਇੰਡ ਆਊਟ ਕਰੋ ਜਾਂ ਦੂਜਾ ਤੁਹਾਨੂੰ ਦਿੱਤਾ ਗਿਆ ਹੈ ਪਹਿਲਾਂ ਫਾਇੰਡ ਆਊਟ ਕਰੋ। ਇਸ ਤਰ੍ਹਾਂ ਤਾਂ ਉਹਦੀ ਵੈਲਿਊ ਜਿਹੜੀ 0 ਦੇ ਬਰਾਬਰ ਨਹੀਂ ਹੁੰਦੀ। ਆਪਾਂ ਨੂੰ ਹਮੇਸ਼ਾ ਆਹੀ ਫਾਰਮੂਲਾ ਯਾਦ ਰੱਖਣਾ ਹੈ। ਠੀਕ ਹੈ ਜੀ, ਇਹਦਾ ਆਂਸਰ ਆਊਗਾ ਗਲਤ ਹੈ। ਕਿਸੇ ਚੱਕਰ ਦੀਆਂ ਵੱਧ ਤੋਂ ਵੱਧ ਸਪਰਸ਼ ਰੇਖਾਵਾਂ ਹੋ ਸਕਦੀਆਂ ਹਨ, ਦੱਸੋ। ਕਿਸੇ ਚੱਕਰ ਦੀਆਂ ਵੱਧ ਤੋਂ ਵੱਧ 2 ਸਪਰਸ਼ ਰੇਖਾਵਾਂ ਹੋ ਸਕਦੀਆਂ ਹਨ, ਉਹਨਾਂ ਨੇ ਐਂ ਕਿਹਾ ਹੈ। ਕਿਸੇ ਚੱਕਰ ਦੀਆਂ ਵੱਧ ਤੋਂ ਵੱਧ 2 ਸਪਰਸ਼ ਰੇਖਾਵਾਂ ਹੋ ਸਕਦੀਆਂ ਹਨ, ਨਹੀਂ ਜੀ, ਕਿੰਨੀਆਂ ਹੀ ਹੋ ਸਕਦੀਆਂ ਹਨ। ਦੇਖੋ ਕਿਵੇਂ, ਆਹ ਦੇਖੋ ਚੱਕਰ ਹੈ। ਠੀਕ ਹੈ, ਮੰਨ ਲਓ ਮੈਂ ਇੱਥੇ ਸਪਰਸ਼ ਰੇਖਾ ਖਿੱਚਦੀ, ਇੱਕ ਇੱਥੇ ਖਿੱਚਦੀ, ਇੱਕ ਇੱਥੇ ਖਿੱਚਦੀ, ਇਸ ਤਰ੍ਹਾਂ ਤਾਂ ਮੈਂ ਪਤਾ ਨਹੀਂ ਇਨਫਿਨਿਟੀ ਕਿੰਨੀਆਂ ਹੀ ਸਪਰਸ਼ ਰੇਖਾਵਾਂ ਖਿੱਚ ਸਕਦੀ ਹਾਂ। ਠੀਕ ਹੈ, ਤਾਂ ਇਸ ਕਰਕੇ ਵੱਧ ਤੋਂ ਵੱਧ, ਵੱਧ ਤੋਂ ਵੱਧ ਨਹੀਂ, ਘੱਟ ਤੋਂ ਘੱਟ ਆਪਾਂ ਕਹਿ ਸਕਦੇ ਸੀ ਵੀ ਇੱਕ ਸਪਰਸ਼ ਰੇਖਾ ਹੋ ਸਕਦੀ ਹੈ, ਹਨਾ, ਇਸ ਤਰ੍ਹਾਂ ਦਾ ਹੋ ਸਕਦਾ, ਪਰ ਵੱਧ ਤੋਂ ਵੱਧ ਤਾਂ ਬਹੁਤ ਹੋ ਸਕਦੀਆਂ ਹੈ, ਇਸ ਕਰਕੇ ਇਹ ਸਟੇਟਮੈਂਟ ਵੀ ਗਲਤ ਹੈ। ਚਲੋ ਅਗਲਾ ਦੇਖਦੇ ਹਾਂ, ਕੁਐਸਚਨ ਨੰਬਰ 41। ਦੇਖੋ ਜੀ, ਹੁਣ ਇਹ ਵੀ ਉਸੇ ਤਰ੍ਹਾਂ ਦਾ ਕੁਐਸਚਨ ਹੈ। ਸਮੀਕਰਨ A1, ਦੇਖੋ ਜੀ, 2 ਸਮੀਕਰਨਾਂ ਤੁਹਾਨੂੰ ਇੱਥੇ ਦੇ ਰੱਖੀਆਂ ਹੈਗੀਆਂ, ਉਹਨਾਂ ਨੇ ਆਹ ਕੰਡੀਸ਼ਨ ਦੇ ਰੱਖੀ ਹੈ। ਠੀਕ ਹੈ, ਹੋਵੇ ਤਾਂ ਇਹਨਾਂ ਦਾ ਇੱਕ ਵਿਲੱਖਣ ਹੱਲ ਹੁੰਦਾ ਹੈ। ਠੀਕ ਹੈ, ਇੱਥੇ ਆਪਾਂ ਨੂੰ ਪੁੱਛਿਆ ਗਿਆ ਹੈ, ਮਤਲਬ ਦੱਸਿਆ ਗਿਆ ਹੈ ਕਿ ਇਹਨਾਂ ਦਾ ਇੱਕ ਵਿਲੱਖਣ ਹੱਲ ਹੁੰਦਾ ਹੈ। ਕੀ ਇਹ ਸਹੀ ਹੈ ਜਾਂ ਗਲਤ ਹੈ? ਇਹਦਾ ਮਤਲਬ ਜੀ ਹੈ, ਵਿਲੱਖਣ ਦਾ ਮਤਲਬ ਹੁੰਦਾ ਹੈ ਇੱਥੇ ਯੂਨੀਕ। ਠੀਕ ਹੈ ਜੀ, ਉਹਨਾਂ ਨੇ ਆਪਣੇ ਤੋਂ ਇਹ ਕਿਹਾ ਹੈ ਵੀ ਇਹਦਾ ਯੂਨੀਕ ਹੱਲ ਹੈ। ਠੀਕ ਹੈ, ਵਿਲੱਖਣ ਦਾ ਮਤਲਬ ਹੁੰਦਾ ਯੂਨੀਕ, ਨਹੀਂ ਜੀ ਗਲਤ ਹੈ। ਠੀਕ ਹੈ, ਇਹਦਾ ਇਹਦਾ ਕੋਈ ਸੋਲੂਸ਼ਨ ਨਹੀਂ ਹੁੰਦਾ। ਜਦੋਂ ਇਸ ਤਰ੍ਹਾਂ ਦੀ ਆ ਜਾਂਦੀ ਹੈ ਕੰਡੀਸ਼ਨ, ਉਦੋਂ ਆਪਣੇ ਕੋਲੇ ਨੋ ਸੋਲੂਸ਼ਨ ਹੁੰਦਾ ਹੈ, ਕੋਈ ਸੋਲੂਸ਼ਨ ਨਹੀਂ ਹੁੰਦਾ। ਠੀਕ ਹੈ ਬੱਚੋ, ਚਲੋ ਅਗਲਾ ਚੱਲਦੇ ਹਾਂ। 2/32 ਸਮੀਕਰਨ ਆਪਾਂ ਨੂੰ ਦੇ ਰੱਖੀ ਹੈ, ਜੇਕਰ ਉਹਨੇ ਕਿਹਾ ਹੈ ਵੀ ਉਹਦਾ ਡਿਟਰਮੀਨੈਂਟ ਗ੍ਰੇਟਰ ਦੈਨ 0 ਹੈ, 0 ਹੋਵੇ ਤਾਂ ਇਸ ਦੇ ਮੁੱਲ ਵਾਸਤਵਿਕ ਤੇ ਅਸਮਾਨ ਹੁੰਦੇ ਹਨ। ਦੇਖੋ, ਹਾਂਜੀ ਦੇਖੋ, ਆਪਣੇ ਸਮਾਨ ਕਦੋਂ ਹੁੰਦੇ ਆ? ਜਦੋਂ ਆਪਣੇ ਡਿਟਰਮੀਨੈਂਟ ਐਵੇਂ ਕਰਕੇ ਇਕੁਅਲ ਟੂ 0 ਆ ਜਾਂਦਾ, ਉਦੋਂ ਹੁੰਦੇ ਆ ਵਾਸਤਵਿਕ ਤੇ ਸਮਾਨ। ਇੱਥੇ ਜਦੋਂ ਗ੍ਰੇਟਰ ਦੈਨ 0 ਆ ਜਾਣ ਤਾਂ ਠੀਕ ਹੈ, ਵਾਸਤਵਿਕ ਹੁੰਦੇ ਆ ਪਰ ਅਸਮਾਨ ਹੁੰਦੇ ਆ, ਇਹ ਬਿਲਕੁਲ ਸਹੀ ਹੈ। ਅਗਲਾ ਦੇਖੋ, -5, -3, -1, 1, 3, ਇਸ ਤਰ੍ਹਾਂ ਦਾ ਆਪਾਂ ਨੂੰ ਇੱਕ ਏਪੀ ਦੇ ਰੱਖਿਆ ਹੈ। ਆਪਣੇ ਤੋਂ ਪੁੱਛਿਆ, ਆਪਾਂ ਨੂੰ ਦੱਸਿਆ ਗਿਆ ਹੈ ਕਿ ਜਿਹੜਾ ਉਹਦਾ ਅਗਲਾ ਪਦ ਹੈ, ਠੀਕ ਹੈ, ਅਗਲਾ ਪਦ ਹੈ ਉਹ ਕਿੰਨਾ ਹੈ? -5 ਹੈ। ਠੀਕ ਹੈ, ਆਪਾਂ ਦੇਖਦੇ ਹਾਂ ਵੀ ਇੱਥੇ ਕੀ ਆਉਣਾ ਚਾਹੀਦਾ ਹੈ। ਦੇਖੋ, ਇਹਨਾਂ ਦੋਵਾਂ ਦਾ ਆਪਾਂ ਜਦੋਂ ਡਿਫਰੈਂਸ ਕੱਢਦੇ ਹਾਂ ਤਾਂ ਇਹ ਆਪਣੇ ਕੋਲੇ ਕਿੰਨਾ ਆ ਜਾਂਦਾ ਹੈ? 2 ਦਾ। ਠੀਕ ਹੈ, ਇੱਧਰ ਦੇਖੋ ਡਿਫਰੈਂਸ ਪਤਾ ਹੈ ਨਾ ਬੱਚੋ? ਦੇਖੋ, D ਇਜ਼ ਇਕੁਅਲ ਟੂ B ਮਾਈਨਸ A ਹੁੰਦਾ ਹੈ, B ਮਾਈਨਸ A। B ਦੀ ਵੈਲਿਊ ਦੇਖੋ -3 ਹੈ, A ਦੀ ਵੈਲਿਊ -A। ਇੱਥੇ A ਦੀ ਵੈਲਿਊ ਪਹਿਲਾਂ ਹੀ ਮਾਈਨਸ ਦੇ ਵਿੱਚ ਹੈ ਤਾਂ ਕਰਕੇ ਇੱਥੇ ਪਲੱਸ ਆ ਗਿਆ। ਠੀਕ ਹੈ, ਇੱਥੇ ਆਪਣਾ ਡਿਫਰੈਂਸ ਦੇਖੋ 2 ਦਾ ਆ ਰਿਹਾ ਹੈ। ਹੁਣ ਅਗਲਾ ਦੇਖ ਲਓ, ਦੂਸਰਾ, ਉੱਥੇ ਦੇਖੋ ਡਿਫਰੈਂਸ ਕਿੰਨਾ ਆ ਜਾਊਗਾ? -1 ਤੇ +3, ਇੱਥੇ ਵੀ 2 ਦਾ ਆ ਰਿਹਾ ਹੈ। ਹੁਣ ਇਸ ਤਰ੍ਹਾਂ 2-2 ਦਾ ਡਿਫਰੈਂਸ ਚੱਲਦਾ ਜਾ ਰਿਹਾ ਹੈ, ਇੱਥੇ ਵੀ 2 ਦਾ ਹੈ, ਇਹਦਾ ਮਤਲਬ ਇੱਥੇ ਵੀ 2 ਦਾ ਡਿਫਰੈਂਸ ਹੀ ਆਊਗਾ। ਯਾਨੀ ਕਿ ਅਗਰ ਮੈਂ ਇੱਥੇ 2 ਨੂੰ ਪਲੱਸ ਕਰਦਾ ਤਾਂ ਆਪਣੇ ਕੋਲੇ ਅਗਲੀ ਵੈਲਿਊ ਜਿਹੜੀ ਹੈ +5 ਆਊਗੀ, ਇੱਥੇ ਪਲੱਸ ਦੀ ਵੈਲਿਊ ਆਊਗੀ। ਠੀਕ ਹੈ ਬੱਚੋ, ਇਹਨਾਂ ਨੇ ਆਪਾਂ ਨੂੰ 5 ਦਾ ਦੇ ਰੱਖਿਆ ਪਰ ਮਾਈਨਸ ਦਾ ਦੇ ਰੱਖਿਆ, ਮਤਲਬ ਨੈਗੇਟਿਵ ਦੇ ਰੱਖਿਆ, ਇਹਦਾ ਮਤਲਬ ਇਹ ਗਲਤ ਹੈ। ਠੀਕ ਹੈ, ਇੱਥੇ ਪਲੱਸ ਦਾ 5 ਆਉਣਾ ਸੀ। ਹੁਣ ਆਪਾਂ ਦੇਖੋ, ਬਿੰਦੂ ਦੇ ਰੱਖਿਆ P0A। ਠੀਕ ਹੈ, ਵਾਈ ਧੁਰੀ ਤੇ ਸਥਿਤ ਹੈ, ਬਿਲਕੁਲ ਜੀ। ਦੇਖੋ ਇਸ ਤਰ੍ਹਾਂ ਹੈ, ਇਹ ਆਪਣਾ 0 ਪੁਆਇੰਟ ਹੈ ਤੇ ਇਹ ਆਪਣਾ, ਦੇਖੋ ਜਦੋਂ ਆਹ ਵਾਲਾ ਕੋਆਰਡੀਨੇਟ ਹੈ ਇਹ ਵਾਈ ਕੋਆਰਡੀਨੇਟ ਹੈ, ਇਹ ਐਕਸ ਕੋਆਰਡੀਨੇਟ ਹੈ, ਮਤਲਬ ਐਕਸ ਦੀ ਵੈਲਿਊ ਤਾਂ 0 ਹੈ, ਵਾਈ ਦੀ ਵੈਲਿਊ A ਹੈ। ਠੀਕ ਹੈ ਜੀ, ਇਹ ਹੁਣ ਦੇਖੋ ਕਿਹੜੀ ਲਾਈਨ ਤੇ ਹੈ? ਇਹ ਵਾਈ ਆਪਣਾ ਕੋਆਰਡੀਨੇਟ ਹੁੰਦਾ ਹੈ, ਵਾਈ ਧੁਰੇ ਹੁੰਦਾ ਹੈ। ਠੀਕ ਹੈ, ਤੇ ਇਹਦੇ ਤੇ ਆਪਣਾ ਆਹ ਵੈਲਿਊ ਜਿਹੜੀ ਹੈ ਉਹ ਇਹਦੇ ਤੇ ਆਉਂਦੀ ਹੈ, ਇਹਦੇ ਤੇ ਸਥਿਤ ਹੈ। ਠੀਕ ਹੈ, ਤੇ ਬਿਲਕੁਲ ਸਹੀ ਹੈ ਆਪਣਾ ਆਪਸ਼ਨ। ਅੱਗੇ ਦੇਖੋ, ਸਾਈਨ A ਕੋਣ A ਅਤੇ ਸਾਈਨ ਦਾ ਗੁਣਨਫਲ ਹੁੰਦਾ? ਨਹੀਂ ਜੀ, ਬਿਲਕੁਲ ਨਹੀਂ, ਇਹ ਕਿਸੇ ਦੇ ਚੀਜ਼ਾਂ ਦਾ ਗੁਣਨਫਲ ਨਹੀਂ ਹੁੰਦਾਗਾ, ਇਹ ਇਹਦੇ ਨਾਲ ਲੱਗਿਆ ਹੋਇਆ ਕੋ ਐਂਗਲ ਹੁੰਦਾ ਹੈ, ਸਾਈਨ ਥੀਟਾ। ਠੀਕ ਹੈ ਜੀ, ਅਗਲਾ ਦੇਖੋ, ਸ਼ੰਕੂ ਦੀ ਵਕਰ ਸਤਾ ਦਾ ਖੇਤਰਫਲ ਪਤਾ ਕਰਨ ਦਾ ਸੂਤਰ ਕੀ ਹੈ? ਸ਼ੰਕੂ ਦੀ ਵਕਰ ਸਤਾ ਦਾ ਕੀ ਹੈ ਨੀ, ਆਪਾਂ ਨੂੰ ਦੇ ਰੱਖਿਆ, ਸੋਰੀ, ਸ਼ੰਕੂ ਦੀ ਵਕਰ ਸਤਾ ਦਾ ਖੇਤਰਫਲ ਪਤਾ ਕਰਨ ਦਾ ਸੂਤਰ ਇਹ ਹੈ। ਉਹਨਾਂ ਨੇ ਕਿਹਾ ਨਹੀਂ, ਬਿਲਕੁਲ ਨਹੀਂ, ਇਹ ਨਹੀਂ ਗਾ। ਕੀ ਹੁੰਦਾ ਜੀ? π r² ਹੁੰਦਾ ਹੈ। ਇੱਥੇ ਸਿੱਕੇ, ਇੱਥੇ 47 ਨੰਬਰ ਕੁਐਸਚਨ ਦੇਖੋ, ਇੱਕ ਸਿੱਕੇ ਨੂੰ ਹਵਾ ਵਿੱਚ ਉਛਾਲਿਆ ਜਾਂਦਾ ਹੈ ਤਾਂ ਚਿੱਤ ਆਉਣ ਦੀ ਸੰਭਾਵਨਾ ਕੀ ਹੁੰਦੀ ਹੈ? ਦੇਖੋ, ਹੈਡ ਜਾਂ ਟੇਲ, 2 ਚੀਜ਼ਾਂ ਹੀ ਆਉਂਦੀਆਂ ਹੈ। ਠੀਕ ਹੈ, ਜਾਂ ਤਾਂ ਹੈਡ ਆ ਜਾਊਗਾ ਇੱਕ ਵਾਰੀ, ਜਾਂ ਇੱਕ ਵਾਰੀ ਟੇਲ ਆ ਜਾਊਗਾ। ਠੀਕ ਹੈ, ਤਾਂ ਜਿਹੜੀ ਟੋਟਲ ਹੈ, ਟੋਟਲ ਪ੍ਰੋਬੈਬਿਲਿਟੀ ਆਪਣੀ ਕਿੰਨੀ ਹੈ? ਇੱਥੇ ਟੋਟਲ ਪ੍ਰੋਬੈਬਿਲਿਟੀ, ਟੋਟਲ ਜਿਹੜਾ ਹੋਣ ਦੀ ਸੰਭਾਵਨਾ ਕਿੰਨੀ ਹੈ?
ਉਹ ਕਿੰਨੀ ਹੈਗੀ 2 ਹੈ ਟੋਟਲ ਲੇਕਿਨ ਆਪਣੇ ਤੋਂ ਇੱਕ ਚੀਜ਼ ਪੁੱਛੀ ਹੈ ਇੱਕ ਤਾਂ ਇੱਕ ਵਾਰੀ ਹੀ ਆਊਗਾ ਇਹਨਾਂ ਦੋਵਾਂ ਚੋਂ ਇੱਕ ਵਾਰੀ ਹੀ ਚੇਤਾ ਜੂਗਾ ਜਾਂ ਬਟ ਆ ਜੂਗਾ ਹਨਾ ਹੈਡ ਆ ਜੂਗਾ ਜਾਂ ਟੇਲ ਆ ਜੂਗਾ ਠੀਕ ਹੈ ਤਾਂ 1/2 ਹੁੰਦੀ ਹੈ ਇਹ ਬਿਲਕੁਲ ਸਹੀ ਹੈ ਇੱਕ ਚੱਕਰ ਦੀਆਂ ਵੱਧ ਤੋਂ ਵੱਧ 2 ਸਮਾਂਤਰ ਰੇਖਾਵਾਂ ਹੋ ਸਕਦੀਆਂ ਹਨ ਉਹਨਾਂ ਨੇ ਪੁੱਛਿਆ ਇੱਕ ਚੱਕਰ ਦੀਆਂ ਵੱਧ ਤੋਂ ਵੱਧ 2 ਸਮਾਂਤਰ ਰੇਖਾਵਾਂ ਇਹ ਦੇਖੋ ਚੱਕਰ ਹੈ ਵੱਧ ਤੋਂ ਵੱਧ 2 ਸਮਾਂਤਰ ਰੇਖਾਵਾਂ ਪੁੱਛੇ ਹੁਣ ਆਪਾਂ ਨੂੰ ਉਹਨਾਂ ਨੇ ਸਪਰਸ਼ੀ ਰੇਖਾ ਨਹੀਂ ਪੁੱਛੀ ਹੈਗੀਆਂ ਸਮਾਂਤਰ ਰੇਖਾ ਪੁੱਛੀ ਹੈ ਠੀਕ ਹੈ ਦੇਖੋ ਸਮਾਂਤਰ ਰੇਖਾ ਕਿਵੇਂ ਕੱਢਾਂਗੇ ਮੰਨ ਲਓ ਜੀ ਮੈਂ ਇੱਕ ਰੇਖਾ ਇੱਥੇ ਲੈ ਲਈ ਠੀਕ ਹੈ ਇੱਕ ਇੱਥੇ ਲੈ ਲਈ ਬਿਲਕੁਲ ਇਹਦੇ ਸਮਾਂਤਰ ਆ ਜੂਗੀ ਠੀਕ ਹੈ ਵੱਧ ਤੋਂ ਵੱਧ 2 ਹੀ ਹੋ ਸਕਦੀ ਹੈ ਜੀ ਬਿਲਕੁਲ ਸਹੀ ਹੈ ਠੀਕ ਹੈ ਜੀ 2 ਸਮਾਂਤਰ ਰੇਖਾਵਾਂ ਹੋ ਸਕਦੀਆਂ ਹਨ ਇਹ ਬਿਲਕੁਲ ਸਹੀ ਹੈ ਅੱਗੇ ਚੱਲਦੇ ਹਾਂ ਆਪਣਾ ਕੁਐਸਚਨ ਨੰਬਰ 49 ਤੇ ਦੇਖੋ ਇਹ ਵੀ ਕੁਐਸਚਨ ਉਸੇ ਨਾਲ ਮਿਲਦਾ ਜੁਲਦਾ ਹੈ ਆਪਾਂ ਨੂੰ ਉਹੀ 2 ਇਕੁਏਸ਼ਨਾਂ ਦੇ ਰੱਖੀਆਂ ਹਨ ਔਰ ਇਹਦੇ ਵਿੱਚ ਆਪਣੇ ਤੋਂ ਪੁੱਛਿਆ ਗਿਆ ਹੈ ਕਿ ਜਿਹੜਾ ਇਹ A1 upon A2 ਠੀਕ ਹੈ ਇਸ ਤੋਂ ਸੇਮ B1 ਓਵਰ B2 ਇਜ਼ ਇਕੁਅਲ ਟੂ C ਇਜ਼ ਨਾਟ ਇਕੁਅਲ ਟੂ C1 ਓਵਰ C2 ਹੋਵੇ ਤਾਂ ਇਹਨਾਂ ਦਾ ਕੋਈ ਹੱਲ ਨਹੀਂ ਹੁੰਦਾ ਹਾਂਜੀ ਬਿਲਕੁਲ ਇਹਨਾਂ ਦਾ ਕੋਈ ਵੀ ਸੋਲੂਸ਼ਨ ਨਹੀਂ ਹੁੰਦਾ ਮੈਂ ਤੁਹਾਨੂੰ ਪਿੱਛੇ ਵੀ ਦੱਸਿਆ ਹੈ ਜਦੋਂ ਇਸ ਤਰ੍ਹਾਂ ਦੀ ਕੰਡੀਸ਼ਨ ਆ ਜਾਂਦੀ ਹੈ ਉਦੋਂ ਆਪਣੇ ਕੋਲੇ ਨੋ ਸੋਲੂਸ਼ਨ ਆਨਸਰ ਹੁੰਦਾ ਹੈ ਇਹ ਬਿਲਕੁਲ ਸਹੀ ਹੈ ਠੀਕ ਹੈ ਜੀ ਇਹਨਾਂ ਨੇ ਇਹੀ ਕਿਹਾ ਕਿ ਕੋਈ ਹੱਲ ਨਹੀਂ ਹੁੰਦਾ ਠੀਕ ਹੈ ਨਹੀਂ ਹੁੰਦਾ ਜੀ ਬਿਲਕੁਲ ਨਹੀਂ ਹੁੰਦਾ ਆਪਾਂ ਨੂੰ ਅੱਗੇ ਫਿਰ ਉਹੀ ਉਸੇ ਤਰ੍ਹਾਂ ਦਾ ਹੀ ਇੱਕ ਇਕੁਏਸ਼ਨਾਂ ਦੇ ਰੱਖੀਆਂ ਹੈ ਹੋਵੇ ਤਾਂ ਉਹਨਾਂ ਨੇ ਪੁੱਛਿਆ ਇਹਨਾਂ ਦਾ ਵਿਲੱਖਣ ਹੱਲ ਹੁੰਦਾ ਹੈ ਜੀ ਨਹੀਂ ਇਹਨਾਂ ਦਾ ਤਾਂ ਕੋਈ ਵੀ ਸੋਲੂਸ਼ਨ ਨਹੀਂ ਹੁੰਦਾ ਜਦੋਂ ਇਹ ਨਾਟ ਇਕੁਅਲ ਟੂ 0 ਆ ਜਾਂਦੀਆਂ ਇਹਨਾਂ ਦਾ ਕੋਈ ਸੋਲੂਸ਼ਨ ਨਹੀਂ ਹੁੰਦਾ ਕਿਉਂਕਿ ਇਹ ਦੋਵੇਂ ਪੈਰਲਲ ਲਾਈਨਸ ਹੁੰਦੀਆਂ ਹੈ ਠੀਕ ਹੈ ਇਹਨਾਂ ਦਾ ਵਿਲੱਖਣ ਹੱਲ ਵਿਲੱਖਣ ਮਤਲਬ ਯੂਨੀਕ ਯੂਨੀਕ ਹੱਲ ਇੱਥੇ ਨਹੀਂ ਹੁੰਦਾ ਠੀਕ ਹੈ ਇਹ ਗਲਤ ਹੈ ਠੀਕ ਹੈ ਆਪਾਂ ਨੂੰ ਇਕੁਏਸ਼ਨ ਦੇ ਰੱਖੀ ਹੈ ਆਲੇਖ ਦਾ ਰੇਖਾ ਹੈ ਜੋ ਵਾਈ ਧੁਰੇ ਦੇ ਸਮਾਂਤਰ ਹੈ ਇਹ ਆਪਾਂ ਕੁਐਸਚਨ ਪਿੱਛੇ ਵੀ ਕਰਕੇ ਆਏ ਹਾਂ ਠੀਕ ਹੈ ਜੀ ਇੱਥੇ ਆਪਾਂ ਡਾਇਗਰਾਮ ਬਣਾ ਲੈਂਦੇ ਹਾਂ ਉੱਥੇ ਦੇਖੋ ਜੀ ਐਕਸ ਤੁਸੀਂ ਵਾਈ ਦੀ ਵੈਲਿਊ ਰੱਖੀ ਜਾਇਆ ਕਰੋ ਵਾਈ ਦੀ ਵੈਲਿਊ 1 ਆ ਗਈ ਤੇ ਐਕਸ ਦੀ ਕਿੰਨੀ ਆ ਜੂਗੀ 2 ਆ ਜੂਗੀ ਬਸ ਇੱਥੇ ਵਾਈ ਦੀ ਵੈਲਿਊ ਰੱਖੀ ਚਲੋ ਤੇ ਸੌਰੀ ਐਕਸ ਦੀ ਵੈਲਿਊ ਪੁੱਟ ਕਰ ਦਿਓ ਤੇ ਵਾਈ ਦੀ ਵੈਲਿਊ ਆਈ ਜਾਊਗੀ ਇਸੇ ਤਰ੍ਹਾਂ ਕਰ ਲਓ ਐਕਸ ਦੀ ਵੈਲਿਊ ਇੱਥੇ 1 ਰੱਖ ਦਿਓ ਤੇ ਵਾਈ ਦੀ ਕਿੰਨੀ ਆ ਗਈ 2 ਠੀਕ ਹੈ ਇਸੇ ਤਰ੍ਹਾਂ ਐਕਸ ਦੀ ਵੈਲਿਊ ਆਪਾਂ 2 ਰੱਖਤੀ ਹਨਾ ਤੇ ਵਾਈ ਦੀ ਵੈਲਿਊ ਕਿੰਨੀ ਬਣ ਗਈ 4 ਬਸ ਇੱਥੇ ਰੱਖਣੀ ਹੈ ਐਕਸ ਦੀ ਵੈਲਿਊ 1 ਰੱਖਤੀ ਠੀਕ ਹੈ ਜੀ ਵਾਈ ਦੀ ਵੈਲਿਊ ਬਣ ਗਈ 2 ਐਕਸ ਦੀ ਵੈਲਿਊ ਇਹ ਫਿਰ ਇੱਥੇ ਜਾ ਕੇ ਮਿਲ ਜੂਗਾ ਨਾ ਇਸ ਤਰ੍ਹਾਂ ਅਗਰ ਆਪਾਂ ਐਕਸ ਦੀ ਵੈਲਿਊ 2 ਰੱਖਤੀ ਠੀਕ ਹੈ ਇੱਥੇ ਵਾਈ ਦੀ ਵੈਲਿਊ ਕਿੰਨੀ ਆ ਜੂਗੀ 4 ਮੰਨ ਲਓ ਇੱਥੇ 4 ਹੈ ਇਸ ਤਰ੍ਹਾਂ 4 ਆ ਜੂ ਤੋ ਇਹ ਇਸ ਤਰ੍ਹਾਂ ਬਣੂਗੀ ਲਾਈਨ ਇੱਕ ਠੀਕ ਹੈ ਤੇ ਇਹ ਜਿਹੜੀ ਹੈ ਵਾਈ ਧੁਰੇ ਦੇ ਸਮਾਂਤਰ ਹੈ ਨਹੀਂ ਬਿਲਕੁਲ ਨਹੀਂ ਗਲਤ ਹੈ ਇਹ ਕਿਸੇ ਦੇ ਸਮਾਂਤਰ ਵੀ ਨਹੀਂ ਨਾ ਐਕਸ ਦੇ ਹੈ ਤੇ ਨਾ ਵਾਈ ਦੇ ਸਮਾਂਤਰ ਹੈ ਠੀਕ ਹੈ ਹੁਣ ਦੇਖੋ ਜੇਕਰ ਆਪਾਂ ਨੂੰ ਦੇ ਰੱਖਿਆ ਹੈ ਆਹ ਸਮੀਕਰਨ ਹੈ ਦੇ ਮੂਲ ਵਾਸਤਵਿਕ ਹੋਣ ਤਾਂ ਆ ਹੁੰਦਾ ਹੈ ਹਾਂਜੀ ਜਦੋਂ ਮੂਲ ਵਾਸਤਵਿਕ ਦੀ ਗੱਲ ਆ ਜਾਂਦੀ ਹੈ ਤਾਂ ਬਿਲਕੁਲ ਡਿਟਰਮੀਨੈਂਟ ਗ੍ਰੇਟਰ ਦੈਨ ਇਕੁਅਲ ਟੂ 0 ਹੀ ਹੁੰਦਾ ਹੈ ਉਦੋਂ ਹੀ ਆਪਣੇ ਮੂਲ ਵਾਸਤਵਿਕ ਬਣਦੇ ਆ ਅਗਲਾ ਕੁਐਸਚਨ ਦੇਖੋ 2 ਘਾਤੀ ਸਮੀਕਰਨ ਆਪਾਂ ਨੂੰ ਦੇ ਰੱਖੀ ਹੈ ਜੇਕਰ ਇਹਦਾ ਡਿਟਰਮੀਨੈਂਟ ਗ੍ਰੇਟਰ ਦੈਨ 0 ਹੋਵੇ ਤਾਂ ਇਸ ਦੇ ਮੂਲ ਵਾਸਤਵਿਕ ਤੇ ਅਸਮਾਨ ਹੁੰਦੇ ਹੈ ਦੇਖੋ ਸਮਾਨ ਕਦੋਂ ਹੁੰਦੇ ਆ ਜਦੋਂ ਆਪਣਾ ਇਹਦਾ ਡਿਟਰਮੀਨੈਂਟ 0 ਦੇ ਬਰਾਬਰ ਵੀ ਹੋਵੇ ਇੱਥੇ ਸਿਰਫ ਗ੍ਰੇਟਰ ਦੈਨ ਹੈ ਬਿਲਕੁਲ ਤਾਂ ਉਹ ਵਾਸਤਵਿਕ ਤੇ ਅਸਮਾਨ ਹੁੰਦੇ ਆ ਇਹ ਵੀ ਬਿਲਕੁਲ ਸਹੀ ਆਨਸਰ ਹੈ ਤੁਹਾਡਾ ਅਗਲਾ ਦੇਖੋ 53 ਨੰਬਰ ਕੁਐਸਚਨ ਜੇਕਰ 2 ਘਾਤੀ ਸਮੀਕਰਨ ਦੇ ਰੱਖੀ ਹੈ ਉਹਦੇ ਵਿੱਚ ਇਹ ਲੈਸ ਦੈਨ ਹੁੰਦਾ ਹੈ ਤਾਂ ਇਸ ਦੇ ਮੂਲ ਜਿਹੜੇ ਹੈ ਵਾਸਤਵਿਕ ਹੁੰਦੇ ਹੈ ਨਹੀਂ ਗਲਤ ਇਸ ਦੇ ਮੂਲ ਇਮੇਜਿਨਰੀ ਹੋ ਜਾਣਗੇ ਆਪਾਂ ਨੂੰ ਸਿਰਫ ਨੈਗੇਟਿਵ ਵੈਲਿਊਜ਼ ਮਿਲਣਗੀਆਂ ਇੱਥੇ ਤੇ ਨੈਗੇਟਿਵ ਵੈਲਿਊਜ਼ ਕਦੇ ਵੀ ਵਾਸਤਵਿਕ ਨਹੀਂ ਹੁੰਦੀਆਂ ਠੀਕ ਹੈ ਰੀਅਲ ਨਹੀਂ ਹੁੰਦੀਆਂ ਹੈਗੀਆਂ ਚਲੋ ਅਗਲਾ ਚਲਦੇ ਹਾਂ ਆਪਾਂ ਨੈਕਸਟ ਕੁਐਸਚਨ 54 ਨੰਬਰ ਤੇ ਕਿਸੇ ਅੰਕ ਗਣਿਤਕ ਲੜੀ ਦਾ ਐਨਵਾਂ ਪਦ ਇੰਨਾ ਹੋਵੇ ਤਾਂ ਇਸ ਦਾ 10ਵਾਂ ਪਦ 30 ਹੋਵੇਗਾ ਚੈੱਕ ਕਰ ਲੈਣੇ ਆ ਕੀ ਆ ਰਿਹਾ ਹੈ ਇੱਥੇ 10 ਲਿਖੋ ਜੀ 2 + 3 * 10 ਇਹ ਤਾਂ ਜੀ 32 ਬਣ ਗਿਆ ਸਾਡਾ ਤਾਂ 30 ਆਣਾ ਚ ਇਹਨਾਂ ਦਾ ਤਾਂ 30 ਆ ਰਿਹਾ ਸਾਡਾ ਤਾਂ 32 ਆ ਰਿਹਾ ਮਤਲਬ ਗਲਤ ਹੈ ਇਹ ਸਟੇਟਮੈਂਟ ਵੀ ਇਹਨਾਂ ਦੀ ਗਲਤ ਹੈ ਕਿਸੇ ਅੰਕ ਗਣਿਤ ਦੀ ਲੜੀ ਦਾ ਐਨਵਾਂ ਪਦ ਇੰਨਾ ਹੋਵੇ ਤਾਂ 10ਵਾਂ ਪਦ 50 ਹੋਵੇਗਾ ਫਿਰ ਇੱਥੇ ਰੱਖੋ ਜੀ 10 ਤੇ ਇੱਥੇ ਆ ਜਾਏਗਾ ਤੁਹਾਡਾ ਕਿੰਨਾ ਆ ਜਾਏਗਾ ਮਾਈਨਸ ਦਾ ਇਹ ਤਾਂ 41 ਨੈਗੇਟਿਵ ਇਹ ਤਾਂ ਬਿਲਕੁਲ ਗਲਤ ਹੈ ਜੀ ਇਹਨਾਂ ਦੀ ਸਟੇਟਮੈਂਟ ਠੀਕ ਹੈ ਜੀ ਬਸ ਜਿਵੇਂ ਵੀ ਜਦੋਂ ਵੀ ਇਸ ਤਰ੍ਹਾਂ ਦਾ ਕੁਐਸਚਨ ਆਉਂਦਾ ਹੈ ਤੁਸੀਂ ਸਿਰਫ ਇੱਥੇ ਵੈਲਿਊ ਆਹ ਜਿਹੜਾ ਹੈ ਸੋਰੀ ਐਨਵਾਂ ਪਦ ਹੈ ਜਿਹੜਾ ਉਹ ਐਨ ਦੀ ਵੈਲਿਊ ਹੁੰਦੀ ਹੈ ਠੀਕ ਹੈ ਉਹ ਇਸ ਇਕੁਏਸ਼ਨ ਦੇ ਵਿੱਚ ਰੱਖਣੀ ਹੈ ਔਰ ਤੁਹਾਨੂੰ ਆਨਸਰ ਮਿਲ ਜੂਗਾ ਕਿਸੇ ਅੰਕ ਗਣਿਤ ਦਾ ਲੜੀਵਾਂ ਐਨਵਾਂ ਪਦ ਇੰਨਾ ਹੋਵੇ ਤਾਂ ਇਸ ਦਾ 10ਵਾਂ ਜਿਹੜਾ ਪਦ ਹੈ ਉਹ -41 ਹੋਏਗਾ ਸੇਮ ਹੈ ਜੀ ਦੇਖੋ ਆਹ ਵਾਲੀ ਸਟੇਟਮੈਂਟ ਤੇ ਆਹ ਵਾਲੀ ਸਟੇਟਮੈਂਟ ਬਿਲਕੁਲ ਸੇਮ ਹੈ ਇੱਥੇ ਆਪਾਂ ਬਸ ਉਹੀ 10 ਰੱਖਣਾ ਸੀਗਾ 10 ਰੱਖ ਕੇ ਤੇ ਬਿਲਕੁਲ ਜੀ ਸਾਡੀ 네ਗੇਟਿਵ ਵੈਲਿਊ ਆ ਰਹੀ ਹੈ ਮਾਈਨਸ ਦਾ 41 ਆ ਰਿਹਾ ਹੈ ਇਹ ਬਿਲਕੁਲ ਤੁਹਾਡਾ ਸਹੀ ਆਨਸਰ ਹੈ।
चलो जी अगला क्वेश्चन लेने हैं। मूल बिंदु दे निर्देश अंक 0 0 होंगे है। बिल्कुल सही है जी, मूल बिंदु अपना ओरिजिन पॉइंट होंगे है, ठीक है। ओरिजिन नु कहते हैं मूल बिंदु, तो 0 0 ही होंगे है। बिंदु पी ए ते वाई, 0 ते ए, ठीक है। देखो आ एक्स कोऑर्डिनेट है, 0 ते आह वाई कोऑर्डिनेट है, यह वाई धुरी ते स्थित है। हाँ जी देखो 0 इत्थे है, एक्स वाई दे वैल्यू आ सी ए, यह केड़ा बन रहा है अपना कोऑर्डिनेट, वाई कोऑर्डिनेट। इहदा आंसर बिल्कुल सही है, यह स्टेटमेंट थोड़ी सही है। अगला बिंदु देखो 3 4 तो मूल बिंदु की दूरी 5 इकाई है। हाँ जी बिल्कुल, ये अपने रिपीट हुए हुए क्वेश्चन है, आप हमने करके आए हैं, ठीक है जी। ता करके देखो फिर एक बार रिपीट हो गया, तो आप कढ़ सकते हैं डिस्टेंस फार्मूला लावांगे। इतने 3 - 0 मूल बिंदु तो क्या गया, यानी कि अपनी 0 0 तो क्या गया है, 3 - 0 का स्क्वेयर प्लस 4 - 0 का स्क्वेयर, यानी कि इतने 9 इतने आ जाऊगा प्लस 16 का अंडर रूट, यानी कि 25 का अंडर रूट बराबर 5, ठीक है जी। ये बिल्कुल स्टेटमेंट इन्हों की सही है। 10a का मूल हमेशा 1 तो घट होंगे है, नहीं 1 तो घट नहीं होंगे 10a का मूल, तो यानी कि 10 45 की अगर आप गल करिए तो वह वैल्यू 1 भी होंगी है, और अगर आप अगे चलीए तो यदि वैल्यू आपको अंडर रूट 3 भी मिलती है, ठीक है जी, इनफिनिटी भी मिलती है। तो करके जो 10a का मूल है 1 तो घट होंगे है, नहीं गलत है। कोस ए दे कोस सीकेंट का संक्षेप रूप है, नहीं जी ए की है, ए सीकेंट का है, कल्ले सीकेंट का, कोस सीकेंट का संक्षेप रूप नहीं है, ये भी गलत है जी। थीटा दे वजन ना साइन थीटा का मूल वाधा है, हाँ जी बिल्कुल वाधा है, रखी चलो जी थीटा की वैल्यू 0 रखो, साइन 0 की वैल्यू, साइन 0 की वैल्यू 0, थीटा की वैल्यू आप 30 रख लेंगे, साइन 30 की वैल्यू कितनी होती है जी 1/2, ठीक है जी। थीटा की वैल्यू 60 रख के देख लो, साइन 60 की वैल्यू कितनी होती है जी अंडर रूट 3/2, तो इस करके जिम्मे जिम्मे थीटा की वैल्यू तुम बधाई जाओगे, साइन थीटा की वैल्यू वधदी, मुल वधदा ही जाता है, इस करके यह बिल्कुल सही क्वेश्चन है थोड़ा। अगे देखो गोले का आयतन पता करने का सूत्र की होंगे है, नहीं जी आ गोले के आयतन का पता करने का सूत्र नहीं होंगे है, गोला स्फीयर होंगे है, स्फीयर के 4/3 πr³ होंगे है, गोले के आयतन का सूत्र पता करने का फार्मूला, एक गलत है थोड़ा स्टेटमेंट। शंकु की वक्र सतह का खेत्रफल पता करने का सूत्र आ होंगे है, नहीं जी πr² होंगे है जी, ठीक है जी, यह गलत है। शंकु की होंगे जी कोण, वक्र सतह का क्षेत्रफल यानी कि थले इस तरह बनया होंगे ना जरा एदा। चलो गोले का आयतन पता करने का सूत्र की होंगे है, गोले के आयतन का, ठीक है जी, वह देखो ऊपर भी आपां कीता है, गोले के आयतन का पता करने का सूत्र 62 नंबर 64 नंबर सेम है जी, ठीक है, 4/3 πr³ गलत, ठीक है जी। जेकर पीई नोट मतलब ई नहीं है, नहीं होने की संभावना दर्शाता है, तो पीई प्लस पीई नोट इज इक्वल टू 1 होगा, ठीक है, ये सही है, बिल्कुल सही है जी, मैं थोड़ा दस रखी है कंडीशन, ठीक है जी, ये होने की ना होने की संभावना का जो आप प्लस करते हो 1 ही आना चाहिए, ये कंडीशन होंगी है प्रोबेलिटी की, ठीक है जी। किसी संभव घटना की संभावना 0 होंगी है, नहीं किसी संभव घटना की संभावना 1 होंगी है, ठीक है जी, ये भी गलत है थोड़ी स्टेटमेंट। चलो आप अगले क्वेश्चन से चलते हैं। इतने देखो एक सिक्के हवा में उछालिया जाता है तो चित आने की संभावना कितनी होती है, हेड आऊगा या टेल आऊगा, ठीक है जी, चित आऊगा या पट आऊगा, ठीक है, एक यू कि हो सकती है जी 1/2 होंगी है, हाँ जी बिल्कुल सही है 1/2 होंगी है। बाहरी बिंदु तो चक्कर से वध तो वध दो स्पर्श रेखावां खिंचियां जा सकदियां हैं, बाहरी बिंदु लै लिया जी, इतने कोई सर्कल है वो आप स्पर्श रेखा खिंचनी है जी, वध तो वध दो ही खिंचिया जा सकदियां, ठीक है, एक इतने आजगी जी एक इधर आजगी, ठीक है, ये बिल्कुल सही है। एक चक्कर दियां वध तो वध दो समांतर रेखावां हो सकदियां हन, हाँ जी वध तो वध इहदियां दो ही समांतर रेखावां हो सकदियां, देखो इस तरह पैरलर लाइन, ठीक है जी, जिथे भी करोंगे जी इहदी पैरलर लाइन दो ही हो सकदी, इहदू ज्यादा नहीं, सही। किसी चक्कर दियां वध तो वध दो स्पर्श रेखावां हो सकदियां हन, किसी चक्कर दियां वध तो वध दो स्पर्श रेखावां हो सकदियां हन, आ जी आ भी क्वेश्चन थोड़ा रिपीट हो गया जी, इहदा आंसर भी बिल्कुल सही है, उपर नीचे वाला क्वेश्चन दोनों सेम ही है। हर एक भाज संख्या नूं अभाज संख्या के गुणनफल के रूप में दर्शाया जा सकता है, हाँ जी बिल्कुल, भाज संख्या नूं अभाज संख्या के गुणनफल के रूप में दर्शाया जा सकता है, हाँ जी बिल्कुल दर्शाया जा सकता है, आप लिख सकते हैं उन्होंने उस तरीके के नाल, ठीक है जी। अगे चलते हैं, अपना अगला क्वेश्चन है, अंडर रूट 5 एक परिमेय संख्या है, अंडर रूट 5, ठीक है, अंडर रूट 5 एक परिमेय संख्या है, नहीं जी ये एक परिमेय संख्या नहीं गी अंडर रूट 5,
ਠੀਕ ਹੈ ਜੀ। ਇੱਥੇ ਹੁੰਦਾ ਕੀ ਹੈ, ਪਰਿਮੇਯ ਸੰਖਿਆ ਕੀ ਹੁੰਦੀ ਹੈ, ਹੁੰਦੀ ਹੈ ਜੀ ਰੈਸ਼ਨਲ ਨੰਬਰ ਤੁਹਾਡੇ, ਠੀਕ ਹੈ ਨਾ। ਉਹਨੂੰ ਆਪਾਂ, ਉਹਨਾਂ ਨੇ ਕਿਹਾ ਹੈ ਕਿ √5, ਇਹਨੂੰ ਆਪਾਂ ਪੀ ਬਟਾ ਕਿਊ ਦੀ ਫੋਰਮ ਦੇ ਵਿੱਚ, ਹੈ ਨਾ, ਇਹ ਇੱਕ ਇਰੈਸ਼ਨਲ ਨੰਬਰ ਹੈ, ਰੈਸ਼ਨਲ ਨਹੀਂ, ਇਹਨੂੰ ਪੀ ਬਟਾ ਕਿਊ ਦੀ ਫੋਰਮ ਦੇ ਵਿੱਚ ਨਹੀਂ ਲਿਖਿਆ ਜਾ ਸਕਦਾ। ਸੋ ਇੱਕ ਪਰਿਮੇਯ ਸੰਖਿਆ ਨਹੀਂ ਹੈ, ਇੱਕ ਪਰਿਮੇਯ ਸੰਖਿਆ ਨਹੀਂਗੀ, ਇੱਕ ਅਪਰਿਮੇਯ ਸੰਖਿਆ ਹੈ, ਠੀਕ ਹੈ ਜੀ। ਮੂਲ ਬਿੰਦੂ ਦੇ ਨਿਰਦੇਸ਼ ਅੰਕ 0 0 ਹੁੰਦੇ ਹੈ, ਬਿਲਕੁਲ ਸਹੀ ਜੀ, ਉਹ ਸੋਰੀ ਬਿਲਕੁਲ ਸਹੀ ਹੈ, ਮੂਲ ਬਿੰਦੂ ਦੇ ਅੰਕ 0 0 ਹੀ ਹੁੰਦੇ ਹਨ। ਐਕਸ ਧੁਰੇ ਤੇ ਇੱਕ ਬਿੰਦੂ ਦੇ ਨਿਰਦੇਸ਼ ਅੰਕ x 0 ਹੁੰਦੇ ਹੈ। ਦੇਖੋ ਐਕਸ ਕੋਆਰਡੀਨੇਟ ਦੀ ਗੱਲ ਕੀਤੀ ਹੈ, ਐਕਸ ਦੇ ਉੱਤੇ ਤਾਂ ਕੋਈ ਨਾ ਕੋਈ ਵੈਲਿਊ ਆਈ ਜਾਊਗੀ, ਠੀਕ ਹੈ, ਪਰ y ਜਿਹੜਾ ਹੁੰਦਾ ਹੈ ਉਹ ਹਮੇਸ਼ਾ 0 ਹੁੰਦਾ ਹੈ, ਤੇ ਇਹ ਬਿਲਕੁਲ ਸਹੀ ਹੈ। 1.50 y ਧੁਰੇ ਤੇ ਸਥਿਤ ਹੈ। ਦੇਖੋ ਪੰਜ, ਆਹ ਤਾਂ ਆਪਣਾ ਐਕਸ ਕੋਆਰਡੀਨੇਟ ਹੈ, ਆਹ 0 ਜਿਹੜਾ ਹੈਗਾ ਉਹ y ਕੋਆਰਡੀਨੇਟ ਹੈ, ਉਹ ਪੁੱਛ ਰਿਹਾ y ਤੇ ਸਥਿਤ ਹੈ ਜੀ, ਇੱਥੇ ਤਾਂ 0 ਹੈ, y ਕੋਆਰਡੀਨੇਟ ਤਾਂ 0 ਹੈ, ਠੀਕ ਹੈ, ਐਕਸ ਕੋਆਰਡੀਨੇਟ ਸਾਡਾ 5 ਹੈ, ਇਹ ਤਾਂ ਐਕਸ ਐਕਸਿਸ ਤੇ ਹੈ, ਆਹ ਤਾਂ ਆਪਣਾ ਐਕਸ ਕੋਆਰਡੀਨੇਟ ਹੁੰਦਾ ਹੈ, ਇਹ ਗਲਤ ਹੈ, ਠੀਕ ਹੈ ਜੀ, ਇਹ ਐਕਸ ਤੇ ਧੁਰੀ ਤੇ ਸਥਿਤ ਹੈ, ਨਾ ਕਿ ਵਾਈ ਤੇ। ਦੂਰੀ ਦਾ ਸੂਤਰ ਇਹ ਹੁੰਦਾ ਹੈ, ਦੇਖੋ ਦੂਰੀ ਦਾ ਸੂਤਰ ਮੈਂ ਤੁਹਾਨੂੰ ਦੱਸਿਆ ਸੀ, ਹਨਾ, ਦੂਰੀ ਫਾਈਂਡ ਆਊਟ ਕਰਨ ਦਾ, ਡਿਸਟੈਂਸ ਫਾਈਂਡ ਆਊਟ ਕਰਨ ਦਾ, ਠੀਕ ਹੈ, x2 -x1 ਦਾ ਹੋਲ ਸਕੁਅਰ ਹੁੰਦਾ ਹੈ, ਇੱਥੇ ਇਹਨਾਂ ਨੇ ਕੀ ਲਿਖਿਆ ਹੈ, ਪਲੱਸ, ਠੀਕ ਹੈ, ਇਸੇ ਤਰ੍ਹਾਂ ਹੀ y2 -y1 ਦਾ ਹੋਲ ਸਕੁਅਰ ਹੁੰਦਾ ਹੈ, ਤੇ ਫਿਰ ਉਹਦਾ ਅੰਡਰ ਰੂਟ ਲਿਆ ਜਾਂਦਾ ਹੈ, ਠੀਕ ਹੈ, ਤੇ ਇਹਦਾ ਮਤਲਬ ਇੱਥੇ ਵੀ ਇਹਨਾਂ ਨੇ ਪਲੱਸ ਲਿਖਿਆ, ਇਹ ਗਲਤ ਹੈ, ਠੀਕ ਹੈ ਜੀ। ਚਲੋ ਅਗਲਾ ਕੁਐਸਚਨ ਦੇਖਦੇ ਹਾਂ, 77 ਨੰਬਰ। ਦੇਖੋ ਸਾਈਨ ਥੀਟਾ ਮਾਈਨਸ ਸਾਈਨ 90 ਮਾਈਨਸ ਥੀਟਾ ਕੀ ਬਣਦਾ ਹੈ, ਕੋਟ ਥੀਟਾ ਬਣਦਾ। ਦੇਖੋ ਜੀ, ਸਾਈਨ ਦਾ ਜਿਹੜਾ ਉਲਟਾ ਹੁੰਦਾ ਹੈ ਨਾ, ਉਹ ਕੋਸ ਹੁੰਦਾ ਹੈ, ਨਾ ਕਿ ਕੋਟ ਹੁੰਦਾ, ਠੀਕ ਹੈ ਜੀ, ਤਾਂ ਇੱਥੇ ਕੋਸ ਥੀਟਾ ਬਣਨਾ ਚਾਹੀਦਾ ਹੈ, ਨਾ ਕਿ ਸਾਈਨ ਥੀਟਾ ਬਣਨਾ ਚਾਹੀਦਾ ਹੈ, ਸੋਰੀ, ਕੋਟ ਥੀਟਾ ਬਣਨਾ ਚਾਹੀਦਾ, ਇਹ ਗਲਤ ਹੈ, ਠੀਕ ਹੈ ਜੀ, ਇਹ ਗਲਤ ਹੈ। ਕੋਸ 90 ਮਾਈਨਸ ਥੀਟਾ, ਦੇਖੋ ਜੀ, ਜੇ ਸਾਈਨ ਦਾ ਉਲਟਾ ਕੋਸ ਹੁੰਦਾ ਹੈ, ਠੀਕ ਹੈ, ਤਾਂ ਕੋਸ ਦਾ ਉਲਟਾ ਕੀ ਆ ਜਾਊਗਾ ਜੀ, ਸਾਈਨ ਹੁੰਦਾ ਹੈ, ਬਿਲਕੁਲ, ਠੀਕ ਹੈ, ਇਹ ਕੀ ਬਣ ਗਿਆ ਤੁਹਾਡਾ, ਸਾਈਨ ਥੀਟਾ ਹੈ, ਇਹ ਬਿਲਕੁਲ ਸਹੀ ਹੁੰਦਾ ਹੈ, ਸਹੀ ਹੈ, ਇੱਥੇ ਆ ਜਾਊਗਾ ਜੀ ਸਾਈਨ ਥੀਟਾ ਤੁਹਾਡਾ, ਠੀਕ ਹੈ, ਇਹ ਬਿਲਕੁਲ ਸਹੀ ਹੈ। ਚਲੋ ਅਗਲਾ ਦੇਖਦੇ ਹਾਂ, ਸੈਕ ਸੀਕੈਂਡ, ਸੀਕੈਂਡ 90 ਮਾਈਨਸ ਥੀਟਾ। ਦੇਖੋ ਜੀ, ਸੀਕੈਂਡ ਜਿਹੜਾ ਹੁੰਦਾ ਹੈ ਉਹ ਕਿਹਦਾ ਉਲਟਾ ਹੁੰਦਾ ਹੈ, ਕੋਸ ਸੀਕੈਂਡ ਦਾ, ਇੱਥੇ, ਠੀਕ ਹੈ, ਸੀਕੈਂਡ ਨੂੰ ਚੇਂਜ ਕਰਕੇ ਕੋਸ ਸੀਕੈਂਡ ਬਣਦਾ ਹੈ ਜੀ, ਸੀਕੈਂਡ ਥੀ ਸੀਕੈਂਡ 90 ਲਿਖਾਂਗੇ ਤਾਂ ਕੋਸ ਸੀਕੈਂਡ ਬਣੂਗਾ, 10 10 ਨੂੰ ਆਪਾਂ ਲਿਖਾਂਗੇ ਤਾਂ ਉਹ ਆਪਣਾ ਕੋਟ ਬਣ ਜਾਊਗਾ, ਕੋਟ 90, ਠੀਕ ਹੈ, ਤਾਂ ਸੀਕੈਂਡ 90 ਮਾਈਨਸ ਥੀਟਾ ਸਾਈਨ ਥੀਟਾ ਨਹੀਂ ਹੁੰਦਾ, ਇਹ ਗਲਤ ਹੈ, ਠੀਕ ਹੈ। ਅਗਲਾ ਦੇਖੋ, ਕੋਟ ਦਾ 10 ਦਾ ਟੈਂਜੈਂਟ ਦਾ 90, ਠੀਕ ਹੈ, ਇਹਨੂੰ ਚੇਂਜ ਕਰਨਾ ਹੈ ਤਾਂ ਆਪਣਾ ਕੋਟ ਬਣਦਾ ਹੈ, ਇਹ ਬਿਲਕੁਲ ਸਹੀ ਹੈ। sin a plus b is equal to sin a plus sin b, ਠੀਕ ਹੈ, ਇਹ sin a plus b ਦਾ ਫਾਰਮੂਲਾ ਲਿਖਿਆ ਜਾਂਦਾ ਹੈ, ਠੀਕ ਹੈ, sin a plus b ਨੂੰ ਇਸ ਤਰੀਕੇ ਨਾਲ ਨਹੀਂ ਲਿਖਿਆ ਜਾਂਦਾ, ਇਹ ਗਲਤ ਹੈ, ਠੀਕ ਹੈ, ਇਹਨੂੰ ਕਿਵੇਂ ਲਿਖਿਆ ਜਾਂਦਾ ਹੈ, ਇਹਦਾ ਫਾਰਮੂਲਾ ਕੀ ਹੁੰਦਾ, sin a cos b plus cos a sin b, ਠੀਕ ਹੈ ਜੀ, sin a plus b ਨੂੰ ਇਸ ਤਰੀਕੇ ਨਾਲ ਲਿਖਿਆ ਜਾਂਦਾ, ਨਾ ਕਿ ਇਸ ਤਰੀਕੇ ਨਾਲ ਲਿਖਿਆ ਜਾਂਦਾ, ਇਹਦਾ ਮਤਲਬ ਇਹ ਗਲਤ ਹੈ, ਠੀਕ ਹੈ ਜੀ। ਅਗਲਾ ਚੱਲਦੇ ਹਾਂ ਕੁਐਸਚਨ ਨੰਬਰ 82 ਦੇ। ਅਰਧ ਵਿਆਸ ਆਰ ਵਾਲੇ ਚੱਕਰ ਦਾ ਖੇਤਰਫਲ ਕੀ ਹੁੰਦਾ ਹੈ, ਅਰਧ ਵਿਆਸ ਆਰ ਆਰ ਯਾਨੀ ਕਿ ਰੇਡੀਅਸ, ਠੀਕ ਹੈ, ਅਰਧ ਵਿਆਸ ਨੂੰ ਰੇਡੀਅਸ ਹੀ ਲਿਖਿਆ ਜਾਂਦਾ ਹੈ, ਠੀਕ ਹੈ, ਰੇਡੀਅਸ ਮਤਲਬ ਆਰ ਵਾਲੇ ਚੱਕਰ ਯਾਨੀ ਕਿ ਆਪਣਾ ਸਰਕਲ ਹੈ, ਠੀਕ ਹੈ, ਸਰਕਲ ਦਾ ਖੇਤਰਫਲ, ਖੇਤਰਫਲ ਹੁੰਦਾ ਹੈ ਪਾਈ ਆਰ ਸਕੁਅਰ, ਇਹ ਤਾਂ ਜੀ ਆਪਣਾ ਸਰਗਮਫਰੈਂਸ ਹੁੰਦਾ ਹੈ, ਠੀਕ ਹੈ, ਇਹਦਾ ਪਰਿਮਾਪ ਹੁੰਦਾ ਹੈ, ਇਹ ਤਾਂ ਗਲਤ ਹੈ, ਇੱਥੇ ਗਲਤ ਨੂੰ ਤੁਸੀਂ ਟਿਕ ਕਰਨਾ ਹੈ, ਠੀਕ ਹੈ, ਇੱਥੇ ਗਲਤ ਨੂੰ ਟਿਕ ਕਰਨਾ ਹੈ। ਅਗਲਾ ਦੇਖੋ, ਅਰਧ ਵਿਆਸ ਆਰ ਵਾਲੇ ਚੱਕਰ ਦਾ ਖੇਤਰਫਲ ਆ ਹੁੰਦਾ ਹੈ, ਪਾਈ ਆਰ ਸਕੁਅਰ ਹੁੰਦਾ, ਹਾਂਜੀ ਬਿਲਕੁਲ ਸਹੀ ਹੈ, ਆਪਾਂ ਹੁਣੇ ਹੁਣੇ ਡਿਸਕਸ ਕੀਤਾ ਹੈ, ਅਰਧ ਵਿਆਸ ਆਰ ਵਾਲੇ ਚੱਕਰ ਦਾ ਘੇਰਾ ਜਿਹੜਾ ਹੁੰਦਾ 2πr ਹੁੰਦਾ ਹੈ, ਹਾਂਜੀ ਬਿਲਕੁਲ ਸਹੀ ਹੈ, 2πr ਹੁੰਦਾ ਹੈ, ਮੈਂ ਤੁਹਾਨੂੰ ਦੱਸਿਆ ਸੀ ਇਹ ਪਰਿਮਾਪ ਹੁੰਦਾ ਹੈ, ਘੇਰਾ ਹੁੰਦਾ ਹੈ, ਠੀਕ ਹੈ, ਇਸ ਪੂਰੇ ਦੀ ਵੈਲਿਊ ਜਿਹੜੀ ਹੁੰਦੀ ਹੈ ਪਰਿਮਾਪ ਦੀ ਵੈਲਿਊ ਹੁੰਦੀ ਹੈ, ਠੀਕ ਹੈ। ਅਗਲਾ ਦੇਖੋ, x ਦੀ ਵੱਡੀ ਤੋਂ ਵੱਡੀ ਘਾਤ ਨੂੰ ਬਹੁਪਦ ਦੀ ਘਾਤ ਆਖਦੇ ਹਨ, ਠੀਕ ਹੈ ਜੀ, ਬਿਲਕੁਲ ਸਹੀ ਹੈ, x ਦੀ ਵੱਡੀ ਤੋਂ ਵੱਡੀ ਘਾਤ ਨੂੰ ਬਹੁਪਦ ਦੀ ਘਾਤ ਹੀ ਆਖਿਆ ਜਾਂਦਾ ਹੈ, ਯਾਨੀ ਕਿ ਜਿਵੇਂ x ਸਕੁਅਰ ਲਿਖਦਾ ਤਾਂ ਆਪਾਂ 2 ਘਾਤੀ ਇਹਨੂੰ ਲਿਖਦੇ ਹਾਂ, 2 ਘਾਤੀ, ਉਹ ਇਸ ਤਰੀਕੇ ਨਾਲ, ਠੀਕ ਹੈ ਜੀ, ਯਾਨੀ ਕਿ ਕੁਆਡ੍ਰੈਟਿਕ ਇਕੁਏਸ਼ਨ ਹੁੰਦੀ ਹੈ, ਯਾਨੀ ਕਿ ਜਿੰਨੀ ਵੱਡੀ ਘਾਤ ਹੁੰਦੀ ਹੈ ਉਹਨੂੰ ਉਸਦੀ ਘਾਤ ਬਹੁਪਦ ਦੇ ਅਕੋਰਡਿੰਗ ਹੀ ਲਿਖਿਆ ਜਾਂਦਾ ਹੈ, ਤੇ ਇਹ ਸਹੀ ਹੈ। 86 ਨੰਬਰ ਜਿਹੜਾ ਹੈ ਪ੍ਰਸ਼ਨ, ਉਹ ਕੀ ਹੈ, ਜੇਕਰ ਰੇਖਾਵਾਂ ਇੱਕ ਬਿੰਦੂ ਤੇ ਕੱਟਦੀਆਂ ਹਨ ਤਾਂ ਬਿੰਦੂ ਦੋਨਾਂ ਸਮੀਕਰਨਾਂ ਦਾ ਸਿਫਰ ਇੱਕ ਵਿਲੱਖਣ ਹੁੰਦਾ ਹੈ। ਦੇਖੋ ਜੀ, ਵਿਲੱਖਣ ਦਾ ਮਤਲਬ ਹੁੰਦਾ ਹੈ ਯੂਨੀਕ, ਠੀਕ ਹੈ ਜੀ, ਉਹ ਆਪਾਂ ਨੂੰ ਕਹਿ ਰਿਹਾ ਹੈ ਕਿ ਜੇਕਰ ਰੇਖਾਵਾਂ ਇੱਕ ਬਿੰਦੂ ਤੇ ਕੱਟਦੀਆਂ ਹਨ, ਮੰਨ ਲਓ ਜੀ ਦੋ ਰੇਖਾਵਾਂ ਹੈ ਇਸ ਕਰਕੇ,
ठीक है, ये इस पॉइंट ते कट दियां हन, तां जड़ा बिंदु दोवां समीकरणां दा सिर्फ एक यूनिक हल, यानी कि यूनिक सॉल्यूशन हुंदा है। देखो जदों इंटरसेक्ट करदियां हन ना लाइनां, उस टाइम ते ये जड़ा अपना सॉल्यूशन हुंदा है वो यूनिक ही मिलता है, विलक्षण ही मिलता है, तां इहदा आंसर जड़ा बनूगा तुहाडा बिल्कुल सही बनूगा। इत्थे कंडीशन केहड़ी अप्लाई हुंदी है, A1 अपॉन A2 इज नॉट इक्वल टू B1 ओवर B2। ठीक है, इस जगह ते जड़ियां है ये दोनों जड़ियां लाइनां है वो आपस इंटरसेक्ट करनगियां, तां इहनां दा जड़ा सॉल्यूशन होऊगा वो तुहाडे कोले यूनिक सॉल्यूशन होगा, यानी कि विलक्षण सॉल्यूशन होगा। फाइन दोस्तों, अगला चलते हैं आप 87 नंबर प्रश्न पे। दो घाती समीकरण सानू दे रखी है, इतने एक्स का स्केयर है, Vx प्लस सी दे दो भिन्न भिन्न वास्तविक मूल होंगे हैं, जेकर इतने भी बी स्केयर है, ठीक है, और सानू इतने डिटरमिनेंट दे रखा है बी स्केयर माइनस 4ac इज ग्रेटर दैन 0। सानू एक कंडीशन दे रखी है, वो कह रहे हैं कि जड़ी यह समीकरण है इन्हों के जड़े वक् वक् यानी कि भिन्न भिन्न वास्तविक मूल होंगे हैं, ठीक है, समान कदों होंगे हैं वो आप कंडीशन की भी है जो कि आह इक्वल टू 0 होंगे है, डिटरमीनेंट अपना जो इक्वल टू 0 होंगे है उदों अपने जड़े अपने मूल होंगे हैं वो समान होंगे हैं, ठीक है, तो जदों आपां नूं इह ग्रेटर दैन 0 दे दिता जांदा है उदों वास्तविक हुंदे हन ते वक्रे वक्रे भी हुंदे हन, असमान हुंदे हन, ठीक है, असमान हुंदे हन, वास्तविक तां हुंदे ही है वक्रे वक्रे भी हुंदे है, भिन्न भिन्न भी हुंदे है, तां इह भी तुहाडी जिहड़ी कंडीशन है जिहड़ी तुहाडी स्टेटमेंट है वह बिल्कुल सही है। क्वेश्चन नंबर 88 करदे हैं, AP दा सांझा अंतर धनात्मक ऋणात्मक जां सिफर नहीं हो सकदा। जी इह बिल्कुल गलत है जी, कुछ भी हो सकता है, AP का साझा अंतर नैगेटिव भी हो सकता है, पॉजिटिव भी हो सकता है, जीरो भी हो सकता है, ठीक है, ता इन्हों का AP का साझा अंतर नूं आपां लिखते हैं D इज इक्वल टू B माइनस A, ठीक है, धनात्मक भी हो सकता है, ऋणात्मक भी हो सकता है, सिफर भी हो सकता है, इन्होंने क्या है जां सिफर नहीं हो, मतलब धनात्मक ऋणात्मक जां सिफर नहीं हो सकता, ठीक है, तो यह कंडीशन इन्हों ने जी स्टेटमेंट दी है रोंग है, वह गलत है। सारे सर्वंगसम त्रिभुज समरूप हुंदे हन परंतु इसका उल्टा सच नहीं है, ठीक है, एदे विच की हुंदा है, एदे विच देखो सारे सर्वंगसम त्रिभुज यानी कि जिन्हें भी थोड़े जिहड़े कोंग्रेंट्स हुंदे है, कोंग्रेंट ट्राइएंगल्स हुंदे है, सारे सर्वंगसम त्रिभुज जिहड़े ओह हुंदे जिहड़े कोंग्रेंट्स हुंदे है, ठीक है, उन्होंने कहा कि ओह तां सारे जिहड़े सर्वंगसम त्रिभुज है ओह समरूप है, समरूप मतलब सिमिलर हुंदे है, पर जिहड़ा इसका उल्टा है वो सच नहीं है। देखो इहनूं किस तरह लिखांगे, जिवें हुण मान लो जी आह मेरे कोल इक ट्राइएंगल है, ठीक है, ते इक आ दूसरा ट्राइएंगल है, मैं कहा कि आह ट्राइएंगल इहदे नाल कोंग्रेंट है यानी कि कोंग्रेंसीज है, ठीक है, सम सर्वांगसम है, सर्वांगसम है ये दोनों आपस दे विच। देखो सर्वांगसम दे विच हुंदा की है, इहदे विच आपां सिर्फ एंगल्स की गल करते हैं, सारे एंगल्स जिहड़े है वह आपस दे विच इक्वल होने चाहिए, ठीक है, एदे विच, ठीक है, पर जो आप ट्राइएंगल जो आप सॉरी जो सर्वंगसम की गल करते हैं एंगल्स तो इक्वल होने ही चाहिए है, ये जड़े है इन्हों साइड्स भी इक्वल होनी चाहिए, उदो कोई भी दो ट्राइएंगल सर्वंगसम होंगे, ठीक है, साइड्स ते प्लस एंगल्स ये दोनों इक्वल होने चाहिए है, दोनों आपस दे विच इक्वल होने चाहिए है दोनों ट्राइएंगल्स दियां, ठीक है, उदो तो वह ट्राइएंगल सर्वंगसम हुंदा है, लेकिन जो आप गल करते हैं समरूपता की, ठीक है, समरूपता के केस दे विच की हुंदा है, इहदे विच जरूरी नहीं हुंदा वी आह थोड़ियां जिहड़ियां साइड्स आ उह इक्वल होण, इहदे विच बस कल्ले एंगल्स की गल की जाती है, ठीक है, कल्ले एंगल्स की गल की जाती है, इत्थे सिर्फ एंगल्स तुहाडे इक्वल होने चाहिए है, ठीक है, साइड्स इक्वल है नहीं है कोई गल नहीं, पर इतने एंगल्स इक्वल होने चाहिए, और कॉन्ग्रेंसी दे विच यानी कि सर्वंगसता सर्वंगसम दे विच दोनों साइड्स ते एंगल्स दोनों ही इक्वल होने चाहिए उदो आप कहने इहदा उल्टा देखो, ठीक है, पर बट इहदा जिहड़ा उल्टा है वह सच नहीं है जी, बिल्कुल जिहड़े अपने सर्वंगसम त्रिभुज हुंदे है वह समरूपता हो सकते हैं, आ दोनों आपस समरूपता हो सकते हैं, पर जिहड़े समरूप हुंदे आ वह सर्वंगसम हो भी सकते हैं ते नहीं भी हो सकदा उहनां दे साइड्स इक्वल होण और हो सकदा ना भी होण, ठीक है, तां करके इह गल बिल्कुल सही है, ठीक है जी। नैक्सट देखते हैं क्वेश्चन नंबर 90, दो समरूप त्रिभुजां दे खेत्रफल दा अनुपात उन्हां दीआं भुजावां दे अनुपात दे वर्ग दे बराबर हुंदा है। हाँ जी ये गल बिल्कुल सही है, किस तरह देखो जदों आपां इत्थे गल करदे हां ट्राइएंगल, जिवें मेरे कोल ABC है ते ट्राइएंगल DEF मैं लै लैंदी हां, ठीक है, दो ट्राइएंगल है इन्हां दे एरिया दी गल करदे हां,
इतने एरिया, इतने एरिया, एरिया मतलब खेत्रफल, ठीक है जी। वह इन्हों ने क्या है जेडिया उन्होंने साइड्स होंगे, जिमें जी आह दो मेरे को ट्राईएंगल दिते सीगे ए बी सी, इन्होंने क्या ये दोवें ट्राईएंगल आपस दे विच सिमिलर है, समरूप है, समरूप मतलब इको जहा रूप है, इन्हों का इको जहा रूप है, पर यह सर्वांगसम नहीं गे, ठीक है। समरूप है, समरूप का मतलब जो एंगल है वह इन्हों के जेडे है इको जे है, पर इन्हों साइड्स जड़िया है आपस दे विच ओह इक्वल नहीं गिया, ठीक है। तो यदा इन्हों के सिमिलैरिटी का जो कॉन्सैप्ट आता है, समरूपता का कॉन्सैप्ट आता है, तो आप जो इन्हों के साइड्स उन्होंने प्रपोर्शन के लिख सकते हैं इस तरह, ठीक है। ਤਾਂ ਜਦੋਂ ਇਹ ਤਾਂ ਹੋ ਗਿਆ ਜਦੋਂ ਨੋਰਮਲ ਲਿਖਦੇ ਆ, ਜਦੋਂ ਆਪਾਂ ਏਰੀਏ ਦੀ ਗੱਲ ਕਰਦੇ ਹਾਂ, ਜਦੋਂ ਆਪਾਂ ਏਰੀਏ ਨੂੰ ਲਿਖਣਾ ਹੁੰਦਾ ਹੈ ਤਾਂ ਆਪਾਂ ਉਹਨਾਂ ਦੀਆਂ ਭੁਜਾਵਾਂ ਦੇ ਅਨੁਪਾਤ ਦੇ ਵਰਗ ਦੇ ਬਰਾਬਰ ਲਿਖਦੇ ਆ, ਯਾਨੀ ਕਿ ਇੱਥੇ ਆਪਾਂ ਇਹਨੂੰ ਇਸ ਤਰ੍ਹਾਂ ਲਿਖ ਸਕਦੇ ਹਾਂ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਲਿਖ ਸਕਦੇ ਹਾਂ, ਏਰੀਆ ਜਿਹੜਾ ਹੈ ਉਹਨਾਂ ਦੀਆਂ ਭੁਜਾਵਾਂ ਦੇ, ਕੋਈ ਵੀ ਹੋ ਸਕਦੀ ਹੈ, ਏ ਬੀ ਡੀ ਈ ਦੇ ਹੋ ਗਈ, ਜਿਵੇਂ ਇੱਥੇ ਮੈਂ ਏ ਸੀ ਲਿਖਤੀ, ਏ ਸੀ ਦਾ ਸਕੇਅਰ, ਠੀਕ ਹੈ, ਡੀ ਐਫ ਦਾ ਸਕੇਅਰ ਇਹਦੇ ਇਕੁਅਲ ਹੋ ਜੂਗੀ, ਜਾਂ ਫਿਰ ਹੈ ਨਾ ਬੀ ਸੀ ਦਾ ਸਕੇਅਰ ਤੇ ਈ ਐਫ ਦਾ ਸਕੇਅਰ, ਠੀਕ ਹੈ। ਇਹਨਾਂ ਦੇ ਕਿਸੇ ਦੇ ਵੀ ਉਹਦੇ ਵਰਗ ਦੇ, ਇਹਨਾਂ ਚੋਂ ਕਿਸੇ ਦੇ ਵੀ ਵਰਗ ਦੇ ਬਰਾਬਰ ਹੋ ਸਕਦਾ ਹੈ ਉਹਦਾ ਖੇਤਰਫਲ, ਠੀਕ ਹੈ, ਦੋਨਾਂ ਟ੍ਰਾਈਐਂਗਲਾਂ ਦੇ ਖੇਤਰਫਲ ਦਾ ਅਨੁਪਾਤ, ਰੇਸ਼ੋ, ਠੀਕ ਹੈ। ਆਈ ਹੋਪ ਤੁਹਾਨੂੰ ਇਹ ਗੱਲ ਸਮਝ ਲੱਗ ਗਈ ਹੋਊਗੀ। ਇਸ ਕਰਕੇ ਜਿਹੜਾ ਆਹ ਸਟੇਟਮੈਂਟ ਉਹਨਾਂ ਨੇ ਦਿੱਤੀ ਸੀਗੀ, ਇਹ ਤੁਹਾਡੀ ਸਟੇਟਮੈਂਟ ਬਿਲਕੁਲ ਸਹੀ ਹੈ, ਠੀਕ ਹੈ ਜੀ। ਮੈਂ ਥੋੜ੍ਹਾ ਜਿਹਾ ਰੱਬ ਕਰ ਦਿੰਦੀ ਹਾਂ ਤਾਂ ਕਿ ਕਲੀਅਰ ਦਿਖ ਜਾਵੇ ਇੱਥੇ ਕਿ ਇੱਥੇ ਲਿਖਿਆ ਕੀ ਹੈਗਾ। ਲਿਖਿਆ ਦੋ ਸਮਰੂਪ ਤ੍ਰਿਭੁਜਾਂ ਦੇ ਖੇਤਰਫਲ ਦਾ ਅਨੁਪਾਤ ਉਹਨਾਂ ਦੀਆਂ ਭੁਜਾਵਾਂ ਦੇ ਅਨੁਪਾਤ ਦੇ ਵਰਗ ਦੇ ਬਰਾਬਰ ਹੁੰਦਾ ਹੈ। ਹਾਂਜੀ ਇਹ ਸਟੇਟਮੈਂਟ ਬਿਲਕੁਲ ਸਹੀ ਹੈ, ਇਹ ਥਿਓਰਮ ਆਪਾਂ ਪੜ੍ਹੀ ਹੋਈ ਹੈ ਉਹਦੇ ਵਿੱਚ ਆਪਣੇ ਟ੍ਰਾਈਐਂਗਲ ਵਾਲੇ ਚੈਪਟਰ ਚ, ਠੀਕ ਹੈ ਜੀ। ਚਲੋ ਅੱਗੇ ਚੱਲਦੇ ਹਾਂ, ਕੁਐਸਚਨ ਨੰਬਰ 91 ਇੱਥੇ ਦੇ ਰੱਖਿਆ ਹੈ ਸਾਈਨ 60 ਇਜ਼ ਇਕੁਅਲ ਟੂ 1। ਦੇਖੋ ਜੀ 60, ਸਾਈਨ 60 ਦੀ ਜਿਹੜੀ ਵੈਲਿਊ ਹੁੰਦੀ ਹੈ ਉਹ 1 ਨਹੀਂ ਹੁੰਦੀ, ਉਹ ਕਿੰਨੀ ਹੁੰਦੀ ਹੈ ਜੀ, ਅੰਡਰ ਰੂਟ 3/2 ਹੁੰਦੀ ਹੈ, ਠੀਕ ਹੈ ਜੀ। ਸਾਈਨ 90 ਦੀ ਵੈਲਿਊ ਹੁੰਦੀ ਹੈ ਜੀ 1 ਆਪਣੇ ਕੋਲ, ਠੀਕ ਹੈ। ਤਾਂ ਆਹ ਸਟੇਟਮੈਂਟ ਜੀ ਤੁਹਾਡੀ ਬਿਲਕੁਲ ਗਲਤ ਹੈ। ਨੈਕਸਟ ਚੱਲਦੇ ਹਾਂ ਕੁਐਸਚਨ ਨੰਬਰ 92 ਦੇ ਉੱਤੇ। ਥੀਟਾ ਦੇ ਵਧਣ ਨਾਲ ਕੋਸ ਥੀਟਾ ਦਾ ਮੁੱਲ ਵੀ ਵੱਧਦਾ ਹੈ, ਆਪਾਂ ਰੱਖ ਕੇ ਦੇਖ ਲੈਂਦੇ ਹਾਂ ਜੀ। ਦੇਖੋ ਥੀਟਾ ਮੈਂ 0 ਰੱਖਿਆ ਤਾਂ ਮੇਰੇ ਕੋਲੇ ਕੋਸ 0 ਦੀ ਵੈਲਿਊ ਕਿੰਨੀ ਹੁੰਦੀ ਹੈ ਜੀ, 1 ਹੁੰਦੀ ਹੈ। ਥੀਟਾ ਆਪਾਂ 30 ਡਿਗਰੀ ਰੱਖਤਾ ਤਾਂ ਕੋਸ 30 ਦੀ ਵੈਲਿਊ ਕਿੰਨੀ ਬਣ ਜੂਗੀ, ਅੰਡਰ ਰੂਟ 3/2, ਠੀਕ ਹੈ। ਇਸ ਤਰ੍ਹਾਂ ਆਪਾਂ ਦੇਖਦੇ ਹਾਂ ਥੀਟਾ ਦੀ ਵੈਲਿਊ ਜਦੋਂ ਆਪਾਂ 90 ਰੱਖੀ, ਦੇਖੋ ਜਦੋਂ ਐਂਗਲ ਵਧੀ ਜਾਂਦਾ ਹੈ, ਥੀਟਾ ਵਧੀ ਜਾਂਦਾ ਹੈ, ਵੈਲਿਊ ਕਿੰਨੀ ਆ ਗਈ, 0। ਇੱਥੇ ਦੇਖੋ 0 ਸੀ ਤਾਂ 1 ਵੈਲਿਊ ਆਈ ਸੀ, ਹੁਣ ਐਂਗਲ ਮੈਂ ਵਧਾ ਰਹੀ ਹਾਂ ਤਾਂ ਮੇਰੇ ਕੋਲ ਵੈਲਿਊ ਘੱਟ ਰਹੀ ਹੈ, ਠੀਕ ਹੈ। ਤਾਂ ਜਿਹੜਾ ਆਹ ਆਪਣੀ ਸਟੇਟਮੈਂਟ ਦਿੱਤੀ ਹੈ ਇਹਨਾਂ ਨੇ ਕਿ ਥੀਟਾ ਦੇ ਵਧਣ ਨਾਲ ਕੋਸ ਥੀਟਾ ਦਾ ਮੁੱਲ ਵੀ ਵੱਧਦਾ ਹੈ, ਨਹੀਂ ਵੱਧਦਾ, ਕੋਸ ਥੀਟਾ ਦਾ ਮੁੱਲ ਨਹੀਂ ਵੱਧਦਾ। ਮੁੱਲ ਕਿਹਦਾ ਵੱਧਦਾ ਹੈ, ਸਾਈਨ ਥੀਟਾ ਦਾ, ਅਗਰ ਥੀਟਾ ਦੀ ਵੈਲਿਊ ਤੁਸੀਂ ਵਧਾਉਂਦੇ ਜਾਓਗੇ ਤਾਂ ਸਾਈਨ ਥੀਟਾ ਦਾ ਮੁੱਲ ਵੱਧਦਾ ਜਾਊਗਾ। ਨੈਕਸਟ ਕੁਐਸਚਨ ਦੇਖਦੇ ਹਾਂ, ਕੁਐਸਚਨ ਨੰਬਰ 93। ਥੀਟਾ ਦੇ ਸਾਰੇ ਮੁੱਲਾਂ ਲਈ ਸਾਈਨ ਥੀਟਾ ਇਜ਼ ਇਕੁਅਲ ਟੂ ਕੋਸ ਥੀਟਾ ਹੁੰਦਾ ਹੈ। ਦੇਖੋ ਜੀ ਥੀਟਾ ਦੇ ਸਾਰੇ ਮੁੱਲਾਂ ਲਈ, ਮੰਨ ਲਓ ਜੀ ਮੈਂ ਇੱਥੇ ਸਾਈਨ ਥੀਟਾ ਦੀ ਵੈਲਿਊ, ਇੱਥੇ ਥੀਟਾ ਆਪਾਂ 0 ਲੈ ਲੈਂਦੇ ਹਾਂ, ਤਾਂ ਸਾਈਨ 0 ਦੀ ਵੈਲਿਊ ਕੀ ਕੋਸ 0 ਦੇ ਬਰਾਬਰ ਆਉਂਦੀ ਹੈ? ਸਾਈਨ 0 ਦੀ ਵੈਲਿਊ ਤਾਂ 0 ਹੁੰਦੀ ਹੈ, ਪਰ ਕੋਸ 0 ਦੀ ਵੈਲਿਊ 1 ਹੁੰਦੀ ਹੈ, ਠੀਕ ਹੈ ਜੀ। ਨਹੀਂ, ਇਹ ਇਕੁਅਲ ਨਹੀਂ ਆਉਂਦਾ, ਤਾਂ ਇੱਥੇ ਹੀ ਆਪਣਾ ਜਿਹੜਾ ਸਟੇਟਮੈਂਟ ਦਾ ਆਂਸਰ ਆਪਾਂ ਨੂੰ ਇੱਥੇ ਮਿਲ ਗਿਆ, ਇਹ ਗਲਤ ਹੈ। ਥੀਟਾ ਦੇ ਸਾਰੇ ਮੁੱਲਾਂ ਲਈ ਸਾਈਨ ਥੀਟਾ ਇਜ਼ ਇਕੁਅਲ ਟੂ ਕੋਸ ਥੀਟਾ ਨਹੀਂ ਹੁੰਦਾ। ਦੇਖੋ ਜੀ ਕਿਹਦੇ ਲਈ ਹੁੰਦਾ ਹੈ, ਮੰਨ ਲਓ ਮੈਂ ਇੱਥੇ ਥੀਟਾ 45 ਰੱਖਦੀ ਹਾਂ, ਠੀਕ ਹੈ, ਸਾਈਨ 45 ਡਿਗਰੀ ਇਜ਼ ਇਕੁਅਲ ਟੂ ਕੋਸ 45 ਡਿਗਰੀ ਆ ਰਿਹਾ ਹੈ। ਦੇਖੋ ਸਾਈਨ 45 ਅੰਡਰ ਰੂਟ 1/2 ਹੁੰਦਾ, 1/√2 ਹੁੰਦਾ, ਤਾਂ ਕੋਸ 45 ਵੀ 1/√2 ਹੁੰਦਾ, ਇੱਥੇ ਹੁੰਦੀ। ਸਿਰਫ ਇੱਕ ਹੀ ਥੀਟਾ ਤੇ ਵੈਲਿਊ ਜਿਹੜੀ ਹੁੰਦੀ ਹੈ ਉਹ ਇਕੁਅਲ ਹੁੰਦੀ ਹੈ, ਸਾਰੇ ਮੁੱਲਾਂ ਤੇ ਇਕੁਅਲ ਨਹੀਂ ਹੁੰਦੀ, ਇਸ ਕਰਕੇ ਸਟੇਟਮੈਂਟ ਹੋ ਜੂਗੀ ਗਲਤ ਤੁਹਾਡੀ, ਠੀਕ ਹੈ। ਅਗਲਾ ਦੇਖਦੇ ਹਾਂ, ਏ ਇਜ਼ ਇਕੁਅਲ ਟੂ 0 ਡਿਗਰੀ, ਠੀਕ ਹੈ, ਸਾਨੂੰ ਏ ਦੀ ਵੈਲਿਊ 0 ਡਿਗਰੀ ਦਿੱਤਾ ਗਿਆ ਹੈ, ਔਰ ਸਾਡੇ ਤੋਂ ਪੁੱਛਿਆ ਗਿਆ ਹੈ ਕੋਟ ਏ ਦੀ ਨੂੰ ਪਰਿਭਾਸ਼ਿਤ ਨਹੀਂ, ਕੋਟ ਏ ਜਿਹੜਾ ਹੈ ਉਹ ਪਰਿਭਾਸ਼ਿਤ ਨਹੀਂ ਹੈ। ਉਹਨਾਂ ਨੇ ਸਾਨੂੰ ਕਿਹਾ ਹੈ ਕਿ ਜਿਹੜੀ ਏ ਦੀ ਥੀਟਾ ਦੀ ਵੈਲਿਊ ਹੈ ਉਹ 0 ਹੈ, 0 ਡਿਗਰੀ ਹੈ, ਤਾਂ ਕੋਟ ਏ ਪਰਿਭਾਸ਼ਿਤ ਨਹੀਂ ਹੈ। ਆਪਾਂ ਰੱਖ ਕੇ ਦੇਖ ਲੈਂਦੇ ਹਾਂ, ਦੇਖੋ ਜੀ ਕੋਟ ਏ ਮਤਲਬ ਕੋਟ 0 ਦੀ ਵੈਲਿਊ ਆਪਾਂ ਫਾਇੰਡ ਆਊਟ ਕਰਨੀ ਹੈ, ਠੀਕ ਹੈ ਜੀ। ਦੇਖੋ ਜੇ ਤੁਹਾਨੂੰ ਸਿੱਧੀ ਯਾਦ ਨਹੀਂ ਹੈ ਇਹਦੀ ਵੈਲਿਊ, ਤਾਂ ਤੁਸੀਂ ਕੀ ਕਰੋ, ਕੋਟ ਨੂੰ ਸਾਈਨ ਤੇ ਕੋਸ ਬਦਲ ਲਓ। ਆਪਾਂ ਇਹਨੂੰ ਕੋਸ ਥੀਟਾ ਤੇ ਅਪੋਨ ਸਾਈਨ ਥੀਟਾ ਲਿਖ ਸਕਦੇ ਹਾਂ, ਕੋਸ ਥੀਟਾ ਅਪੋਨ ਸਾਈਨ ਥੀਟਾ ਵੀ ਕੋਟ ਥੀਟਾ ਹੀ ਹੁੰਦਾ ਹੈ ਨਾ ਜੀ। ਤੇ ਦੇਖੋ ਅਗਰ ਮੈਂ ਇੱਥੇ ਕੋਸ ਥੀਟਾ ਦੀ ਵੈਲਿਊ ਕਿੰਨੀ ਰੱਖਣੀ ਹੈ ਜੀ, 0, ਕੋਸ 0 ਰੱਖਤਾ ਜੀ, ਥੱਲੇ ਸਾਈਨ 0 ਰੱਖਤਾ,
ठीक है। हुण तुहानूं पता कोस जीरो की वैल्यू किन्नी हुंदी है 1, ते साइन जीरो की वैल्यू तो जीरो हुंदी है, ये तां जी इनफिनिटी आ गया। ठीक है, जदों ये इनफिनिटी आ गया तां इत्थे ये परिभाषित नहीं है। बिल्कुल जी, ये परिभाषित नहीं है, इहनूं आपां नॉट डिफाइन कहिंदे आ, नॉट डिफाइन। ठीक है, इंग्लिश दे विच इहनूं पंजाबी च कहा जांदा परिभाषित नहीं है। तो यह तुहाडा जिहड़ा कॉन्सैप्ट है बिल्कुल सही है, इन्हां ने जो स्टेटमेंट दित्ती है वह बिल्कुल सही है, ये परिभाषित नहीं हुंदा, नॉट डिफाइन आउंदी है इत्थे वैल्यू। ठीक है जी, चलो नैक्सट चलते हैं 95 नंबर ते। चक्कर दी स्पर्श रेखा स्पर्श बिंदू तो जाण वाले अर्ध व्यास ते लंब हुंदी है। देखो मैं थोनू बना के दसदी हाँ ये कहना की चाह रहा है। इत्थे जी सर्कल है तुहाडा, ठीक है, इत्थे जी असी एक स्पर्श रेखा खिंचदी। ठीक है जी, हुण देखो स्पर्श रेखा ते जाण स्पर्श रेखा स्पर्श बिंदू तो जाण वाली अर्ध व्यास, इत्थे जी सेंटर है, सेंटर तो असी एक आह लाइन ड्रॉ की है अर्ध व्यास आर ले लिया मैं। ठीक है, यह अपनी इस स्पर्श रेखा दो किसी बिंदु ते टच करती है, जिवें जिवें उन्होंने स्टेटमेंट दी सी असी उहदे अकॉर्डिंग अपना डायग्राम बना लिया। चक्कर की स्पर्श रेखा स्पर्श बिंदु तो जाण वाले अर्ध व्यास से लंब होंगी है, लंब मतलब परपेंडिकुलर। ठीक है, आ देखो अपन पता लग रहा है साफ साफ, ए लाइन आपस दे विच एक दूजे के परपेंडिकुलर है, परपेंडिकुलर है बिल्कुल है, तो इस करके अपना ऑप्शन की आ जाऊगा सही। अगला है जी 96 नंबर क्वेश्चन, 3 मदिका 3 मदिका इज इक्वल टू बहुलक प्लस 3 मददान। इथे देखो की बनूगा, ए बनदा हुंदा है अपना बहुलक, ए बनूगा जी थोड़ा बहुलक, बहुलक इज इक्वल टू हुंदा है 3 मदिका माइनस 2 मदमान, 2 मदमान। ठीक है, ए जेडी आ वाला जेडी स्टेटमेंट हुंदी है ना ए करेक्ट हुंदी है। ठीक है, आ स्टेटमेंट जेडी थानू दित्ती गई है, आ रिलेशनशिप जेड़ा थानू दित्ता गया ए गलत है। सही रिलेशनशिप की हुंदा है बहुलक इज इक्वल टू 3 मदिका माइनस 2 मदमान। ठीक है जी, ये थोड़ा करैक्ट रिलेशनशिप बनता है मीन मीडियन मोड के। ठीक है, इंग्लिश के लिखा जाता है मोड इज इक्वल टू 3 मीडियन माइनस 2 मीन। ठीक है बच्चों, चलो अगला चलते हैं नेक्स्ट 97 नंबर क्वेश्चन। एक रेखी समीकरण जोड़ा जिसका कोई हल नहीं है संगत जोड़ा कहाउंदा है। हाँ जी, ते इत्थे जिहड़ा आना चाहीदा सीगा आंसर वह असंगत जोड़ा आऊगा, संगत जोड़ा नहीं आऊगा। देखो जी किस तरह हुंदा है यह, मैं थोनू दस दिनी हाँ, इहदा आंसर जिहड़ा है रोंग है, गलत है। ठीक है, ये थोड़ी स्टेटमेंट जिहड़ी हैगी है बच्चों ये गलत है। हुंदा की है जो आपां नूं दो समीकरण दित्तियां गईआं तो उन्हां दा कोई भी हल नहीं निकलता, मतलब नो सोल्यूशन आ रहा है इत्थे साडे कोले। नो सोल्यूशन किस कंडीशन दे विच आउंदा है, जदों मान लो अपने कोले इह दोनों तीनों जिहड़ियां लाइनस है उह इक्वल, इन्हां दे विच्चों कोई भी एक आह वाली इक्वल ना होवे। ठीक है, इह बाकियां दे इक्वल ना होवे तां उदों अपने कोले नो सोल्यूशन आउंदा है। ते संगत कदों हुंदा है, संगत दा मतलब हुंदा है अपने कोले कोई सोल्यूशन आ जाणा। ठीक है, संगत का मतलब हुंदा है कोई भी लैणा जिहड़ियां उन्हां दे विच आपस दे विच कोई ना कोई संबंध, आपस दे विच कोई ना कोई संबंध होवे, मतलब आप ये जिहड़ियां हुंदियां हैगियां असंगत लैणा हुंदियां उह तां हुंदियां जी इस तरह पैरलर लाइनस। ठीक है, पैरलर लाइनस, इन्हां दे विच कोई संबंध नहीं हुंदा। ठीक है, उदों अपने कोले कोई हल नहीं हुंदा, उदों अपने कोले नो सोल्यूशन हुंदा है। पर जदों संगत की गल करदे आ तां उन्हां दे विच कोई ना कोई आपस दे विच संबंध हुंदा है। मान लो आह इन्हां दे विच कोई आह लाइन है इहनूं इंटरसैक्ट कर रही है, या इन्हां दे विच कोई ना कोई रिलेशनशिप बनदा होवे, ठीक है, उदों अपने कोले संगत जोड़ा मिलता है, उदों अपने कोले कोई ना कोई सोल्यूशन आउंदा है। जदों कोई सोल्यूशन नहीं आउंदा उदों असंगत जोड़ा बनूगा, इस करके इह स्टेटमेंट जिहड़ी है गलत है। ठीक है जी, इत्थे देखो 98 नंबर क्वेश्चन, A1 अपॉन A2 इज नॉट इक्वल टू B1 अपॉन B2, यानी कि इन यह जिहड़ी समीकरण का जोड़ा हैगा वह संगत हुंदा है। हाँ जी बिल्कुल संगत हुंदा है, इहदे विच की हुंदा है इस तरह हुंदा है आपस दे विच इंटरसैक्ट कर रही हुंदियां है कितने लाइनस आ। ठीक है, तो इन्हों का एक यूनीक सोल्यूशन मिलता है, थानू एक हल मिलता है, कोई ना कोई यदा हल निकलता है।
ठीक है जी, इस करके ये स्टेटमेंट थोड़ी बिल्कुल सही है। ठीक है, हम देखो, जेकर ए बी सी एक अर्थमैटिकल प्रोग्रेशन थानू दिता है तां बी इज इक्वल टू ए प्लस सी डिवाइड बाय टू हुंदा है। ये बिल्कुल सही है, जो आप अर्थमैटिकल प्रोग्रेशन फाइंड आउट करने करते हैं, कोई भी तीन आप वैल्यू दे रखी है तो जी मिड वैल्यू होंगी है, यानी कि जी मिड वैल्यू होंगी है वो बाकी दोनों वैल्यू दे सम, बाकी दोनों वैल्यू दे सम नू डिवाइड कर डिवाइड बाय टू करके मिलती है। ये दोनों आपस आपस दे विच यही रिलेशनशिप होंगे है और आ स्टेटमेंट थोड़ी बिल्कुल करैक्ट है। नैक्सट देखते हैं 100 नंबर क्वेश्चन थोड़ा। बिंदू 4-3 आलेख के दूसरे खाने विच आता है। देखो इनू किस तरह करते हैं, इस तरह आपां एक इत्थे फाइंड आउट करना है कि कहड़े क्वाड्रेंट च आता पिया है, ये कहड़े खाने के विच आ रहा है। देखो जो आप लिखते हैं ए साइड 1, 2, 3, 4 ये एक्स है थोड़ा, ये एक्स डैश है, इधरले पास सारिया नैगेटिव वैल्यूज आनगियां इस तरह, और देखो आ थोड़ा वाई है तो आ वाई डैश है, इधरले पास वाई दी सारिया पॉजिटिव वैल्यूज आनगियां, इधर सारिया नैगेटिव वैल्यूज आनगियां। ठीक है, ये सारिया नैगेटिव वैल्यूज आनगियां। हुण देखो जिहड़ा अपने तो पूछा गया है अपन दसा गया वो ये है कि जिहड़ा 4 ते -3 है, देखो 4 की है एक्स कोऑर्डिनेट है और -3 की थोड़ा वाई है, ये देखो जी कितने आता है, देखो 4 मेरा एक्स तो इतने है लेकिन मेरा -3 नीचे आ रहा है उपर नहीं आ रहा, तो ये मिल केड़े खाने दे विच रहे है, इधर मिल रहे आपस दे विच इतने मिल रहे है जी, ये थोड़ा केड़ा क्वाड्रेंट बन जूगा, ये फोर्थ बन जूगा, दूसरा खाना नहीं बन रहा, यह चौथा खाना बन रहा, इस करके यही स्टेटमेंट भी थोड़ी जी है वो गलत है। ठीक है बच्चो, आई होप मैनू पूरा यकीन है कि थानू इथों तक दे सारे क्वेश्चन समझ आ गए होंगे, कोई भी थानू किसी तरह का भी डाउट लगता है क्वेश्चन दे विच तां मैनू कमेंट सैक्शन दे विच कमेंट करके जरूर दस्यो। ठीक है बच्चो, तो एक जिहड़ा अपनी पिछली वीडियो सीगी जिहड़ी बहु विकल्पी प्रश्नों के उत्ते मैं बनाई सी, उहदा जिहड़ा लिंक है वह थानू उपर लिंक आ रहा होएगा मेरी वीडियो दे विच, इस दे विच उत्थे क्लिक करके मिल सकता है या फिर तुसी डिस्क्रिप्शन बॉक्स दे विचों भी उस लिंक नू लै सकते हो ते मेरी पिछली वीडियो भी देख सकते हो। बच्चा वीडियो अच्छी लगी हुई तो प्लीज़ लाइक करो, आपदे दोस्तों मित्रों शेयर करो, ठीक है चैनल सबसक्राइब जरूर करो, बैल आइकन ते क्लिक करो ताकि आने वाली नवी वीडियो का नोटिफिकेशन भी थानू मिल जाए। मैं फिर एक बार थोड़े लिए हाजिर होवांगी कुछ नवे क्वेश्चनों के नाल, कुछ नवे कॉन्सैप्ट के नाल, तद तक के लिए तैयारी करते रहो, आपदे सेहत का ध्यान रखो, टेक केयर, बाय बाय।